ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:14 ਹੋਏ ਨੇ ਤੇ 29 ਅਗਸਤ ਦਾ ਦਿਨ ਹੈ, ਵਰ੍ਹਾ 2022 ਦਾ ਸੋਮਵਾਰ ਹੈ, 13 ਭਾਦੋਂ ਨਾਨਕਸ਼ੇ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ ਜੀ। ਅਹਲਨ ਵਸਹਲਨ ਆਂਗੇ ਪੰਜਾਬ ਨੂੰ ਤੇ ਇਸ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰਨਗੇ। 11 ਤੋਂ 12 ਵਜੇ ਤੱਕ ਕੁਛ ਖਬਰਾਂ ਦੇ ਨਾਲ ਬ੍ਰਹਿਮੰਡ ਦੀ ਜਾਣਕਾਰੀ। ਅੱਜ ਇੰਜੀਨੀਅਰ ਪ੍ਰੋਫੈਸਰ ਸਤਵੀਰ ਸਿੰਘ, ਡਾਕਟਰ ਸਤਵੀਰ ਸਿੰਘ ਸ਼ਾਮਲ ਨਹੀਂ ਹੋ ਸਕਦੇ, ਥੋੜ੍ਹੇ ਜਿਹੇ ਢਿੱਲੇ ਨੇ, ਬੁਖਾਰ ਹੈ। ਅਗਲੇ ਸੋਮਵਾਰ ਛੁੱਟੀ ਹੈ, ਮੰਗਲਵਾਰ ਅਗਲੇ ਨੂੰ ਦੋਨੇ ਹੀ ਜਿਹੜੇ ਨੇ ਸਰਦਾਰ ਡਿਬਡਿਬਾ ਅਤੇ ਸਤਵੀਰ ਸਿੰਘ ਉਹਨਾਂ ਨੂੰ ਸ਼ਾਮਲ ਕਰਾਂਗਾ। ਦੋਨੇ ਅਗਲੇ ਮੰਗਲਵਾਰ ਨੂੰ ਸ਼ਾਮਲ ਹੋਣਗੇ ਅਤੇ ਡਿਬਡਿਬਾ ਹੋਣੀ ਤਾਂ ਕੱਲ੍ਹ ਨੂੰ ਵੀ ਸ਼ਾਮਲ ਹੋਣਗੇ। ਅਤੇ 11 ਤੋਂ 12 ਤੱਕ ਇਹ ਜਾਣਕਾਰੀ ਸਾਡੇ ਸੌਰ ਮੰਡਲ 'ਤੇ ਗੱਲ ਖੜ੍ਹੀ ਸੀ ਪਿਛਲੇ ਵਾਰ, ਗ੍ਰਹਿਾਂ ਦੀ ਗੱਲ ਕਿੰਨੀ ਕੁ ਦੂਰ ਨੇ ਸੂਰਜ ਤੋਂ, ਇਸ ਦੀ ਗੱਲਬਾਤ ਕਰਾਂਗਾ। ਜੇਮਸ ਵੈਬ ਕੀ ਕਰ ਰਹੀ ਹੈ, ਕਿਹੜੀਆਂ ਫੋਟੋਆਂ ਭੇਜ ਰਹੀ ਹੈ, ਉਹਦੇ ਬਾਰੇ ਗੱਲਬਾਤ ਹੋਏਗੀ। ਆਖਰੀ ਘੰਟੇ 'ਚ 12:10 ਤੋਂ ਲੈ ਕੇ 1 ਵਜੇ ਤੱਕ ਕੰਜ਼ਰਵੇਟਿਵ ਪਾਰਟੀ ਦੇ MP ਅਤੇ ਲੀਡਰਸ਼ਿਪ ਰੇਸ ਦੇ ਵਿੱਚ ਜਿਹੜੇ ਕੁੱਦੇ ਹੋਏ ਨੇ ਅਤੇ ਬਹੁਤ ਅੱਗੇ ਨੇ, ਮਿਸਟਰ ਪੀਅਰ ਪੋਲੀਐਵ ਸ਼ਾਮਲ ਹੋਣਗੇ ਸਟੂਡੀਓ 'ਚ। ਗੱਲਾਂ ਕਰਾਂਗੇ ਬੈਠ ਕੇ, ਕੀ ਵਿਜ਼ਨ ਆ, ਕਿੱਧਰ ਨੂੰ ਚੱਲਿਆ ਕੈਨੇਡਾ, ਕੀ ਕਹਾਣੀ ਹੈ, ਘੱਟ ਗਿਣਤੀਆਂ ਦੇ ਬਾਰੇ, ਬਿੱਲ C-21 ਬਾਰੇ, ਇਮੀਗ੍ਰੇਸ਼ਨ ਬਾਰੇ, ਫੋਰਨ ਕ੍ਰੈਡੈਂਸ਼ੀਅਲ ਦੇ ਬਾਰੇ, GDP ਦੇ ਬਾਰੇ ਖਾਸੀਆਂ ਗੱਲਾਂ ਹੋਣਗੀਆਂ। ਫੋਨ 'ਤੇ ਗੱਲ ਨਹੀਂ ਬਣਦੀ, ਬੰਦਾ ਜਦ ਕੋਲ ਬੈਠਾ ਹੁੰਦਾ ਤਾਂ ਗੱਲਾਂ ਤੁਸੀਂ ਕਰ ਸਕਦੇ ਹੋ। ਸੋ ਸੁਣਦੇ ਰਹਿਣਾ ਸ਼ੋਅ। 604-204-0600 ਜਿਹੜਾ ਔਨ ਏਅਰ ਨੰਬਰ ਹੈ, 6042040600 ਅਤੇ 604-729-1224 604-729-1224। ਕੱਲ੍ਹ ਹਸਾ ਕੇ ਜਿਨ੍ਹਾਂ ਨੇ ਢਿੱਡ ਇਕੱਠੇ ਕਰਤੇ ਤੇ ਧਰਨਾ ਪਾਤੀਆਂ, ਬੀਨੂ ਢਿੱਲੋਂ ਭੱਲਾ ਆਉਣੀ ਅਤੇ ਡਾਕਟਰ ਜੱਗੀ ਧੂਰੀ ਆਉਣੀ ਅਤੇ ਰਵਿੰਦਰ ਮੰਡ ਅਤੇ ਸਾਰੀ ਟੀਮ ਦੇ ਨੇ ਔਰਫੀਅਮ ਥੀਏਟਰ 'ਚ 3 ਘੰਟੇ ਜਿਹੜਾ ਰੰਗ ਬੰਨਿਆ, ਉਹਦੀ ਵੀ ਗੱਲਬਾਤ ਤੁਹਾਡੇ ਨਾਲ ਕਰਾਂਗਾ। ਕਿ ਤੇਰੇ ਹੱਥਾਂ ਉੱਤੇ ਤਾਰੇ ਮਹਿੰਦੀ ਲਾਉਂਦੇ ਨੇ, ਮਾਈਕਾਂ ਦੀ ਇੱਕ ਡਾਰ ਜਿਹੀ ਤੇਰੇ ਸਾਹਾਂ ਦੇ ਵਿੱਚ ਵੱਟਦੀ ਹੈ। ਸੁਣਿਆ ਤੇਰੇ ਨੈਣਾਂ ਦੇ ਵਿੱਚ ਮੌਸਮ ਟਹਿਲਣ ਆਉਂਦੇ ਨੇ, ਕਦੇ ਕਦੇ ਤੇਰੇ ਕੇਸਾਂ ਦੇ ਵਿੱਚ ਰਾਤ ਵੀ ਰਾਤਾਂ ਕੱਟਦੀ ਹੈ। ਸੁਣਿਆ ਪਰੀਆਂ ਕਾਫ ਵਾਲੀਆਂ, ਕਾਫ ਦੀਆਂ ਸੋਚੀ ਦੇ ਨੇੜੇ ਨੇ, ਅਲਾਸਕਾ ਤੋਂ ਉੱਪਰਲੇ ਬੰਨੇ ਕਾਫ ਦੀਆਂ ਪਹਾੜੀਆਂ, ਉੱਥੇ ਬਹੁਤ ਸਹੱਪਣ ਹੈ। ਸੁਣਿਆ ਪਰੀਆਂ ਕਾਫ ਵਾਲੀਆਂ ਖਿਦਮਤ ਤੇਰੀਆਂ ਕਰਦੀਆਂ ਨੇ। ਸੁਣਿਆ ਤੇਰੀਆਂ ਪੈੜਾਂ ਜਿੱਥੇ ਚਸ਼ਮੇ ਫੁੱਟਣ ਲੱਗਦੇ ਨੇ। ਇਹ ਵੀ ਸੁਣਿਆ ਤੇਰੇ ਪਿੰਡ ਦੇ ਮੋੜ ਵੀ ਜੰਨਤ ਵਰਗੇ ਨੇ। ਸੁਣਿਆ ਤੇਰੇ ਦਰ ਤੋਂ ਦਰਿਆ ਹੁਸਨਾਂ ਵਾਲੇ ਵਗਦੇ ਨੇ। ਸੁਣਿਆ ਤੈਨੂੰ ਤੱਕ ਕੇ ਪੌਣ ਵੀ ਹੋ ਜਾਵੇ ਮਦਹੋਸ਼ ਜਿਹੀ। ਸੁਣਿਆ ਤੇਰੀ ਝਾਂਜਰ ਦਾ ਵੀ ਵੱਖਰਾ ਇੱਕ ਆਲਾਪ ਜਿਹਾ ਹੈ। ਇਹ ਵੀ ਸੁਣਿਆ ਤੇਰੇ ਮੁਖ ਦਾ ਚੰਨ ਪਰਕਰਮਾ ਕਰਦਾ ਹੈ। ਸੁਣ ਰੱਖਿਆ ਕਿ ਅੰਬਰਾਂ ਦੇ ਲਈ ਨਾਮ ਤੇਰਾ ਇੱਕ ਜਾਪ ਜਿਹਾ ਹੈ। ਸੁਣਿਆ ਤੇਰੀ ਵੰਗ ਛਣ ਕੇ ਤਾਂ ਮੌਨ ਟੁੱਟਣ ਅਸਮਾਨਾਂ ਦੇ ਪੰਛੀ। ਸੁਣਿਆ ਤੋਰ ਤੇਰੀ ਤੇ ਮਹਾਕਾਵ ਲਿਖ ਜਾਂਦੇ ਨੇ, ਬੱਲਾ ਬੱਲਾ ਬੱਲਾ। ਇਹ ਵੀ ਸੁਣਿਆ ਸੰਗ ਤੇਰੀ ਤਾਂ ਡੂੰਘੀ ਸਾਗਰ ਵਰਗੀ ਏ। ਸੁਣਿਆ ਤੇਰੀ ਚੁੰਨੀ ਉੱਤੇ ਕੌਤਕ ਲੱਖਾਂ ਦਿਸ ਜਾਂਦੇ ਨੇ। ਸੁਣਿਆ ਤੇਰੀ ਚੁੰਨੀ ਉੱਤੇ ਕੌਤਕ ਲੱਖਾਂ ਦਿਸ ਜਾਂਦੇ ਨੇ। ਨਵਾਬ ਖਾਨ ਲਿਖਦਾ, ਮੌਨ ਟੁੱਟਣ ਅਸਮਾਨਾਂ ਦੇ, ਅਕੀਦਤ ਆ ਕਿਤਾਬ। ਸੁਣਿਆ ਸਾਰਿਆਂ ਦਾ ਧੰਨਵਾਦ ਹੈ। ਅਤੇ ਜਿੱਥੇ ਵੀ ਬੈਠੇ ਹੋ, ਸੋਮਵਾਰ ਦਾ ਦਿਨ ਹੈ, ਲੌਂਗ ਵੀਕਐਂਡ ਆ ਰਿਹਾ, ਅਗਲੇ ਸੋਮਵਾਰ ਛੁੱਟੀ ਆ ਅਤੇ ਵੱਡੇ ਇਵੈਂਟ ਨੇ, ਖਾਸ ਤੌਰ 'ਤੇ ਵੱਡਾ ਜਿਹੜਾ ਸਿੱਖ ਯੂਥ ਵੱਲੋਂ ਟੂਰਨਾਮੈਂਟ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਸਰੀ ਡੈਲਟਾ ਦੀਆਂ ਗਰਾਊਂਡਾਂ 'ਚ 3 ਅਤੇ 4 ਨੂੰ ਅਤੇ 5 ਨੂੰ ਛੁੱਟੀ ਆ। 4 ਨੂੰ ਹੀ ਨਗਰ ਕੀਰਤਨ ਹੈ ਐਬਸਫੋਰਡ ਦੇ ਵਿੱਚ। ਸਿੱਖ ਰਾਈਡਰਸ ਵਾਲੇ ਨਮਦੇ ਕੱਸੀ ਜਾਂਦੇ ਨੇ। ਅਤੇ ਚਲਦਿਆਂ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰਨਗੇ ਅਤੇ ਇਸ ਗੱਲਬਾਤ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ ਸਰਦਾਰ ਹਰਪ੍ਰੀਤ ਸਿੰਘ ਗਿੱਲ, ਭੋਲਾ ਫਤਿਹਗੜ੍ਹੀਆ, ਚੈਂਪੀਅਨ ਡਰਾਈਵਿੰਗ ਸਕੂਲ ਕਲਾਸ 1 ਤੋਂ ਕਲਾਸ 7 ਦੇ ਤੁਹਾਨੂੰ ਲਾਇਸੈਂਸ ਲੈ ਕੇ ਦਿੰਦੇ ਨੇ, ਤਿਆਰੀ ਪੂਰੀ ਕਰਾਉਂਦੇ ਨੇ ਅਤੇ
ਵਿਦਿਆਰਥੀਆਂ ਨਾਲ ਗੱਲ ਹੋਈ ਵੀਕਐਂਡ 'ਤੇ, ਉਹ ਕਹਿੰਦੇ ਬਈ ਇੰਨਾ ਕੁ ਸਿਖਾਉਂਦਾ ਅਤੇ ਮੁੜ ਕੇ ਕਈ ਤੁਰਿਆ ਜਾਂਦਾ, ਜੇ ਨਹੀਂ ਸਿੱਖੇ ਹੋਰ ਲਾ ਲਓ 5 ਦਿਨ। ਮੈਂ ਕਿਹਾ ਖੁੱਲ੍ਹੇ ਖਾਤੇ ਰੱਖੇ ਨੇ ਯਾਰੀਆਂ ਪਗਾਉਣ ਲਈ, ਇਸ ਤਰ੍ਹਾਂ ਹੋਣੀ ਚਾਹੀਦੀਆਂ ਐ। ਉਹ ਨਹੀਂ ਵੀ ਕੰਮ ਵੇਲੇ ਬਾਈਆਂ ਅਤੇ ਮੁੜ ਕੇ ਪਿੱਠ 'ਤੇ ਧਾਈਆਂ। ਹਰਪ੍ਰੀਤ ਸਿੰਘ ਗਿੱਲ ਭੋਲਾ ਫਤਿਹਗੜ੍ਹੀਆ 604 897 3600 6048973600। ਦੂਸਰੇ ਸਪੋਂਸਰ ਨੇ ਪਰਮਿੰਦਰ ਸਿੰਘ ਥਿੰਦ ਥਿੰਕ ਇੰਸ਼ੋਰੈਂਸ 604 828 7213। ਅਲਬਰਟਾ BC ਸੇਵਾਵਾਂ $1 ਮਿਲੀਅਨ ਰਾਊਂਡ ਟੇਬਲ ਟਾਪ ਆਫ ਦਾ ਟੇਬਲ ਇਨਾਮ ਬੱਲੇ ਬੱਲੇ ਕਰਾਤੀ। ਅਤੇ ਪਿਛਲੇ 9 ਵਰ੍ਹਿਆਂ 'ਚੋਂ ਤੁਹਾਡੀ ਸੇਵਾ ਦੇ ਵਿੱਚ 604 828 7213 ਪਰਮਿੰਦਰ ਸਿੰਘ ਥਿੰਦ। ਸਰ ਨਮਕਿਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ। ਨਵਕਿਰਨ ਆਵਾਜ਼ ਮੈਨੂੰ ਲੱਗਦਾ ਫੇਰ ਨਹੀਂ ਸੁਣਦੀ, ਵਿਗਾੜ ਪਿਆ ਹੈ ਕੋਈ। ਦੂਜੀ ਲਾਈਨ ਤੋਂ ਟਰਾਈ ਕਰਦੇ ਹਾਂ ਜੀ। ਸੋ ਸ਼ੁਰੂਆਤ ਦੇ ਵਿੱਚ ਜਿਵੇਂ ਹਰ ਰੋਜ਼ ਪੰਜਾਬ ਦੀਆਂ ਖਾਸ ਤੁਹਾਨੂੰ ਖਬਰਾਂ ਸਨਮੁਖ ਤੁਹਾਡੇ ਕਰਦੇ ਹਾਂ, ਅਤੇ ਹੁਣ ਫੇਰ ਜਿਹੜਾ ਸੰਪਰਕ ਬਣ ਗਿਆ ਹੈ ਸੁਰਾ ਨਵਕਿਰਨ ਸਿੰਘ ਪੱਤੀ ਹੋਰਾਂ ਦੇ ਨਾਲ। ਨਵਕਿਰਨ ਸਵਾਗਤ, ਸਤਿ ਸ੍ਰੀ ਅਕਾਲ। ਅਤੇ ਸ਼ੇਰੇ ਪੰਜਾਬ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਧੰਨਵਾਦ ਜੀ। ਅੱਛਾ, ਇਹ ਪੁਲਿਸ ਅਫੀਸਰ ਸੁਖਚੈਨ ਸਿੰਘ ਗਿੱਲ ਜਿਹੜਾ ਡਾਕਟਰ ਹੈ, SSP ਰਿਹਾ ਮੇਰਾ ਖਿਆਲ ਚੰਡੀਗੜ੍ਹ, ਪਹਿਲਾਂ ਉਹੀ ਆ, ਉਹਨੇ ਦੱਸਿਆ ਵੀ ਰੂਟ ਨਸ਼ਾ ਪੰਜਾਬ 'ਚ ਕਿੱਧਰ ਦੀ ਆਉਂਦਾ। ਜੀ ਗਿੱਲ ਸਾਹਿਬ, ਇਹ ਅੱਜ ਕੱਲ੍ਹ ਪੁਲਿਸ ਦੇ IG ਨੇ, ਇੰਸਪੈਕਟਰ ਜਨਰਲ, ਔਰ ਇਹਨਾਂ ਨੇ ਗਿੱਲ ਸਾਹਿਬ ਨਵੀਂ ਤੇ ਵਿਲੱਖਣ ਗੱਲ ਆ ਜਿਹੜੀ ਕੀਤੀ ਆ, ਹਕੀਕਤ ਦੇ ਵੀ ਕਾਫੀ ਨੇੜੇ ਮੈਨੂੰ ਜਾਪਦੀ ਹੈ ਇਹਨਾਂ ਦੀ ਗੱਲ। ਕਿਉਂਕਿ ਹੁਣ ਤੱਕ ਜਿਹੜਾ ਰੌਲਾ ਪੈਂਦਾ ਸੀ ਉਹ ਇਹ ਪੈਂਦਾ ਸੀ ਵੀ ਪੰਜਾਬ 'ਚ ਨਸ਼ਾ ਆ ਗਿਆ ਜੀ, ਉਹ ਆ ਗਿਆ, ਉਹ ਇਹ ਤਾਂ ਪਾਕਿਸਤਾਨ ਕਨੀਓ ਆਉਂਦਾ, ਇਹ ਤਾਂ ਸਰਹੱਦ ਕਨੀਓ ਆਉਂਦਾ। ਸੁਖਚੈਨ ਸਿੰਘ ਗਿੱਲ ਨੇ ਗਿੱਲ ਸਾਹਿਬ ਇਹ ਕਿਹਾ ਗਾ, ਉਹ ਕਹਿੰਦਾ ਪੰਜਾਬ ਦੇ ਵਿੱਚ ਨਸ਼ਾ ਸਪਲਾਈ ਦਾ ਜਿਹੜਾ ਰੂਟ ਆ ਉਹ ਗੁਜਰਾਤ ਤੇ ਮਹਾਰਾਸ਼ਟਰ ਦੀਆਂ ਸਮੁੰਦਰੀ ਬੰਦਰਗਾਹਾਂ ਨੇ। ਔਰ ਗਿੱਲ ਸਾਹਿਬ ਉਹਨੇ ਦੱਸਿਆ ਕਿ ਪੰਜਾਬ ਦੇ ਵਿੱਚ ਆ ਰਿਹਾ 185.5 ਕਿਲੋ ਹੈਰੋਇਨ ਆ ਜਿਹੜੀ ਉਹ ਬਰਾਮਦ ਕੀਤੀ ਆ ਪਿਛਲੇ ਦਿਨਾਂ ਦੇ ਵਿੱਚ। ਜਿਹੜੀ ਸਮੁੰਦਰੀ ਬੰਦਰਗਾਹਾਂ ਦੇ ਰਾਹੀਂ ਡਰੱਗ ਤਸਕਰੀ ਦਾ ਜਿਹੜਾ ਟ੍ਰੈਂਡ ਹੈ ਉਹ ਚੱਲ ਰਿਹਾ, ਜਿਹੜਾ ਜ਼ਮੀਨ ਤੇ ਸਖਤੀ ਕਰਨ ਤੋਂ ਬਾਅਦ ਸਾਹਮਣੇ ਆਇਆ। ਔਰ ਤਾਜ਼ਾ ਕਾਰਵਾਈ ਦੇ ਵਿੱਚ ਉਹਨਾਂ ਨੇ ਕਿਹਾ ਗਾ ਕਿ ਜਿਹੜਾ ਨਵਾਂ ਸ਼ਹਿਰ ਹੈ ਉੱਥੇ ਗੁਜਰਾਤ ਤੋਂ ਆ ਰਹੇ ਇੱਕ ਟਰੱਕ ਦੇ ਇੱਕ ਟੂਲ ਬਾਕਸ ਦੇ ਵਿੱਚ ਲੁਕੀ ਹੋਈ 38 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਆ ਜੀ। ਔਰ ਗਿੱਲ ਸਾਹਿਬ ਇਹ ਵੀ ਪਤਾ ਲੱਗਿਆ ਗਾ ਕਿ ਇੱਕ ਬਹੁਤ ਵੱਡੀ ਖੇਪ ਸਮੁੰਦਰੀ ਰਸਤਿਓਂ ਭਾਰਤ ਦੇ ਵਿੱਚ ਆਈ ਸੀ ਤੇ ਗੁਜਰਾਤ ਦੇ ਭੁੱਜ ਇਲਾਕੇ ਤੋਂ ਟਰੱਕਾਂ ਰਾਹੀਂ ਪੰਜਾਬ ਆ ਰਹੀ ਸੀ। ਔਰ ਨਵਾਂ ਸ਼ਹਿਰ ਪੁਲਿਸ ਨੇ ਜਾਣਕਾਰੀ ਇਕੱਠੀ ਕੀਤੀ ਔਰ ਇਹਦੇ 'ਚ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਪਾਈਆਂ ਨੇ। ਔਰ ਪੰਜਾਬ 'ਚ ਬਹੁਤ ਵੱਡੀ ਪੱਧਰ ਤੇ ਬਰਾਮਦਗੀ ਹੈ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ। ਡਰੱਗ ਰਿਕਵਰੀ ਜਿਹੜੀ ਗਿੱਲ ਸਾਹਿਬ ਹੋ ਰਹੀ ਆ ਹੈਰਾਨ ਕਰਨ ਵਾਲੀ ਹੈ। ਔਰ 1 ਜੁਲਾਈ ਨੂੰ ਪੰਜਾਬ ਪੁਲਿਸ ਨੇ ਗੁਰਦਾਸਪੁਰ ਜ਼ਿਲ੍ਹੇ ਤੋਂ 16 ਕਿਲੋ ਤੋਂ ਵੱਧ ਹੈਰੋਇਨ ਫੜੀ, 4 ਲੋਕਾਂ ਨੂੰ ਫੜਿਆ। ਉਦੋਂ ਬਾਅਦ ਗਿੱਲ ਸਾਹਿਬ ਜੰਮੂ ਕਸ਼ਮੀਰ ਰਾਹੀਂ ਨਸ਼ਿਆਂ ਦੀ ਆਵਾਜਾਈ ਦੇ ਇੱਕ ਰੂਟ ਵਜੋਂ ਉੱਭਰੀ। ਹੁਣ ਗੁਜਰਾਤ ਦੀ ਬੰਦਰਗਾਹ ਤੋਂ ਫਿਰ 75 ਕਿਲੋ ਹੈਰੋਇਨ ਫੜੀ। ਉਦੋਂ ਬਾਅਦ ਮੁੰਬਈ ਤੋਂ 73 ਕਿਲੋ ਹੈਰੋਇਨ ਜ਼ਬਤ ਕੀਤੀ ਗਈ। ਹੋਰ ਬਹੁਤ ਸਾਰੇ ਸਰਹੱਦੀ ਰਸਤਿਆਂ ਦੇ ਰਾਹੀਂ ਤਸਕਰੀ ਦੇ ਰਾਹ ਰੋਕੇ ਗਏ। ਸੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੀ ਰੇਡੀਓ ਦੇ ਉੱਤੇ ਗਿੱਲ ਸਾਹਿਬ ਬਹੁਤ ਵਾਰ ਜ਼ਿਕਰ ਕੀਤਾ ਗਾ ਕਿ ਗੁਜਰਾਤ 'ਚ ਇੱਕ ਪ੍ਰਾਈਵੇਟ ਬੰਦਰਗਾਹ ਆ ਗਈ ਜਿਹੜੀ ਅਮੀਰ ਬੰਦੇ ਦੀ ਆ, ਔਰ ਉੱਥੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਫੜੀਆਂ ਗਈਆਂ ਨੇ। ਮਹਾਰਾਸ਼ਟਰ ਦੇ ਵਿੱਚ ਪੰਜਾਬ ਪੁਲਿਸ ਦੇ ਕਹਿਣ ਦੇ ਉੱਤੇ ਮਹਾਰਾਸ਼ਟਰ ਦੀ ਪੁਲਿਸ ਔਰ ਪੰਜਾਬ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਬਹੁਤ ਵੱਡੀਆਂ ਖੇਪਾਂ ਫੜੀਆਂ ਗਈਆਂ ਨੇ। ਪੰਜਾਬ 'ਚ ਨਸ਼ਾ ਆ ਰਿਹਾ ਹੈ, ਅਫਗਾਨਿਸਤਾਨ ਤੋਂ ਤੁਰਦਾ ਹੈ ਨਸ਼ਾ, ਕਿਵੇਂ ਉਹ ਹੈਰੋਇਨ ਔਰ ਜਿਹੜੇ ਇੱਥੋਂ ਦੇ ਨਸ਼ੇ ਸੀ ਗਿੱਲ ਸਾਹਿਬ ਉਹਨਾਂ ਨੂੰ ਤਾਂ ਪਾਸੇ ਕਰਤਾ। ਇਹ ਜਿਹੜੇ ਕੈਮੀਕਲ ਉਹਦੇ ਵਿੱਚ ਰਲਾਏ ਜਾਂਦੇ ਨੇ, ਉਸ ਤੋਂ ਬਾਅਦ ਕੈਮੀਕਲ ਰਲਾ ਕੇ ਉਹ ਥੋੜ੍ਹੀ ਜਿਹੀ ਖੇਪ ਨੂੰ ਬਹੁਤ ਵੱਡੀ ਬਣਾ ਕੇ ਔਰ ਉਸ ਤੋਂ ਬਾਅਦ ਮਤਲਬ ਆਰਥਿਕ ਤੌਰ ਦੇ ਉੱਤੇ ਵੀ ਲੁੱਟ ਕੀਤੀ ਜਾ ਰਹੀ ਹੈ। ਪੰਜਾਬ ਦੀ ਜਵਾਨੀ ਵੀ ਤਬਾਹ ਕੀਤੀ ਜਾ ਰਹੀ ਹੈ ਕੈਮੀਕਲ ਖਵਾ ਖਵਾ। ਸੋ ਸਰਕਾਰ ਨੂੰ ਇਸ ਵਿਸ਼ੇ ਦੇ ਉੱਤੇ ਸੋਚਣਾ ਚਾਹੀਦਾ ਹੈ ਜੀ।
ਪ੍ਰਤਾਪ ਸਿੰਘ ਬਾਜਵਾ ਹੁਣ ਕਾਹਦੇ ਲਈ ਲਲਕਰੇ ਮਾਰੀ ਜਾਂਦਾ ਹੈ? ਹੁਣ ਕੀ ਹੋਇਆ? ਗਿੱਲ ਸਾਹਿਬ, ਇੱਕ ਤਾਂ ਜਦੋਂ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਆਏ, ਪ੍ਰਤਾਪ ਸਿੰਘ ਬਾਜਵੇ ਨੂੰ ਉਹਨਾਂ ਨੇ ਮਤਲਬ ਸੱਦਾ ਹੀ ਨਹੀਂ ਦਿੱਤਾ, ਗੁਣਾ ਹੀ ਨਹੀਂ ਪਿਆ। ਪ੍ਰਤਾਪ ਬਾਜਵਾ ਔਖਾ ਜੀ, ਕਹਿੰਦਾ ਮੈਂ ਵਿਰੋਧੀ ਧਿਰ ਦਾ ਲੀਡਰ, ਕੈਬਨਿਟ ਮੰਤਰੀ ਦਾ ਮੇਰੇ ਕੋਲੇ ਰੈਂਕ, ਪੰਜਾਬ 'ਚ ਪ੍ਰਧਾਨ ਮੰਤਰੀ ਸਾਹਿਬ ਆਉਣ, ਸਾਰੀ ਲੀਡਰਸ਼ਿਪ ਉੱਥੇ, ਜਿਹੜੇ ਇਹਨਾਂ ਦੇ ਨਾਲ ਦੇ ਜਿਨ੍ਹਾਂ ਨੂੰ ਪ੍ਰਤਾਪ ਸਿੰਘ ਬਾਜਵਾ ਨੇੜੇ ਨਹੀਂ ਸੀ ਲੱਗਣ ਦਿੰਦਾ, ਉਹ ਮੂਹਰੇ ਬੈਠੇ, ਖਾਸ ਕਰਕੇ ਇਹਦਾ ਭਰਾ ਵੀ, ਤਾਂ ਇਹ ਪ੍ਰਤਾਪ ਸਿੰਘ ਬਾਜਵੇ ਨੂੰ ਸੱਦਿਆ ਨਹੀਂ। ਗਿੱਲ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਰਾਜੇ ਵੜਿੰਗ ਨੇ ਕਾਂਗਰਸ ਭਵਨ ਦੇ ਵਿੱਚ ਚੰਡੀਗੜ੍ਹ ਇੱਕ ਪ੍ਰੋਗਰਾਮ ਰੱਖਿਆ। ਪ੍ਰਤਾਪ ਸਿੰਘ ਬਾਜਵਾ ਗੱਡੀ ਲੈ ਕੇ ਅੰਦਰ ਵੜਨ ਲੱਗਿਆ, ਪੁਲਿਸ ਵਾਲੇ ਕਹਿੰਦੇ ਕਿੱਧਰ? ਕਹਿੰਦਾ ਤੁਹਾਨੂੰ ਨਹੀਂ ਪਤਾ ਮੈਂ ਵਿਰੋਧੀ ਧਿਰ ਦਾ ਆਗੂ। ਉਹ ਕਹਿੰਦੇ ਵਿਰੋਧੀ ਧਿਰ ਦਾ ਆਗੂ ਸਾਨੂੰ ਨਹੀਂ ਪਤਾ, ਰਾਜੇ ਵੜਿੰਗ ਦੇ ਹੁਕਮ ਨੇ, ਤੁਸੀਂ ਅੰਦਰ ਨਹੀਂ ਜਾ ਸਕਦੇ। ਗਿੱਲ ਸਾਹਿਬ, ਗੱਡੀ ਅੰਦਰ ਨਹੀਂ ਵੜਨ ਦਿੱਤੀ। ਔਰ ਉਦੋਂ ਬਾਅਦ ਰਾਜੇ ਵੜਿੰਗ ਨੇ ਦੂਜੇ ਦਿਨ ਕਿਹਾ, ਕਹਿੰਦਾ ਅੱਛਾ ਜੀ ਐਂ ਹੋਇਆ, ਮੈਨੂੰ ਨਹੀਂ ਪਤਾ ਲੱਗਿਆ ਬਾਜਵਾ ਸਾਹਿਬ। ਤਾਂ ਬਾਜਵਾ ਸਾਹਿਬ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੋਇਆ, ਉਹ ਬਹੁਤ ਬਾਜਵਾ ਸਾਹਿਬ ਦੇ ਲਈ ਸਹਿਣ ਕਰਨਾ ਔਖਾ ਸੀ। ਉਸ ਤੋਂ ਬਾਅਦ ਬਾਜਵਾ ਸਾਹਿਬ ਸਿੱਧੇ ਪਹੁੰਚੇ ਪਟਿਆਲੇ ਰੱਖੀ ਪ੍ਰੈਸ ਕਾਨਫਰੰਸ ਕਰਕੇ ਫਿਰ ਇਹਨਾਂ ਨੇ ਪਟਿਆਲੇ ਖੜ ਕੇ ਲਲਕਰੇ ਮਾਰੇ ਜੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੂੰ ਕਿ ਜੇ ਦਾਵਾ ਤਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਹੋਏ ਕਰੋੜਾਂ ਦੇ ਗਬਨ ਦੀ ਜਾਂਚ ਕਰਾਓ। ਔਰ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪ੍ਰਨੀਤ ਕੌਰ ਨੂੰ ਵੀ ਕਿਹਾ ਵੀ ਮੈਨੂੰ ਪਤਾ ਹੈ ਤੂੰ 24 ਦੇ ਵਿੱਚ ਭਾਜਪਾ ਵੱਲੋਂ ਚੋਣ ਲੜਨੀ ਹੈ, ਜੇ ਮੋਰਲ ਹੈ ਤਾਂ ਤੁਸੀਂ ਹੁਣੇ ਹੀ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦਿਓ, ਤੁਸੀਂ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਬਣੇ ਬੈਠੇ ਹੋ, ਉਂਝ ਭਾਜਪਾ ਨਾਲ ਹੋ। ਵੈਸੇ ਇਹ ਵੀ ਕੈਪਟਨ ਦੇ ਬੜਾ ਨੇੜੇ ਸੀ ਗਿੱਲ ਸਾਹਿਬ, ਜਦੋਂ ਭਤੀਜੇ ਨੂੰ ਨੌਕਰੀ ਮਿਲਦੀ ਸੀ, ਉਹ ਤਾਂ ਉਦੋਂ ਬਾਅਦ ਬੜਾ ਉਦੋਂ ਜਾ ਕੇ ਨੇੜੇ ਬੈਠੇ ਇਹ ਕੈਪਟਨ ਅਮਰਿੰਦਰ ਸਿੰਘ ਦੇ ਬਾਜਵਾ ਸਾਹਿਬ। ਪਜਾਮੀ ਫਰੈਂਡ ਨੇ ਨਾ, ਪਜਾਮੀ ਪਾ ਕੇ ਗਿਆ ਸੀ। ਜੀ, ਇਹ ਉਹ ਦੌਰ ਨੇ ਜਦੋਂ ਕੈਪਟਨ ਅਮਰਿੰਦਰ ਨੂੰ ਚੰਨੀ ਤੇ ਨਵਜੋਤ ਸਿੰਘ ਸਿੱਧੂ ਹੋਰੀ ਪਾਸੇ ਕਰ ਰਹੇ ਸੀ, ਉਦੋਂ ਪ੍ਰਤਾਪ ਸਿੰਘ ਬਾਜਵਾ ਮਿਲਣੀਆਂ ਕਰਦਾ ਸੀ। ਉਹ ਤਾਂ ਕਹਾਣੀ ਉਦੋਂ ਵਿਗੜੀ ਨਾ ਜਦੋਂ ਕੋਠੀ ਤੇ ਦੋ ਝੰਡੇ ਝੂਲੇ, ਇੱਕ ਇਹਦੇ ਭਰਾ ਨੇ ਕੈਪਟਨ ਅਮਰਿੰਦਰ ਸਿੰਘ ਵਾਲੇ ਪਾਸੇ ਤੁਰਿਆ ਤੇ ਭਤੀਜਾ ਵੀ ਨੌਕਰੀ ਵਾਲੇ ਪਾਸੇ ਨਹੀਂ ਤੁਰਿਆ ਤੇ ਉਧਰੋਂ ਤਾਇਆ ਵੀ ਪਾਸੇ ਹੋ ਗਿਆ। ਫਿਰ ਕੇਰਾਂ ਤਾਂ ਜਮਾਂ ਜੱਫੀਆਂ ਪੈਂਦੀਆਂ ਸੀ ਜੀ। ਅੱਛਾ, ਨੋਇਡਾ ਦੇ ਵਿੱਚ ਟਾਵਰ ਜਿਹੜੇ ਨੇ ਉਹ ਸਿੱਟ ਦਿੱਤੇ ਜੀ, ਕੀ ਮਾਮਲਾ ਹੈ? ਗਿੱਲ ਸਾਹਿਬ, ਇਹ ਜਿਹੜੇ ਸੁਪਰਟੈਕ ਕੰਪਨੀ ਹੈ, ਇੱਕ ਸੁਪਰਟੈਕ ਕੰਪਨੀ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਕੁਤਬ ਮੀਨਾਰ ਤੋਂ ਵੀ ਉੱਚੇ ਟਾਵਰ ਬਣਾਏ ਸੀ। ਕੁਤਬ ਮੀਨਾਰ 73 ਮੀਟਰ ਉੱਚੀ ਆ, ਔਰ ਇਹ ਜਿਹੜੇ ਇਹਨਾਂ ਨੇ ਟਾਵਰ ਬਣਾਏ 100 ਮੀਟਰ ਉੱਚੇ ਬਣਾਤੇ। ਔਰ ਸੁਪਰੀਮ ਕੋਰਟ ਨੇ ਗਿੱਲ ਸਾਹਿਬ ਉਦੋਂ ਬਾਅਦ ਇਸ ਵਿਸ਼ੇ ਦੇ ਵਿੱਚ ਬਹੁਤ ਵੱਡਾ ਫੈਸਲਾ ਗਾ ਜਿਹੜਾ ਕੀਤਾ, ਜਿਹਦੀ ਦੁਨੀਆ ਭਰ ਦੇ ਵਿੱਚ ਸਰਾਹਨਾ ਹੋ ਰਹੀ ਹੈ ਕਿ ਗੈਰ ਕਾਨੂੰਨੀ ਟਾਵਰ ਇਹਨਾਂ ਨੂੰ ਢਾਹ ਦਿਓ। ਅੱਛਾ। ਔਰ ਇਹ ਮਸਲਾ ਪਹਿਲਾਂ ਹੇਠਲੀਆਂ ਕੋਰਟਾਂ ਦੇ ਵਿੱਚੋਂ ਦੀ ਗਿਆ ਸੀ ਗਿੱਲ ਸਾਹਿਬ। ਇਹਨਾਂ ਨੇ ਨਾ ਉੱਥੇ ਅਫਸਰਸ਼ਾਹੀ ਦੇ ਨਾਲ ਮਿਲ ਕੇ, ਉੱਥੇ ਪਾਰਕ ਸੀ, ਗਰਾਊਂਡ ਸੀ, ਉਹ ਸਾਰਾ ਕੁਛ ਉੱਥੇ ਐਡੀ ਵੱਡੀ ਸਾਰੀ ਹੋ ਹੀ ਨਹੀਂ ਸੀ ਸਕਦੀ। ਇਹਨਾਂ ਨੇ ਗਿੱਲ ਸਾਹਿਬ ਬੜਾ ਕੁਛ ਮਤਲਬ ਸੁਪਰਟੈਕ ਕੰਪਨੀ ਨੇ ਕੀਤਾ ਔਰ ਉਸ ਤੋਂ ਬਾਅਦ ਉੱਥੇ ਟਾਵਰ ਬਣਾਏ 32 ਮੰਜ਼ਿਲਾ। ਔਰ ਇਹ ਜਿਹੜਾ ਸਾਰਾ ਘਟਨਾਕ੍ਰਮ ਕੋਰਟਾਂ 'ਚ ਨਹੀਂ ਹੁੰਦਾ ਹੋਇਆ ਸੁਪਰੀਮ ਕੋਰਟ ਪਹੁੰਚਿਆ। ਸੁਪਰੀਮ ਕੋਰਟ ਨੇ ਸਾਰੇ ਮਸਲੇ ਦੇ ਉੱਤੇ ਘੋਖ ਕਰਨ ਤੋਂ ਬਾਅਦ ਕਿਹਾ ਕਿ ਟਾਵਰ ਗੈਰ ਕਾਨੂੰਨੀ ਨੇ ਢਾਹ ਦੇਣਾ ਚਾਹੀਦਾ। ਕੰਪਨੀ ਨੇ ਹਜ਼ਾਰਾਂ ਕਰੋੜ ਰੁਪਈਆ ਇਹਦੇ ਤੇ ਲਾਇਆ ਸੀਗਾ ਔਰ 12 ਸਕਿੰਟਾਂ 'ਚ ਤਾਂਸ ਦੇ ਪੱਤਿਆਂ ਵਾਂਗੂ ਢਹਿ ਢੇਰੀ ਹੋ ਗਏ ਜੀ। ਔਰ ਟਵਿਨ ਟਾਵਰ ਨੇ ਜਿਹੜੇ ਦੇਸ਼ 'ਚ ਹੁਣ ਤੱਕ ਢਾਹੇ ਗਏ ਸਭ ਤੋਂ ਉੱਚੇ ਢਾਂਚੇ ਸੀਗੇ। ਔਰ ਇਹ ਗਿੱਲ ਸਾਹਿਬ ਜਿਹੜੇ ਵਿਸਫੋਟ ਲਾ ਕੇ ਢਾਹੇ ਨੇ, ਇਹਦਾ ਬਕਾਇਦਾ ਠੇਕਾ ਦਿੱਤਾ ਗਿਆ ਸੀ ਇੱਕ ਕੰਪਨੀ ਨੂੰ ਔਰ ਕਰੀਬ ਗਿੱਲ ਸਾਹਿਬ ਬੜੀ ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਇਹਦੀ ਆਸੇ ਪਾਸਿਓਂ ਜਿਹੜੀ ਆ ਉਹ ਪਿਛਲੇ ਦਿਨਾਂ ਦੇ ਵਿੱਚ ਜਾਂਚ ਕੀਤੀ ਸੀ ਔਰ ਉੱਥੋਂ ਲੋਕਾਂ ਨੂੰ ਪਾਸੇ ਕਰ ਦਿੱਤਾ ਗਿਆ ਸੀ। 55 ਤੋਂ 80 ਹਜ਼ਾਰ ਟਨ ਮਲਬਾ ਜਿਹੜਾ ਇਕੱਠਾ ਹੋਇਆਗਾ ਇਲਾਕੇ 'ਚ, ਧੂੜ ਗਵਾਰ ਬਹੁਤ ਫੈਲਿਆ, ਬਹੁਤ ਲੋਕ ਡਰੇ ਆਸ-ਪਾਸ ਵਾਲੇ, ਪਰ ਕੁਤਬ ਮੀਨਾਰ ਤੋਂ ਉੱਚੇ ਟਾਵਰ ਨੇ ਜਿਹੜੇ ਉਹ ਢਾਹ ਦਿੱਤੇ ਗਏ ਜੀ। ਅੱਛਾ, ਫੋਗਾਟ ਜਿਹੜੀ ਲੜਕੀ ਦਾ ਪਿਛਲੇ ਦਿਨੀ ਮੌਤ ਹੋਈ ਆ, ਉਹਦੇ ਬਾਰੇ ਕੀ ਖਬਰ ਆ ਜੀ? ਹੋਰ ਗਿੱਲ ਸਾਹਿਬ ਦੇਖੋ, ਜਿਹੜੀ ਇਹ ਸੋਨਾਲੀ ਫੋਗਾਟ ਸੋਸ਼ਲ ਮੀਡੀਆ ਤੋਂ, ਟਿਕਟੌਕ ਸਟਾਰ ਤੋਂ ਬੀਜੇਪੀ 'ਚ ਦੀ ਹੁੰਦੀ ਹੋਈ ਇੱਕ ਵੱਡੀ ਲੀਡਰ ਦੇ ਤੌਰ ਤੇ ਉੱਭਰੀ ਔਰ ਗਿੱਲ ਸਾਹਿਬ ਉਹਦੀ ਗੋਆ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੌਤ ਹੋਈ। ਹੁਣ ਸਾਹਮਣੇ ਗਿੱਲ ਸਾਹਿਬ ਇਹ ਆ ਰਿਹਾ ਹੈਗਾ ਕਿ ਉਹਨੂੰ ਨਸ਼ਾ ਦਿੱਤਾ ਗਿਆ ਸੀ। ਹੁਣ ਇਸ ਮਸਲੇ ਦੇ ਵਿੱਚ ਉਹਦਾ ਮਾਲ ਤਸਕਰ ਫੜ ਲਏ, ਉਹਨਾਂ ਦਾ ਰਿਮਾਂਡ ਵੀ ਲੈ ਲਿਆ ਔਰ CBI ਨੂੰ ਵੀ ਮਸਲਾ ਜਾਣ ਦੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਹੈ। ਔਰ ਇਹ ਪਤਾ ਲੱਗਿਆ ਗਿੱਲ ਸਾਹਿਬ ਕਿ ਨਸ਼ਾ ਇਹਨੂੰ ਦਿੱਤਾ ਗਿਆ ਔਰ ਨਸ਼ਾ ਤਸਕਰਾਂ ਦੇ ਰਾਹੀਂ ਜਿਹੜਾ ਨਸ਼ੇ ਦੀ ਡੋਜ਼ ਇਹਦੇ PA ਨੇ ਜਾਂ ਸੈਕਟਰੀ ਕਹਿ ਲਈਏ ਉਹਨਾਂ ਨੇ ਮੰਗਾਈ
ਔਰ ਉਸ ਤੋਂ ਬਾਅਦ ਇਹਨੂੰ ਦੇ ਦਿੱਤਾ ਗਿਆ, ਜਿਹਦੇ ਕਰਕੇ ਇਹਦੀ ਮੌਤ ਆ ਜਿਹੜੀ ਉਹ ਹੋਈ ਸਾਹਮਣੇ ਆ ਰਹੀ ਹੈ। ਸੋ ਦੋ ਸੂਬਿਆਂ 'ਚ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਹੈ ਹਰਿਆਣਾ ਤੇ ਗੋਆ। ਹਰਿਆਣਾ ਨੂੰ ਬਿਲੋਂਗ ਕਰਦੀ ਸੀ, ਹਰਿਆਣਾ ਦੀ ਰਾਜਨੀਤੀ ਦੇ ਵਿੱਚ ਇਹਨੇ MLA ਦੀ ਚੋਣ ਲੜੀ ਸੀ, ਇੱਕ ਟਿਕਟੌਕ ਸਟਾਰ ਤੋਂ ਉਧਰ ਨੂੰ ਗਈ ਸੀ, 42 ਸਾਲਾਂ ਦੀ ਉਮਰ ਦੇ ਵਿੱਚ ਇਹਦੀ ਮੌਤ ਹੋਈ। ਗੋਆ 'ਚ ਇਸ ਕਰਕੇ ਕਿਉਂਕਿ ਗੋਆ ਦੇ ਹੋਟਲ ਦੇ ਵਿੱਚ ਇਹਦੀ ਮੌਤ ਹੋਈ ਆ। ਪੂਰੀ BJP ਦੇ ਵਿੱਚ ਗਿੱਲ ਸਾਹਿਬ ਬਹੁਤ ਇਸ ਵਿਸ਼ੇ ਦੇ ਉੱਤੇ ਕਤਾਰਬੰਦੀ ਵੀ ਸਾਹਮਣੇ ਆ ਰਹੀ ਹੈ, ਔਰ ਸੋਨਾਲੀ ਫੋਗਾਟ ਦਾ ਮਸਲਾ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਨਸ਼ਾ ਉੱਥੇ ਪਹੁੰਚਿਆ ਕਿਵੇਂ ਸਾਰਾ ਘਟਨਾਕ੍ਰਮ ਚੱਲਦਾ ਸੀ। ਇਹਦੇ ਪਰਿਵਾਰ ਨੇ ਬਹੁਤ ਗੰਭੀਰ ਤੇ ਵੱਡੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਗਿਆ ਕਿ ਪਹਿਲਾਂ ਵੀ ਨਸ਼ਾ ਇਹਨੂੰ ਦਿੱਤਾ ਜਾਂਦਾ ਸੀਗਾ ਔਰ ਰੇਪ ਤੱਕ ਦੀਆਂ ਗੱਲਾਂ ਇਹਦੇ ਪਰਿਵਾਰ ਨੇ ਜਿਹੜੀਆਂ ਕੀਤੀਆਂ ਨੇ। ਜੀ ਗਿੱਲ ਸਾਹਿਬ। ਅੱਛਾ ਜੀ, ਗੈਂਗਸਟਰ ਗੋਲਡੀ ਬਰਾੜ ਕਹਿੰਦੇ ਤਾਂ ਹੈਗੇ ਇੱਥੇ ਹੀ ਸਾਡੇ ਦੇਸ਼ 'ਚ ਹੈ, ਹੁਣ ਪਤਾ ਤਾਂ ਹੈ ਨਹੀਂ, ਤੇ ਉਹ ਇੱਥੋਂ ਧਮਕੀਆਂ ਦੇ ਰਿਹਾ ਜੀ। ਹੁਣ ਕਿਹਨੂੰ ਧਮਕੀ ਦਿੱਤੀ ਹੈ? ਗਿੱਲ ਸਾਹਿਬ, ਐਂ ਪਤਾ ਲੱਗਿਆ ਕਿ ਗੈਂਗਸਟਰ ਗੋਲਡੀ ਬਰਾੜ ਨੇ ਜਿਹੜੀ ਧਮਕੀ ਹੈਗੀ ਉਹ ਬਠਿੰਡਾ ਜੇਲ੍ਹ ਦੇ ਅਧਿਕਾਰੀਆਂ ਨੂੰ ਦਿੱਤੀ ਆ। ਡਿਪਟੀ ਜੇਲ੍ਹ ਸੁਪਰਡੈਂਟ ਸਮੇਤ ਵੱਖ-ਵੱਖ ਅਧਿਕਾਰੀਆਂ ਨੂੰ ਜਿਹੜਾ ਗੋਲਡੀ ਬਰਾੜ ਨੇ ਧਮਕੀਆਂ ਦਿੱਤੀਆਂ ਵੀ ਨਤੀਜੇ ਭੁਗਤਣ ਨੂੰ ਤਿਆਰ ਹੋ ਜਾਓ। ਔਰ ਇਹ ਸਵਾਲ ਜਿਹੜਾ ਉਹ ਏਜੰਸੀਆਂ ਦੇ ਉੱਤੇ ਵੀ ਖੜਾ ਹੁੰਦਾ ਹੈ, ਸਰਕਾਰ ਦੇ ਉੱਤੇ ਵੀ ਖੜਾ ਹੁੰਦਾ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ ਜੱਗੀ ਜੌਲ ਦੇ ਮਸਲੇ 'ਚ ਸਾਹਮਣੇ ਆਇਆ ਗਿੱਲ ਸਾਹਿਬ ਵੀ ਏਜੰਸੀਆਂ ਦਾ ਤਾਣਾ ਬਾਣਾ ਸਾਰੇ ਦੇਸ਼ਾਂ 'ਚ ਇੱਕੋ ਜਿਹਾ। ਜੱਗੀ ਜੌਲ ਦੀ ਗ੍ਰਿਫਤਾਰੀ ਬਰਤਾਨੀਆ ਦੀਆਂ ਏਜੰਸੀਆਂ ਕਰਕੇ ਹੋਈ, ਤੇ ਜੇ ਬਰਤਾਨੀਆ ਦੀਆਂ ਏਜੰਸੀਆਂ ਭਾਰਤ ਦੀਆਂ ਏਜੰਸੀਆਂ ਨਾਲ ਮਿਲ ਕੇ ਚੱਲਦੀਆਂ, ਕੈਨੇਡਾ ਦੀਆਂ ਏਜੰਸੀਆਂ ਭਾਰਤ ਦੀਆਂ ਏਜੰਸੀਆਂ ਨਾਲ ਮਿਲ ਕੇ ਚੱਲਦੀਆਂ ਨੇ, ਇਨੋਸੈਂਟ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਤੁੰਨ ਦਿੰਦੀਆਂ ਨੇ, ਤਾਂ ਇਹੋ ਜਿਹੇ ਗੈਂਗਸਟਰਾਂ ਨੂੰ, ਬਦਮਾਸ਼ਾਂ ਨੂੰ ਕਿਉਂ ਨਹੀਂ ਫੜਦੀਆਂ ਏਜੰਸੀਆਂ? ਲੁੱਕ-ਆਊਟ ਨੋਟਿਸ ਜਾਰੀ ਕਰਤਾ ਜੀ। ਮਤਲਬ ਭਾਰਤ ਦਾ ਕਿਹੜਾ ਵਰਕ ਨਹੀਂ ਹੈਗਾ ਕੈਨੇਡਾ 'ਚ ਗਿੱਲ ਸਾਹਿਬ? ਅਜੇ ਤੱਕ ਨਹੀਂ ਪਤਾ ਲੱਗਿਆ ਇਹਨਾਂ ਨੂੰ ਵੀ ਉਹ ਗੋਲਡੀ ਬਰਾੜ ਰਹਿੰਦਾ ਕਿੱਥੇ ਆ, ਹੈ ਕਿੱਥੇ। ਮਤਲਬ ਜਿਸ ਰੂਪ ਦੀਆਂ ਧਮਕੀਆਂ ਆ ਰਹੀਆਂ ਨੇ ਉਹਦੇ ਤੋਂ ਲੱਗਦਾ ਗਾ ਕਿ ਏਜੰਸੀਆਂ ਦੇ ਕਾਰੇ ਨੇ। ਉਹ ਪਤਾ ਨਹੀਂ ਕਿੱਥੇ ਬੈਠਾ ਹੋਊਗਾ, ਉਸ ਨਾਂ ਦਾ ਕੋਈ ਬੰਦਾ ਕਿਵੇਂ ਵਿਚਰ ਰਿਹਾ, ਕੀ ਕੌਣ ਉਹਦੇ ਨਾਂ ਦੇ ਉੱਤੇ ਇਹ ਬਿਆਨ ਦਾਗ ਰਿਹਾ, ਇਹ ਸਾਰਾ ਕੁਛ ਗਿੱਲ ਸਾਹਿਬ ਅਸਲ ਦੇ ਵਿੱਚ ਸ਼ੱਕੀ ਲੱਗਦਾ ਗਾ। ਇਸ ਮਸਲੇ ਦੀ ਜਾਂਚ ਹੈਗੀ ਜਿਹੜੀ ਉਹ ਹੋਣੀ ਚਾਹੀਦੀ ਹੈ। ਔਰ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਗੋਲਡੀ ਬਰਾੜ ਚਰਚਾ ਦਾ ਵਿਸ਼ਾ ਬਣਿਆ ਸੀਗਾ, ਔਰ ਹੁਣ ਗੋਲਡੀ ਬਰਾੜ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਪਾ ਕੇ ਧਮਕੀ ਦਿੱਤੀ ਹੈ। ਪੰਜਾਬ ਪੁਲਿਸ ਨੂੰ ਕਿਹਾ ਕਿ ਕੇਂਦਰੀ ਜੇਲ੍ਹ ਬਠਿੰਡਾ ਦਾ ਇੱਕ ਸਹਾਇਕ ਸੁਪਰਡੈਂਟ ਬਠਿੰਡਾ ਜੇਲ੍ਹ 'ਚ ਬੰਦ ਉਹਨਾਂ ਦੇ ਸਾਥੀਆਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਬਠਿੰਡਾ 'ਚ ਸਾਰਜ ਸੰਧੂ, ਬੋਬੀ ਮਲਹੋਤਰਾ ਤੇ ਜਗਰੋਸ਼ਨ ਹੁੰਦਲ ਨੂੰ ਤੰਗ ਕੀਤਾ ਜਾ ਰਿਹਾ। ਉਹਨੇ DGP ਗੌਰਵ ਜਾਦਵ ਤੇ ਜੇਲ੍ਹ ਮੰਤਰੀ ਹਰਜੋਤ ਬੈਂਸ ਤੋਂ ਮੰਗ ਕੀਤੀ ਹੈ ਕਿ ਜੇਲ੍ਹ ਦੇ ਡਿਪਟੀ ਸੁਪਰਡੈਂਟ ਖਿਲਾਫ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੁੰਦੀ ਤਾਂ ਇਸ ਮਾਮਲੇ 'ਚ ਸਬਕ ਸਿਖਾਇਆ ਜਾਊਗਾ। ਔਰ ਜੇਲ੍ਹ ਮੰਤਰੀ ਤੋਂ ਉਹਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਭਰਾਵਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ ਤੇ ਡਿਪਟੀ ਸੁਪਰਡੈਂਟ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਤਾਂ ਹੁਕਮ ਚਾੜ ਰਿਹਾ ਗਿੱਲ ਸਾਹਿਬ ਬੈਠਾ, ਇਹ ਹੁਕਮ ਵੀ ਐਂ ਚਾੜ ਰਿਹਾ ਗਾ ਜਿਵੇਂ ਸਰਕਾਰ ਇਹ ਚਲਾ ਰਿਹਾ ਹੁੰਦਾ ਜੀ। ਅੱਛਾ, ਅਗਲੀ ਗੱਲ ਇਹ ਦੱਸਿਓ ਵੀ ਸੁਖਪਾਲ ਸਿੰਘ ਖਹਿਰਾ ਨੇ ਕਰਤੀ ਸੂਹਣ ਖੜੀ ਫੇਰ ਕਿਤੇ? ਜੀ ਉਹਨੇ ਕਾਂਗਰਸ 'ਚ ਸੂਹਣ ਖੜੀ ਕਰਤੀ ਜੀ। ਕਾਂਗਰਸ ਪਾਰਟੀ ਦੇ ਜਿਵੇਂ ਭਾਰਤ ਭੂਸ਼ਣ ਆਸ਼ੂ ਨੂੰ ਬਚਾਉਣ ਲੱਗੀ ਹੋਈ ਆ, ਸਾਰਾ ਜ਼ੋਰ ਲਾਤਾ ਰਾਜੇ ਵੜਿੰਗ ਨੇ, ਪ੍ਰਤਾਪ ਸਿੰਘ ਬਾਜਵਾ ਨੇ ਜਾ ਕੇ ਲੁਧਿਆਣੇ ਧਰਨਾ ਲਾ ਲਿਆ। ਔਰ ਉਸ ਮਸਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਗਿੱਲ ਸਾਹਿਬ ਸੁਝਾਅ ਦਿੱਤਾ। ਉਹ ਕਹਿੰਦਾ ਵੀ ਕਾਂਗਰਸ ਦਾ ਮਸਲੇ ਬਹੁਤ ਨੇ ਪੰਜਾਬ ਦੇ, ਕਹਿੰਦਾ ਸਾਰਾ ਜ਼ੋਰ ਆਸ਼ੂ ਤੇ ਹੀ ਲਾ ਦੇਣਾ। ਉਹਨੇ ਰਾਜੇ ਵੜਿੰਗ ਨੂੰ ਨਸੀਹਤ ਦੇਤੀ ਸੁਖਪਾਲ ਸਿੰਘ ਖਹਿਰਾ ਨੇ ਵੀ ਇੱਥੇ ਕਿਉਂ ਇੰਨੀ ਐਨਰਜੀ ਲਾਈ ਆ। ਉਦੋਂ ਬਾਅਦ ਰਾਜੇ ਵੜਿੰਗ ਨੇ ਜਿਹੜਾ ਮਤਲਬ ਰਵੱਈਆ ਅਪਣਾਇਆ ਉਹ ਪ੍ਰਧਾਨ ਵਾਲਾ ਨਹੀਂ ਹੈਗਾ। ਪ੍ਰਧਾਨ ਏਦਾਂ ਨਹੀਂ ਕਰਦੇ ਹੁੰਦੇ। ਉਹਨੇ ਕਿਹਾ ਬਿਨ ਮੰਗੇ ਸਲਾਹ ਨਹੀਂ ਦੇਈਦੀ ਹੁੰਦੀ। ਔਰ ਉਹਨੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਹਿਸਾਬ ਦਾ ਗਾ ਜਿਹੜਾ ਉਹ ਇਸ ਮਸਲੇ 'ਚੋਂ ਪਾਸੇ ਕਰਤਾ। ਪਰ ਗਿੱਲ ਸਾਹਿਬ ਮਸਲਾ ਬੜਾ, ਹੁਣ ਦੇਖੋ ਉੱਥੋਂ ਸੁਖਪਾਲ ਖਹਿਰੇ ਨੇ ਸੋਸ਼ਲ ਮੀਡੀਆ ਤੇ ਮਸਲਾ ਉਠਾਇਆ, ਚਿੱਠੀ ਲਿਖੀ ਰਾਜੇ ਵੜਿੰਗ ਨੂੰ ਔਰ ਭਾਰਤ ਭੂਸ਼ਣ ਆਸ਼ੂ ਦੇ ਮਸਲੇ ਦੇ ਉੱਤੇ ਨਾ ਧਰਨੇ ਲਾਉਣ ਦੀ ਅਪੀਲ ਕੀਤੀ ਵੀ ਪੰਜਾਬ 'ਚ ਮਸਲੇ ਹੋਰ ਨੇ। ਉਦੋਂ ਬਾਅਦ ਧਰਨਾ ਚੱਕਣਾ ਪੈ ਗਿਆ ਜੀ ਰਾਜੇ ਵੜਿੰਗ ਨੂੰ। ਮਤਲਬ ਕਾਂਗਰਸ ਹਾਈ ਕਮਾਂਡ ਨੇ ਕਹਿਤਾ ਲਾ ਲਓ, ਜਾਂ ਆਸੇ ਪਾਸਿਓਂ ਬਦਖੋਈ ਬਹੁਤ ਹੋ ਰਹੀ ਸੀ ਵੀ ਕਿਸੇ ਚੱਜ ਦੇ ਬੰਦੇ ਮਗਰ ਲਾਓ ਜੇ ਧਰਨਾ ਲਾਉਣਾ। ਜਦੋਂ ਖਹਿਰੇ ਨੂੰ ਫੜਿਆ ਸੀ ਉਦੋਂ ਕੋਈ ਕਾਂਗਰਸੀ ਨਹੀਂ ਕੁਛ ਕਿਹਾ। ਵੱਡੀ ਗੱਲ ਹੈ, ਮਤਲਬ ਜਦੋਂ ED ਨੇ ਚੱਕਿਆ ਉਦੋਂ ਇਹ ਧਰਨੇ ਲਾਉਣ ਵਾਲੇ ਪਤਾ ਨਹੀਂ ਕਿੱਥੇ ਸੀ। ਉਦੋਂ ਬਾਅਦ ਵੀ ਗਿੱਲ ਸਾਹਿਬ ਇਹਨਾਂ ਦੇ ਵਿੱਚੋਂ ਮਤਲਬ ਕੋਈ ਬਹੁਤਾ ਬੋਲੇ ਨਹੀਂ ਹੈਗੇ। ਹੁਣ ਭਾਰਤ ਭੂਸ਼ਣ ਆਸ਼ੂ ਮਗਰ ਇਹਨਾਂ ਨੇ ਸਾਰੀ ਤਾਕਤ ਝੋਕਤੀ। ਪਤਾ ਨਹੀਂ ਤਾਂ ਆਪਦੇ ਘਰਾਂ ਨੂੰ ਡਰਦੇ ਨੇ ਵੀ ਇੱਧਰ ਨੂੰ ਆਏ ਕਾਏ। ਅੱਜ ਪਤਾ ਲੱਗਿਆ ਭਾਰਤ ਭੂਸ਼ਣ ਆਸ਼ੂ ਨੂੰ ਫੇਰ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਜੀ, ਔਰ ਉਹਦਾ ਹੋਰ ਰਿਮਾਂਡ ਹੈਗਾ ਜਿਹੜਾ ਮਿਲ ਗਿਆ ਗਾ। ਪਰ ਇੱਕ ਮਸਲਾ ਗਿੱਲ ਸਾਹਿਬ ਹੋਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰਨ ਗਏ ਸੀ ਵਿਜੀਲੈਂਸ ਦੇ ਅਧਿਕਾਰੀ, ਤਾਂ ਸਭ ਨੂੰ ਪਤਾ ਰਵਨੀਤ ਬਿੱਟੂ ਕਿਵੇਂ ਗਰਮ ਹੋਇਆ ਬੈਠਾ ਸੀ, ਚਾਹੇ ਉੱਤੋਂ ਸੀ। ਉਹਨੇ ਵਿਜੀਲੈਂਸ ਦੇ ਅਧਿਕਾਰੀਆਂ ਤੇ ਬਹੁਤ ਰੋਹ ਮਾਰਿਆ
ਵਿਜੀਲੈਂਸ ਦੇ ਅਧਿਕਾਰੀਆਂ ਦੀ ਬਹੁਤ ਬੇਇੱਜ਼ਤੀ ਕੀਤੀ, ਕਿਹਾ ਚੋਰ ਹੋ ਤੁਸੀਂ, ਚੋਰ, ਐਂ ਦੇ ਸ਼ਬਦ ਵਰਤੇ। ਉਦੋਂ ਬਾਅਦ ਵਿਜੀਲੈਂਸ ਦੇ ਅਧਿਕਾਰੀਆਂ ਨੇ ਗਿੱਲ ਸਾਹਿਬ ਆਪਦੇ ਅਫਸਰਾਂ ਨੂੰ ਕਿਹਾ, ਉਹ ਕਹਿੰਦੇ ਜੀ ਦੇਖੋ ਅਸੀਂ ਹੋਏ ਹਾਂ ਤੰਗ, ਸਾਨੂੰ ਸਾਡੀ ਕੀਤੀ ਹੈ ਬੇਇੱਜ਼ਤੀ ਔਰ ਇਹਨੇ ਸਾਡੀ ਡਿਊਟੀ 'ਚ ਵਿਘਨ ਪਾਇਆ, ਇਹਦੇ ਖਿਲਾਫ ਪਰਚਾ ਕਰੋ। ਉਹਦੇ ਅਫਸਰਾਂ ਨੇ ਗਿੱਲ ਸਾਹਿਬ ਪੰਜਾਬ ਸਰਕਾਰ ਨੂੰ ਕਿਹਾ। ਗੱਲ ਪੰਜਾਬ ਸਰਕਾਰ ਦੇ ਵੱਡੇ ਮੰਤਰੀਆਂ ਤੱਕ, ਮੁੱਖ ਮੰਤਰੀ ਦੇ ਟੇਬਲ ਤੱਕ ਪਹੁੰਚੀ ਕਿ ਜੀ ਬਿੱਟੂ ਨੇ ਆਹ ਕੀਤਾ, ਮੁਲਾਜ਼ਮ ਆਪਣੇ ਨਿਰਾਸ਼ ਨੇ, ਮੁਲਾਜ਼ਮ ਲਿਖ ਕੇ ਦੇ ਰਹੇ ਨੇ, ਉਹਦੇ ਖਿਲਾਫ ਕਾਰਵਾਈ ਕਰੋ। ਕਹਿੰਦੇ ਸਰਕਾਰ ਨੇ ਗਿੱਲ ਸਾਹਿਬ ਬਿੱਟੂ ਖਿਲਾਫ ਕਾਰਵਾਈ ਨਹੀਂ ਕੀਤੀ। ਪਿਛਲੇ ਦਿਨਾਂ 'ਚ ਸ਼ਗਨ ਵੀ ਦੇਖਿਆ ਸੀ ਭਗਵੰਤ ਮਾਨ ਨੂੰ ਘਰੇ ਜਾ ਕੇ, ਬਿੱਟੂ ਆਪਦੇ ਭਰਾ, ਭਰਜਾਈ, ਪਤਨੀ, ਬੱਚਿਆਂ ਨੂੰ ਨਾਲ ਲੈ ਕੇ ਭਗਵੰਤ ਮਾਨ ਨੂੰ ਘਰੇ ਜਾ ਕੇ ਸ਼ਗਨ ਦੇ ਕੇ ਆਇਆ ਸੀ ਜੀ। ਔਰ ਹੁਣ ਇਹ ਪਤਾ ਲੱਗ ਰਿਹਾ ਕਿ ਬਿੱਟੂ ਪ੍ਰਤੀ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਜ਼ਿਆਦਾ ਨਰਮ ਨਜ਼ਰ ਆ ਰਹੀ ਹੈ ਜੀ ਗਿੱਲ ਸਾਹਿਬ। ਅੱਛਾ, ਬਲਵਿੰਦਰ ਸੇਖੋਂ ਪਿਛਲੇ ਦਿਨੀ DSP ਜਿਹੜਾ ਸਰਕਾਰ ਇਹਨਾਂ ਰਾਜਨੀਤਿਕਾਂ ਦਾ ਸ਼ਿਕਾਰ ਬਣਿਆ, ਜਿਹਦੇ ਨਾਲ ਆਸ਼ੂ ਕਹਿੰਦਾ ਮਲ ਦੂੰਗਾ ਮੈਂ, ਉਹ ਬੜਾ ਕਰੜਾ ਬੋਲਿਆ ਜੀ ਪਿਛਲੇ ਦਿਨੀ। ਵਿੱਚੇ ਉਹਨੇ ਮੀਡੀਆ ਵਾਲੇ 2-3 ਖੰਗਾਲ ਤੇ ਵਿੱਚੇ ਜਿਹੜੇ ਆ ਵੈਬ ਚੈਨਲ ਵਾਲੇ ਤੁਰੇ ਫਿਰਦੇ, ਕਹਿੰਦਾ ਇਹ ਕੱਖ ਨਹੀਂ, ਇਹਨਾਂ 'ਚ ਕੋਈ ਯੁਰਕਾ ਹੈ ਨਹੀਂ ਸੱਚ ਗੱਲ ਕਰਨ ਦਾ। ਉਹ ਕਹਿੰਦਾ ਜੇ ਮੈਂ ਉੱਥੇ ਹੁੰਦਾ ਨਾ, ਫੜਨ ਗਿਆ ਆਸ਼ੂ ਨੂੰ, ਤੇ ਬਿੱਟੂ ਜਿਵੇਂ ਮਾਰਦਾ ਸੀ ਗੱਲਾਂ, ਕਹਿੰਦਾ ਪਹਿਲਾਂ ਬਾਂਹ ਮੈਂ ਬਿੱਟੂ ਦੀ ਮਰੋੜਨੀ ਸੀ। ਬੜਾ ਕਰੜਾ ਬੋਲਿਆ ਜੀ ਇਹ ਬੰਦਾ। ਜੀ ਗਿੱਲ ਸਾਹਿਬ, ਇਹਨੂੰ ਅਸਲ ਦੇ ਵਿੱਚ ਪਿਛਲੇ ਦਿਨਾਂ 'ਚ ਤੰਗ ਬਹੁਤ ਕੀਤਾ। ਮਤਲਬ ਭਾਰਤ ਭੂਸ਼ਣ ਆਸ਼ੂ ਨੇ ਜਿਵੇਂ ਇਹਨੂੰ ਫੋਨ ਕੀਤਾ ਵੀ ਸੇਖੋਂ ਸਾਹਿਬ ਆਪਦੀ ਆਡੀਓ ਔਨ ਕਰੋ, ਮਤਲਬ ਇਹਨੂੰ ਤੰਗ ਪਰੇਸ਼ਾਨ ਬਹੁਤ ਕੀਤਾ। ਬੜੇ ਅਫਸਰ ਮਤਲਬ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੰਗ ਕੀਤੇ, ਔਰ ਅੱਜ ਉਹ ਅਫਸਰ ਬੋਲ ਰਹੇ ਨੇ, ਸੋ ਸਥਿਤੀ ਸਾਹਮਣੇ ਆ। ਹੁਣ ਗਿੱਲ ਸਾਹਿਬ ਇਹਨੇ ਨਵੀਂ ਸ਼ਿਕਾਇਤ ਕੀਤੀ ਭਾਰਤ ਭੂਸ਼ਣ ਆਸ਼ੂ ਨੇ, ਕਹਿੰਦਾ ਮੱਛਰ ਬਹੁਤ ਆ ਵਿਜੀਲੈਂਸ ਦਫ਼ਤਰ 'ਚ, ਤਾਂ ਉੱਥੇ ਸਪਰੇਅ ਕਰਾਈ ਹੈ ਜੀ ਅੱਜ। ਤਾਂ ਮਸਲਾ ਇਹ ਵੀ ਚਰਚਾ ਦਾ ਵਿਸ਼ਾ ਵੀ ਮੱਛਰ ਉਹਨਾਂ ਦੇ ਵੀ ਬਹੁਤ ਲੜਦਾ ਸੀ ਜਿਹੜੇ ਤੁਸੀਂ ਫੜ ਅੰਦਰ ਕਰਾਏ ਸੀ ਪਿਛਲੇ ਸਮਿਆਂ ਦੇ ਵਿੱਚ, ਉਦੋਂ ਕਿਹੜਾ ਮੱਛਰ ਹੈ ਨਹੀਂ ਸੀ ਜੀ। ਅੱਛਾ ਜੀ, ਇੱਕ ਦੱਸਿਓ ਬਈ ਜੰਗਲਾਤ ਮਹਿਕਮੇ ਦਾ ਵੀ ਕੋਈ ਘਟਾਲਾ ਆ ਰਿਹਾ? ਜੀ ਗਿੱਲ ਸਾਹਿਬ, ਸਾਧੂ ਸਿੰਘ ਧਰਮਸੋਤ ਤੇ ਹੋਰ ਬੜੇ ਮਤਲਬ ਇਸ ਘਟਾਲੇ ਦੇ ਜਿਹੜੀਆਂ ਗੱਲਾਂ ਨੇ ਸਾਹਮਣੇ ਆਈਆਂ ਨੇ। ਹੁਣ ਤਾਂ ਇਸ ਮਸਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਸਾਬਕਾ MLA ਸਾਹਮਣੇ ਆ ਰਿਹਾ ਜੀ ਗਿੱਲ ਸਾਹਿਬ। ਸੇਖ ਆਮ ਆਦਮੀ ਪਾਰਟੀ ਦੇ ਸਾਬਕਾ MLA ਸੰਦੋਏ ਤੱਕ ਜਾ ਪਹੁੰਚਿਆ। ਮਸਲਾ ਇਹ ਹੋਇਆ ਕਿ ਰੂਪਨਗਰ ਇਲਾਕੇ ਦਾ ਇਹ ਆਮ ਆਦਮੀ ਪਾਰਟੀ ਦਾ ਪਿਛਲੀ ਵਾਰ MLA ਰਿਹਾ ਅਮਰਜੀਤ ਸਿੰਘ ਸੰਦੋਆ, ਔਰ ਸੰਦੋਆ ਦਾ ਮਸਲਾ ਗਿੱਲ ਸਾਹਿਬ ਇਸ ਰੂਪ ਚ ਸਾਹਮਣੇ ਆਇਆ ਕਿ ਜਦੋਂ ਵਿਜੀਲੈਂਸ ਜਾਂਚ ਕਰ ਰਹੀ ਸੀ ਜੰਗਲਾਤ ਘਟਾਲੇ ਦੀ, ਜਾਂਚ ਕਰਦਿਆਂ ਪਤਾ ਲੱਗਿਆ ਵੀ ਆਹ 2 ਕਰੋੜ ਰੁਪਇਆ ਗਾ ਜਿਹੜਾ, ਇਹ ਗਿੱਲ ਸਾਹਿਬ ਉਹਨਾਂ ਨੂੰ ਵਿਜੀਲੈਂਸ ਵਾਲਿਆਂ ਦੇ ਸਾਹਮਣੇ ਆ ਗਿਆ ਵੀ ਆਹ 2 ਕਰੋੜ ਹੈ। ਉਹ 2 ਕਰੋੜ ਗਿੱਲ ਸਾਹਿਬ ਇੱਕ ਔਰਤ ਦੇ ਖਾਤੇ 'ਚ ਜਮ੍ਹਾਂ ਕਰਾਇਆ ਗਿਆ। ਵਿਜੀਲੈਂਸ ਵਾਲਿਆਂ ਨੇ ਔਰਤ ਦਾ ਖਾਤਾ ਚੱਕ ਲਿਆ, ਔਰਤ ਦੇ ਖਾਤੇ ਦੇ ਵਿੱਚੋਂ ਅਦਾਇਗੀਆਂ ਹੋਈਆਂ ਵੀ ਆ। ਇੱਕ ਗਿੱਲ ਸਾਹਿਬ ਕਾਰ ਦੀ ਅਦਾਇਗੀ ਹੋਈ ਵੀ ਉਸ ਖਾਤੇ 'ਚੋਂ, ਨੋਵਾ ਕ੍ਰਿਸਟਾ ਦੀ, 2 ਸਾਲ ਪਹਿਲਾਂ 19 ਲੱਖ ਰੁਪਏ ਦੀ। ਵਿਜੀਲੈਂਸ ਵਾਲਿਆਂ ਨੇ ਉਹ ਕਾਰ ਦੀ ਪੈਡ ਨੱਪ ਲਈ ਵੀ ਆਹ ਕਾਰ ਦੀ ਪੈਡ ਆ ਜਿਹੜੀ ਇਹ ਨੱਪੋ, ਔਰ ਇਹ 2 ਨੰਬਰ ਦੇ ਪੈਸੇ 'ਚੋਂ ਖਰੀਦੀ ਗਈ ਆ। ਵਿਜੀਲੈਂਸ ਵਾਲਿਆਂ ਨੂੰ ਇਹ ਲੱਗਿਆ ਵੀ 2 ਕਰੋੜ ਰੁਪਇਆ ਜਿਹੜਾ ਇਸ ਔਰਤ ਦੇ ਖਾਤੇ ਦੇ ਵਿੱਚ ਜਾ ਕੇ ਜਮ੍ਹਾਂ ਹੋਇਆ ਗਾ, ਉਹਦੇ 'ਚੋਂ ਆਹ ਨੋਵਾ ਕ੍ਰਿਸਟਾ ਖਰੀਦੀ ਗਈ ਆ। ਔਰ ਉਹਨਾਂ ਨੇ ਗਿੱਲ ਸਾਹਿਬ ਪੰਜਾਬ ਸਰਕਾਰ ਨੂੰ ਲਿਖਤਾ ਵਿਜੀਲੈਂਸ ਵਾਲਿਆਂ ਨੇ ਵੀ ਇਹ ਕਾਰ ਜ਼ਬਤ ਕਰੋ। ਗੱਡੀ ਦੀ ਰਜਿਸਟ੍ਰੇਸ਼ਨ ਜ਼ਬਤ ਕਰਨ ਲਈ ਜਦੋਂ ਵਿਜੀਲੈਂਸ ਬਿਊਰੋ ਨੇ SDM ਰੋਪੜ ਨੂੰ ਲਿਖਿਆ, ਔਰ ਉਦੋਂ ਬਾਅਦ ਗਿੱਲ ਸਾਹਿਬ SDM ਰੋਪੜ ਨੇ ਕਾਰਵਾਈ ਪਾਈ, ਜਦੋਂ ਗੱਡੀ ਫਟ ਗਿਆ ਗੱਡੀ ਸੰਦੋਆ ਲਈ ਫਿਰੇ। ਔਰ ਜਦੋਂ ਸੰਦੋਆ ਸਾਹਿਬ ਨੂੰ ਪੁੱਛਿਆ ਵੀ ਸੰਦੋਆ ਸਾਹਿਬ ਇਹ ਗੱਡੀ, ਕਹਿੰਦਾ ਜੀ ਇਹ ਤਾਂ ਮੇਰੇ ਸਹੁਰਾ ਸਾਹਿਬ ਦੀ ਹੈ, ਮੈਨੂੰ ਲੈ ਕੇ ਦਿੱਤੀ ਹੈ। ਸਹੁਰਾ ਸਾਹਿਬ ਦੇ ਨਾਂ ਤੇ ਗੱਡੀ ਚੜਾਈ ਫਿਰਦੇ ਨੇ ਗਿੱਲ ਸਾਹਿਬ। ਹੁਣ ਇਸ ਮਸਲੇ ਦੇ ਵਿੱਚ ਗੱਲਾਂ ਬੜੀਆਂ ਟੇਢੀਆਂ ਸਾਹਮਣੇ ਆ ਰਹੀਆਂ ਨੇ ਕਿ ਉਹ 2 ਕਰੋੜ ਰੁਪਇਆ ਜਿਹਦੀ ਪੈੜ ਵਿਜੀਲੈਂਸ ਨੇ ਨੱਪੀ, ਜਿਹੜਾ ਜੰਗਲਾਤ ਵਿਭਾਗ ਦੇ ਵਿੱਚੋਂ ਆਇਆ ਔਰ ਇੱਕ ਔਰਤ ਦੇ ਖਾਤੇ 'ਚ ਜਮ੍ਹਾਂ ਹੋਇਆ, ਉਸ ਪੈਸੇ 'ਚੋਂ 19 ਲੱਖ ਰੁਪਏ ਦੀ ਨੋਵਾ ਕ੍ਰਿਸਟਾ ਕਾਰ ਖਰੀਦੀ ਗਈ। ਕਾਰ ਦੀ ਰਜਿਸਟ੍ਰੇਸ਼ਨ ਆ ਜਿਹੜੀ ਘੜੀਸਪੁਰ ਦੇ ਰਹਿਣ ਵਾਲੇ ਮੋਹਨ ਸਿੰਘ ਦੇ ਨਾਂ ਤੇ ਕਰਵਾਈ ਗਈ, ਜਿਹੜਾ ਅਮਰਜੀਤ ਸਿੰਘ ਸੰਦੋਆ ਦਾ ਸਹੁਰਾ ਹੈਗਾ। ਔਰ ਜਦੋਂ ਵਿਜੀਲੈਂਸ ਨੇ ਪੈੜ ਨੱਪੀ ਤਾਂ ਉਹ ਗੱਡੀ ਸੰਦੋਆ ਸਾਹਿਬ ਵਰਤ ਰਹੇ ਨੇ। ਔਰ ਇਸ ਮਸਲੇ ਦੇ ਵਿੱਚ ਹੁਣ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਗਿੱਲ ਸਾਹਿਬ, ਫੇਰ ਹੀ ਗੱਲ ਆ ਜਿਹੜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊ। ਹਾਲਾਂਕਿ ਹੁਣ
ਅਮਰਜੀਤ ਸਿੰਘ ਸੰਦੋਆ ਕਹਿ ਰਿਹਾ ਵੀ ਦੇਖੋ ਜੀ ਇਹ ਵਿਰੋਧੀਆਂ ਦੀ ਸਾਜ਼ਿਸ਼ ਹੈ, ਮੈਂ ਬੇਕਸੂਰ ਹਾਂ, ਇਹ ਮਸਲਾ ਇੱਦਾਂ ਦਾ ਹੈ ਨਹੀਂ। ਮੈਂ ਭਗਵੰਤ ਮਾਨ ਨੂੰ ਮਿਲ ਕੇ ਮਤਲਬ ਪੂਰੇ ਮਾਮਲੇ ਬਾਰੇ ਸਮਝਾਤਾ ਸੀਗਾ। ਉਹ ਕਹਿੰਦਾ ਨੋਵਾ ਗਰੱਡੀ ਮੇਰੇ ਸਹੁਰੇ ਨੇ ਮੈਨੂੰ ਦਿੱਤੀ ਹੈ, ਔਰ ਮੇਰੀ ਸਹੁਰਿਆਂ ਦੇ ਆਮਦਨ ਬਾਰੇ ਮਤਲਬ ਪੁੱਛੋ, ਉੱਥੋਂ ਜਾ ਕੇ ਗੱਲ ਕਰੋ, ਮੇਰੇ ਨਾਲ ਕਿਉਂ ਗੱਲ ਕਰਦੇ ਹੋ। ਤਾਂ ਇਹ ਗੱਲਾਂ ਬੜੀਆਂ ਟੇਢੀਆਂ ਨੇ ਜੀ। ਇਹ ਤਾਂ ਪਾਰਟੀ ਬਦਲ ਗਏ ਸੀ, ਦੇਖ ਲਓ, ਸਮੇਂ ਦੀ ਗੱਲ ਆ। ਜਾਂ ਸਰਕਾਰ ਬਣਨੀ ਸੀ ਤਾਂ ਪਰਾਂ ਹੋ ਗਏ। ਧੰਨਵਾਦ ਜੀ, ਅਤੇ ਕੱਲ੍ਹ ਸਵੇਰੇ ਫੇਰ ਤੁਹਾਡੇ ਨਾਲ ਸਾਂਝ ਪਵੇਗੀ। ਸ਼ੁਭ ਕਾਮਨਾ। ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਅਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। 50 ਵਰ੍ਹਿਆਂ ਬਾਅਦ ਚੰਦ ਦੀ ਫੇਰ ਤਿਆਰੀ ਆ ਨਾਸਾ ਵੱਲੋਂ, ਉਸ ਦੀ ਵੀ ਖਬਰ ਅਗਲੇ ਘੰਟੇ 'ਚ ਦਿੰਨਾ। ਵੀਕਐਂਡ ਦੇ ਰੁਝੇਵੇਂ ਬਹੁਤ ਰਹੇ। ਰਾਜਨੀਤੀ ਵਾਲੇ ਪਾਸਿਓਂ ਨਵੀਆਂ ਟੀਮਾਂ ਬਣ ਰਹੀਆਂ ਨੇ, ਨਵੇਂ ਚਿਹਰੇ ਸਾਹਮਣੇ ਆ ਰਹੇ ਨੇ। ਖਾਸ ਤੌਰ 'ਤੇ ਸਾਡਾ ਇੱਥੇ ਦੀ ਅਗਲੀ ਪੀੜ੍ਹੀ, ਜੰਪਲ ਬੱਚੇ, ਉਹ ਇਨੀਸ਼ੀਏਟਿਵ ਲੈ ਰਹੇ ਨੇ। ਉਹ ਬੜਾ ਵਧੀਆ ਜਿਹੜਾ ਲੱਗ ਰਿਹਾ। ਇਸ ਦੀ ਵੀ ਖਬਰ ਲੈਂਗਲੀ ਟਾਊਨਸ਼ਿਪ ਦੇ ਵਿੱਚ ਐਲੀਵੇਟ ਲੈਂਗਲੀ ਨਾਂ ਦੀ ਟੀਮ ਜਿਹੜੀ ਸਲੇਟ ਬਣੀ ਹੈ, ਜਿਹਦੇ ਰਿਚ ਕੋਲਮੈਨ ਮੇਅਰ ਨੇ, ਜਿਸ ਦੇ ਵਿੱਚ ਉਹਦੇ ਵਿੱਚ ਸੁਖਮਨ ਗਿੱਲ ਨੌਜਵਾਨ ਸਾਡਾ ਬੱਚਾ, ਉਸ ਦੀ ਅਨਾਊਂਸਮੈਂਟ ਹੋਈ ਸੈਟਰਡੇ। ਰਿਚ ਕੋਲਮੈਨ ਉਹਨਾਂ ਨੇ ਅਤੇ ਸਾਰੀ ਟੀਮ ਨੇ ਆ ਕੇ ਸੁਖਮਨ ਨੂੰ ਇੰਟਰੋਡਿਊਸ ਕਰਾਇਆ, ਉਹਦੇ ਬਾਰੇ ਜਾਣਕਾਰੀ ਦਿੱਤੀ। ਸੁਖਮਨ ਗਿੱਲ ਦਾ ਜਿਹੜਾ ਮੁੰਡਾ ਇੱਥੇ ਦੀ ਡਿਗਰੀ ਕਰਕੇ ਅਤੇ ਫਾਰਮਿੰਗ, ਆਪਣਾ ਪਿਤਾ ਪੁਰਖੀ ਕੰਮ ਜਿਹੜਾ ਉਹ ਕਰ ਰਿਹਾ, ਅਤੇ ਆਪਣੇ ਫਾਰਮ ਦੇ ਵਿੱਚ ਉਸ ਦੀ ਨੂੰ ਕਮਿਊਨਿਟੀ ਦੇ ਸਾਰੇ ਮੋਹਤਵਰ ਸੱਜਣ ਪਹੁੰਚੇ ਹੋਏ ਸੀ। ਉੱਥੇ ਸੁਖਮਨ ਗਿੱਲ ਸੰਬੋਧਨ ਹੋਇਆ ਸਾਰਿਆਂ ਨੂੰ ਵੀ ਮੈਂ ਕੀ ਸੋਚਦਾ। ਬੁੱਕਣਵਾਲ ਵਾਲਾ ਪਿੰਡ ਹੈ, ਪਿਛਲਾ ਸਿੰਘਾਂ ਵਾਲੇ ਨਾਲ ਬਿਲਕੁਲ ਮੋਗੇ 'ਚ। ਰਾਜਾ ਬੁੱਕਣ ਵਾਲੀਆ ਜਿਹੜਾ ਹੈ ਪਰਮ ਮਿੱਤਰ ਹੈ, ਸਾਡਾ ਭਰਾ ਹੈ, ਉਸ ਦਾ ਪੁੱਤਰ ਹੈ ਸੁਖਮਨ। ਅਤੇ ਪਹਿਲਾਂ ਵੀ ਨੇੜੇ ਅਤੇ 10-12 ਸਾਲ ਤਾਂ ਨਹੀਂ ਮੈਨੂੰ ਕੋਈ ਪਤਾ ਪੰਜਾਬੀ ਖੜਿਆ ਹੋਵੇ, ਪਰ ਇਸ ਵਾਰ ਰਿਚ ਕੋਲਮੈਨ ਦੀ ਟੀਮ ਦੇ ਵਿੱਚ ਸੁਖਮਨ ਗਿੱਲ ਕੌਂਸਲਰ ਦੀ ਚੋਣ ਲੜ ਰਿਹਾ। ਅਤੇ ਬਹੁਤ ਇਹ ਸ਼ੁਭ ਸ਼ਗਨ ਹੈ ਕਿ ਇੱਥੇ ਦੀ ਪੀੜ੍ਹੀ, ਸਾਡੀ ਜੰਪਲ ਪੀੜ੍ਹੀ ਜਿਹੜੀ ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਪਰਿਵਾਰ ਹੈ ਗਿੱਲ ਅਤੇ ਸੰਘਾ ਪਰਿਵਾਰ। ਨੌਰਮ ਸੰਘਾ ਆਉਣੀ, ਜਿਹੜੇ ਸੰਘਾ ਬ੍ਰਦਰਜ਼ ਨੇ ਡਰੋਲੀ ਵਾਲੇ, ਉਹ ਸੁਖਮਨ ਦਾ ਨਾਨਕਾ ਪਰਿਵਾਰ ਹੈ। ਸੋ ਇੱਕ ਬਹੁਤ ਵੱਡਾ ਹਲਾਰਾ ਸੁਖਮਨ ਗਿੱਲ ਦੀ ਇਸ ਕੈਂਪੇਨ ਦੇ ਵਿੱਚ। ਉਸ ਦਿਨ ਜਦ ਕਮਿਊਨਿਟੀ ਦੇ ਸਾਰੇ ਮੋਹਤਵਰ ਸੱਜਣਾਂ ਨੇ ਉਹਦੇ ਫਾਰਮ 'ਤੇ ਜਾ ਕੇ ਉਸਦੇ ਜਦੋਂ ਇੰਟਰੋਡਕਸ਼ਨ ਹੋਈ, ਅਤੇ ਰਿਚ ਕੋਲਮੈਨ ਵੀ ਮਹਿਸੂਸ ਕਰ ਰਿਹਾ ਸੀ, ਕਹਿੰਦਾ ਵਾਕਈ ਵਾਈਬ੍ਰੇਸ਼ਨਸ ਮੈਂ ਮਹਿਸੂਸ ਕਰ ਰਿਹਾ। ਨਵੀਨ ਤੱਖਰ ਇੱਕ ਮੁੰਡਾ ਉਸੇ ਟੀਮ 'ਚ ਹੈ, ਕਿ ਸਾਰਾ ਸਾਡੀ ਕੁੜੀ, 3 ਪੰਜਾਬੀ ਇਹ ਬੱਚੇ ਨੇ ਜਿਹੜੇ ਰਿਚ ਕੋਲਮੈਨ ਦੀ ਟੀਮ ਦੇ ਵਿੱਚ ਨੇ। ਅਤੇ ਸਾਡੀ 1.5 ਲੱਖ ਟੋਟਲ ਲੈਂਗਲੀ ਟਾਊਨਸ਼ਿਪ ਦੀ ਆਬਾਦੀ ਆ, ਉਹ 'ਚ 10-12 ਹਜ਼ਾਰ ਸਾਡੀ ਵੋਟ ਹੈ। ਅਤੇ ਹੁਣ ਭਾਈਚਾਰੇ ਨੂੰ ਸਿਆਣਪ ਦੇ ਨਾਲ ਵੋਟਾਂ ਪਾਉਣੀਆਂ ਪੈਣੀਆਂ ਨੇ ਕਿ ਸਾਡਾ ਕੌਂਸਲਰ ਜਿਹੜਾ ਹੈ, ਇਹ ਬੱਚੇ ਜਿਹੜੇ ਲੜ ਰਹੇ ਨੇ, ਤਾਂ ਇਹ ਲੈਂਗਲੀ ਸਿਟੀ ਦੇ ਕੌਂਸਲ ਦੇ ਵਿੱਚ ਜਾ ਕੇ ਬੈਠਣ। ਸੋ ਸੁਖਮਨ ਗਿੱਲ ਨੂੰ ਬਹੁਤ ਬਹੁਤ ਵਧਾਈਆਂ ਅਤੇ ਸ਼ੁਭ ਇਸ਼ਾਵਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਟੂਡੀਓ ਲਿਆ ਕੇ ਸੁਖਮਨ ਗਿੱਲ ਨਾਲ ਗੱਲਬਾਤ ਕਰਾਂਗੇ। ਹੁਣ ਇਕਬਾਲ ਸਿੰਘ ਗਿੱਲ, ਗਾਲਵ ਗਿੱਲ, ਵੀਕਐਂਡ 'ਤੇ ਟੂਰਨਾਮੈਂਟ ਹੋਇਆ ਇੱਕ ਵੱਡਾ ਬੈਲ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ, ਉਸ ਦੇ ਬਾਰੇ ਜਾਣਕਾਰੀ ਦੇਣ ਲਈ ਮੇਰੇ ਨਾਲ ਸ਼ਾਮਲ ਹੈ ਇਕਬਾਲ। ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਤੁਹਾਡਾ ਅਤੇ ਤੁਹਾਡੇ ਲਿਸਨਰ ਦਾ ਮੇਰੇ ਵੱਲੋਂ, ਇਕਬਾਲ ਗਾਲਬ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜੀ ਤਾਂ ਕਰਦਾ ਸੀ ਆਉਣ ਨੂੰ, ਪਰ ਭਰਾ ਸਾਡਾ ਕਮਲਜੀਤ ਸਿੰਘ ਨੀਟੂ ਕੰਗ ਹੈ ਨਹੀਂ ਸੀ, ਫਿਰ ਮਨ ਨਹੀਂ ਕੀਤਾ। ਅਤੇ ਕੱਲ੍ਹ ਦੀ ਉਸ ਜਿਹੜੀ ਇਸ ਫੈਡਰੇਸ਼ਨ ਦਾ ਇਹ ਮੇਰਾ ਖਿਆਲ ਪਹਿਲਾ ਜਾਂ ਦੂਸਰਾ ਟੂਰਨਾਮੈਂਟ ਸੀ ਜੀ।
ਇਹ ਨੈਸ਼ਨਲ ਕਬੱਡੀ ਫੈਡਰੇਸ਼ਨ ਦਾ ਪਹਿਲਾ ਟੂਰਨਾਮੈਂਟ ਜਿਹੜਾ ਸਰੀ ਦੇ ਵੈਲ ਸੈਂਟਰ ਦੇ ਵਿੱਚ ਗਿੱਲ ਸਾਹਿਬ ਹੋਇਆ, ਤੇ ਮੈਂ ਵੀ ਗੈਰ ਹਾਜ਼ਰ ਰਿਹਾ ਇਸ ਖੇਡ ਮੇਲੇ ਦੇ ਵਿੱਚ, ਕਿਉਂਕਿ ਕੱਲ ਸੇਮ ਡੇਟ ਦੇ ਉੱਪਰ BC ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਖੇਡ ਮੇਲਾ ਸੀਗਾ ਜੀ, ਮੈਨੀਟੋਬਾ ਦੇ ਵਿਨੀਪੈਗ ਸ਼ਹਿਰ ਦੇ ਵਿੱਚ। ਅੱਛਾ, ਤੇ ਹੁਣ ਇਹਨਾਂ ਦੀ ਜਾਣਕਾਰੀ ਫਿਰ ਕੀ ਹੈ? ਵਿਨੀਪੈਗ ਦੇ ਵਿੱਚ ਜਿਹੜੇ ਕਬੱਡੀ ਕੱਪ ਹੋਇਆ ਜੀ, ਬਹੁਤ ਵੱਡਾ ਕਬੱਡੀ ਕੱਪ ਹੋਇਆ BC ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ, ਤੇ 6 ਵੱਡੀਆਂ ਟੀਮਾਂ ਖੇਡੀਆਂ ਤੇ ਸਟਾਰ ਪਲੇਅਰ ਖੇਡੇ, ਤੇ ਇਕੱਠ ਗਿੱਲ ਸਾਹਿਬ ਇੰਨਾ ਜ਼ਿਆਦਾ ਸੀਗਾ ਕਿ ਰੰਗਲੇ ਪੰਜਾਬ ਦੇ ਕਿਸੇ ਵੱਡੇ ਕਬੱਡੀ ਕੱਪ ਦਾ, ਜਿਵੇਂ ਕਹਿਵਾਂ ਵੀ ਤਖਤੂਪੁਰਾ ਸਾਹਿਬ ਛਪਾਰ ਦੇ ਮੇਲੇ ਨੂੰ ਇੰਨਾ ਜ਼ਿਆਦਾ ਇਕੱਠ ਸੀ, ਇੰਨੀ ਕਮਿਊਨਿਟੀ ਵੱਡੀ ਗਿਣਤੀ ਦੇ ਵਿੱਚ ਇਸ 13ਵੇਂ ਕਬੱਡੀ ਕੱਪ ਦੇ ਵਿੱਚ ਪੁੱਜੀ। ਵਿਨੀਪੈਗ ਕਬੱਡੀ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਕਬੱਡੀ ਕੱਪ ਹੋਸਟ ਕੀਤਾ ਗਿਆ ਜੀ। ਤੇ ਕਿਹਨੇ ਫਿਰ ਕੱਪ ਜਿੱਤਿਆ? ਬਹੁਤ ਤਕੜੇ ਮੈਚ ਹੋਏ ਗਿੱਲ ਸਾਹਿਬ। ਰਿਚਮੰਡ ਐਬਸਪੋਰਟ ਹਰਜੀਤ ਤਲਵਾਰ ਕਬੱਡੀ ਕਲੱਬ ਦੇ ਪਹਿਲੇ ਮੈਚ ਤੋਂ ਸ਼ੁਰੂਆਤ ਹੋਈ, ਤੇ ਜਿਹਦੇ ਵਿੱਚ ਪਿਛਲਾ ਕਬੱਡੀ ਕੱਪ ਜਿਹੜਾ ਸੀ ਉਹ ਤੀਜਾ ਕਬੱਡੀ ਕੱਪ BC ਯੂਨਾਈਟਿਡ ਕਬੱਡੀ ਫੈਡਰੇਸ਼ਨ ਨੇ ਜਿਹੜਾ ਹੋਸਟ ਕਰ ਰਹੀ ਸੀਗੀ, ਤੇ ਜਿਹਦੇ ਵਿੱਚ ਰਿਚਮੰਡ ਯੂਨਾਈਟਿਡ ਕਬੱਡੀ ਕਲੱਬ ਦੀ ਟੀਮ ਪਹਿਲਾ ਮੈਚ ਜਿੱਤਣ ਦੇ ਵਿੱਚ ਕਾਮਯਾਬ ਰਹੀ। ਫਿਰ ਅਗਲਾ ਮੈਚ ਸ਼ੇਰੇ ਪੰਜਾਬ ਰਾਜਵੀਰ ਰਾਜੂ ਤੇ ਸਰੀ ਸੁਪਰਸਟਾਰ ਕਾਮਾਕਾਟਾ ਮਾਰੂ ਦੀ ਟੀਮ ਦੇ ਵਿਚਕਾਰ ਖੇਡਿਆ ਗਿਆ। ਇਹ ਵੀ ਮੈਚ ਨੈਕ ਟੂ ਨੈਕ ਫਾਈਟ ਰਿਹਾ, ਬਹੁਤ ਘੱਟ ਅੰਤਰ ਸੀ, ਤੇ ਇਹਦੇ ਵਿੱਚੋਂ ਸ਼ੇਰੇ ਪੰਜਾਬ ਰਾਜਵੀਰ ਰਾਜੂ ਦੀ ਕਬੱਡੀ ਕਲੱਬ ਦੀ ਟੀਮ ਜਿਹੜੀ ਜਿੱਤੀ। ਤੀਜਾ ਮੈਚ ਸ਼ਹੀਦ ਭਗਤ ਸਿੰਘ ਕੈਲਗਰੀ ਐਬਸਪੋਰਟ ਦੀਆਂ ਟੀਮਾਂ ਦੇ ਵਿਚਕਾਰ ਹਰਜੀਤ ਤਲਵਾਰ ਕਬੱਡੀ ਕਲੱਬ ਐਬਸਪੋਰਟ ਦੀ ਟੀਮ ਦੇ ਵਿਚਕਾਰ ਜਿਹੜਾ ਖੇਡਿਆ ਗਿਆ। ਇਹਦੇ ਵਿੱਚੋਂ ਸ਼ਹੀਦ ਭਗਤ ਸਿੰਘ ਐਬਸਪੋਰਟ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਜਿਹੜੀ ਬਾਜੀ ਮਾਰ ਗਈ। ਉਸ ਤੋਂ ਬਾਅਦ ਚੌਥਾ ਮੈਚ ਸੰਦੀਪ ਗਲੈਡੀਏਟਰ ਕਬੱਡੀ ਕਲੱਬ ਵੈਨਕੂਵਰ ਤੇ ਸਰੀ ਸੁਪਰਸਟਾਰ ਕਾਮਾਕਾਟਾ ਮਾਰੂ ਦੀ ਟੀਮ ਦੇ ਵਿਚਕਾਰ ਜਿਹੜਾ ਖੇਡਿਆ ਗਿਆ ਜੀ। ਇਹਦੇ ਵਿੱਚੋਂ ਸੰਦੀਪ ਗਲੈਡੀਏਟਰ ਕਬੱਡੀ ਕਲੱਬ ਵੈਨਕੂਵਰ ਦੀ ਟੀਮ ਜਿਹੜੀ ਜੇਤੂ ਰਹੀ ਆ। ਉਦੋਂ ਪੰਜਵਾਂ ਮੈਚ ਫਿਰ ਪਹਿਲਾ ਸੈਮੀਫਾਈਨਲ ਜਿਹੜਾ ਮੈਚ ਹੋਇਆ ਜੀ, ਉਹ ਹੋਇਆ ਸ਼ੇਰੇ ਪੰਜਾਬ ਰਾਜਵੀਰ ਰਾਜੂ ਸ਼ਹੀਦ ਭਗਤ ਸਿੰਘ ਐਬਸਫੋਰਡ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਦੇ ਵਿੱਚ। ਗਿੱਲ ਸਾਹਿਬ ਬਹੁਤ ਜ਼ਬਰਦਸਤ ਟੱਕਰ ਦੇਖਣ ਨੂੰ ਮਿਲੀ। ਬਲਵੀਰ ਦੁੱਲੇ ਵਰਗੇ, ਜਲਾਲਪੁਰ ਦਾ ਪਾਲਾ ਬੇਸ਼ੱਕ ਥੋੜਾ ਇੰਜਰਡ ਸੀ, ਅੱਖ ਤੇ ਸੱਟ ਲੱਗੀ ਸੀ, ਪਰ ਇੱਕ ਵਾਰ ਜਲਾਲਪੁਰ ਦੇ ਪਾਲੇ ਨੇ ਇਸ ਮੈਚ ਦੇ ਵਿੱਚ ਜਿਹੜੇ ਰੁੱਖ ਬਦਲ ਕੇ ਰੱਖ ਦਿੱਤਾ ਜੀ। ਸ਼ਹੀਦ ਭਗਤ ਸਿੰਘ ਐਬਸਫੋਰਡ ਦੀ ਟੀਮ ਦੇ ਵੀ ਕੁਝ ਖਿਡਾਰੀਆਂ ਦੇ ਸੱਟ ਲੱਗੀ ਹੋਣ ਕਰਕੇ ਉਹ ਨਹੀਂ ਖੇਡ ਸਕੇ, ਤਾਂ ਫਿਰ ਵੀ ਇਸ ਟੀਮ ਨੇ ਹੱਦੋਂ ਵੱਧ ਜਿਹੜਾ ਵਧੀਆ ਪ੍ਰਦਰਸ਼ਨ ਕੀਤਾ ਤੇ ਜ਼ਿਆਦਾ ਪ੍ਰਭਾਵਿਤ ਕੀਤਾ ਇਸ ਮੈਚ ਦੇ ਵਿੱਚ। ਮੈਂ ਕਹੂੰਗਾ ਵੀ ਬੱਬੂ ਭਿੰਡਰ ਨੇ ਲਗਾਤਾਰ 3 ਜੱਫੇ ਲਾਏ ਤੇ ਪੂਰੇ ਮੈਚ ਦੇ ਵਿੱਚ 10 ਜੱਫੇ ਲਾ ਕੇ ਉਸ ਨੌਜਵਾਨ ਨੇ ਸ਼ਹੀਦ ਭਗਤ ਸਿੰਘ ਐਬਸਫੋਰਡ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਨੂੰ ਪਹਿਲਾ ਸੈਮੀਫਾਈਨਲ 43 ਤੇ 39 ਅੰਕਾਂ ਦੇ ਨਾਲ ਜਿਤਾ ਕੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰਵਾਇਆ ਜੀ। ਦੂਜੀ ਵਾਰ ਇਸ ਸੀਜ਼ਨ ਦੇ ਵਿੱਚ ਇਹ ਟੀਮ ਜਿਹੜੀ ਫਾਈਨਲ ਖੇਡਣ ਲਈ ਪੁੱਜੀ। ਦੂਜਾ ਸੈਮੀਫਾਈਨਲ ਰਿਚਮੰਡ ਐਬਸਫੋਰਡ ਤੇ ਸੰਦੀਪ ਗਲੈਡੀਏਟਰ ਵੈਨਕੂਵਰ ਕਬੱਡੀ ਕਲੱਬ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਗਿਆ, ਜਿਹਦੇ ਵਿੱਚ ਕਲਸੀਆਂ ਵਾਲੇ ਇੰਦਰਜੀਤ ਫਰਿਆਦ ਦੀ ਗੱਲ ਹੋਈ, ਜੱਗੇ ਦੀ ਗੱਲ ਹੋਈ, ਸਨੀ ਕਲਸੀਆ, ਖੁਸ਼ਦੀਪ ਦੁੱਗਾਵਾਲਾ, ਰਿੰਕੂ ਖਰੈਟੀ ਵਰਗੇ ਮੰਨਾ ਬਾਲਨੌਂ ਦਾ ਇਸ ਖੇਡ ਮੈਦਾਨ ਦੇ ਵਿੱਚ ਖੇਡੇ। ਤੇ ਇਹ ਮੈਚ ਜਿਹੜਾ ਰਿਚਮੰਡ ਐਬਸਫੋਰਡ ਦੀ ਟੀਮ ਵੱਡੇ ਅੰਤਰ ਨਾਲ ਜਿੱਤ ਕੇ ਇਸ ਸੀਜ਼ਨ ਦੇ ਲਗਾਤਾਰ ਦੂਜੇ ਕਬੱਡੀ ਕੱਪ ਦੇ ਫਾਈਨਲ ਦੇ ਵਿੱਚ ਪੁੱਜੀ। ਪਿਛਲੇ ਕਬੱਡੀ ਕੱਪ ਦੀ ਵੀ ਉਹ ਵਿਨਰ ਰਹੀ ਤੇ ਲਗਾਤਾਰ ਦੂਜੇ ਕਬੱਡੀ ਕੱਪ ਦੇ ਵਿੱਚ ਇਹ ਟੀਮ ਜਿਹੜੀ ਪੁੱਜ ਗਈ। ਫਾਈਨਲ ਮੈਚ ਗਿੱਲ ਸਾਹਿਬ ਜੇ ਕਹੀਏ ਵੀ ਇੰਨਾ ਜ਼ਿਆਦਾ ਰਾਜਸੀ ਤੇਲ ਸੱਟਣ ਨੂੰ ਥਾਂ ਨਹੀਂ ਸੀ। 10-15 ਹਜ਼ਾਰ ਦੀ ਗੈਦਰਿੰਗ ਜਿਹੜੀ ਵਿਨੀਪੈਗ ਕਬੱਡੀ ਐਸੋਸੀਏਸ਼ਨ ਦੇ ਇਸ ਕਬੱਡੀ ਕੱਪ ਤੇ ਸੀਗੀ। ਦਰਸ਼ਕ ਇੰਤਜ਼ਾਰ ਕਰ ਰਹੇ ਸੀ ਕਿ ਫਾਈਨਲ ਮੈਚ ਸ਼ੁਰੂ ਹੋਵੇ, ਪਰ ਸੱਟ ਲੱਗੀ ਰਵੀ ਦਿਓਰੇ ਦੇ ਸੱਟ ਲੱਗਣ ਕਰਕੇ ਨਹੀਂ ਖੇਡ ਸਕਿਆ ਸ਼ਹੀਦ ਭਗਤ ਸਿੰਘ ਐਬਸਫੋਰਡ ਤੇ ਫਰੈਂਡਸ ਕੈਲਗਰੀ ਦੀ ਟੀਮ ਦੀ ਤਰਫੋਂ। ਅਰਸ਼ਦੀਪ ਦਬੁਰਜੀ ਦੀ ਘਾਟ ਰੜਕੀ, ਪਰ ਫਾਈਨਲ ਮੈਚ ਦੇ ਵਿੱਚ ਇੱਕ ਵਾਰ ਫਿਰ ਜਿਹੜੀ ਟੱਕਰ ਦੇਖਣ ਨੂੰ ਮਿਲੀ। ਬੇਸ਼ੱਕ ਕੁਝ ਖਿਡਾਰੀਆਂ ਦੇ ਸੱਟਾਂ ਲੱਗਣ ਦੇ ਹੋਣ ਦੇ ਬਾਵਜੂਦ ਵੀ ਇਸ ਟੀਮ ਨੇ ਬਿਹਤਰੀਨ ਪ੍ਰਦਰਸ਼ਨ ਜਿਹੜਾ ਕੀਤਾ। ਸ਼ੀਲੂ ਹਰਿਆਣੇ ਵਾਲਾ ਤੇ ਨਾਲ ਸ਼ੰਕਰ ਸੰਧਮਾ ਕਬੱਡੀ ਦਾ ਜਹਾਜ਼ ਤੇ ਨਾਲ ਗੁਰਦੀਪ ਭੂਰੀ ਛੰਨਾ ਵਾਲਾ, ਉਸ ਨੌਜਵਾਨ ਨੇ ਆਪਣੀ ਖੇਡ ਦੇ ਨਾਲ ਪ੍ਰਭਾਵਿਤ ਕੀਤਾ। ਜਿੱਥੇ ਭੂਰੀ ਨੇ 14 ਕਬੱਡੀਆਂ ਪਾ ਕੇ 10 ਨੰਬਰ ਲਏ, ਰਿੰਕੂ ਖਰੈਟੀ ਨੇ 14 ਕਬੱਡੀਆਂ ਪਾ ਕੇ 10 ਨੰਬਰ ਲਏ ਤੇ ਸ਼ੀਲੂ ਹਰਿਆਣੇ ਨੇ 16 ਟੱਚ ਲੈ ਕੇ 7 ਜੱਫੇ ਲਾਏ ਇਸ ਮੈਚ ਦੇ ਵਿੱਚ। ਤੇ ਪਰ ਬੇਸ਼ੱਕ ਰਿਚਮੰਡ ਐਬਸਫੋਰਡ ਦੀ ਟੀਮ ਇਸ ਖੇਡ ਮੇਲੇ ਨੂੰ ਜਿੱਤਣ ਦੇ ਵਿੱਚ
ਕਾਮਯਾਬ ਰਹੀ। ਪਰ ਗਿੱਲ ਸਾਹਿਬ ਜਿਸ ਤਰ੍ਹਾਂ ਲੱਗ ਰਿਹਾ ਸੀ ਵੀ ਬਹੁਤ ਖਿਡਾਰੀਆਂ ਦੇ ਸੱਟ ਲੱਗਣ ਦੇ ਕਾਰਨ ਜਿਹੜੀ ਟੀਮ ਅੱਧੀ ਮਹਿਸੂਸ ਕਰ ਰਹੀ ਸੀਗੀ ਸ਼ਹੀਦ ਭਗਤ ਸਿੰਘ ਫਰੈਂਡਸ ਕਲੱਬ ਕੈਲਗਰੀ ਦੀ ਟੀਮ, ਪਰ ਫਿਰ ਵੀ ਉਹਨੇ ਜਿਹੜੀ ਲਾਸਟ ਵਾਲੀ ਕਬੱਡੀ ਤੱਕ ਜੇ ਕਹੀਏ ਵੀ ਦੰਦਾਂ ਥੱਲੇ ਜੀਭ ਲੈ ਕੇ ਲੋਕਾਂ ਨੇ ਇਹ ਖੇਡ ਮੁਕਾਬਲੇ ਦੇਖੇ। ਤੇ ਇਸ ਖੇਡ ਮੁਕਾਬਲੇ ਦੇ ਵਿੱਚ ਜਿਹੜੀ ਰਿਚਮੰਡ ਐਬਸਪੋਰਟ ਦੀ ਟੀਮ 35.5 ਤੇ ਸ਼ਹੀਦ ਭਗਤ ਸਿੰਘ ਤੇ ਐਬਸਪੋਰਟ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਦੇ ਅੰਕ ਰਹੇ 32। 2.5 ਨੰਬਰਾਂ ਦੇ ਨਾਲ ਇਹ ਖੇਡ ਮੇਲੇ ਦੇ ਵਿੱਚ ਰਿਚਮੰਡ ਐਬਸਪੋਰਟ ਦੀ ਟੀਮ ਦੂਜੀ ਵਾਰ ਕਬੱਡੀ ਕੱਪ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਪਰ ਦਰਸ਼ਕਾਂ ਦਾ ਦਿਲ ਜਿੱਤਿਆ ਕਬੱਡੀ ਖਿਡਾਰੀਆਂ ਨੇ, ਆਪ ਮੁਹਾਰੇ ਤਾੜੀਆਂ ਮਾਰੀਆਂ, ਤੀਆਂ ਦਾ ਮੇਲਾ ਲੱਗਿਆ, ਪਰਿਵਾਰ ਪੁੱਜੇ ਇਸ ਫੰਕਸ਼ਨ ਦੇ ਵਿੱਚ। ਤੇ ਵਿਨੀਪੈਗ ਕਬੱਡੀ ਐਸੋਸੀਏਸ਼ਨ ਜਿਹੜੀ ਉਹ ਵਧਾਈ ਦੀ ਹੱਕਦਾਰ ਰਹੀ। ਇੱਕ ਬਹੁਤ ਸਾਫ਼ ਸੁਥਰਾ ਤੇ ਬੜੀ ਨਿਮਰਤਾ ਨਾਲ ਬਿਨਾਂ ਨਿਰਵਿਘਨ ਖੇਡ ਮੇਲਾ ਜਿਹੜਾ ਸਮਾਪਤ ਹੋਇਆ ਜੀ। ਬਹੁਤ ਵਧੀਆ। ਸੋ ਫਿਰ ਇੱਥੇ ਦੀ ਜਿਹੜੀ ਆਪਣੇ ਸਰੀ ਦੇ ਵਿੱਚ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਥੱਲੇ ਹੋਇਆ ਉਹਦੀ ਜਾਣਕਾਰੀ ਹੈ ਕੋਈ? ਮੇਰੇ ਖਿਆਲ ਯੰਗ ਵਾਲੇ ਜਿੱਤੇ ਨੇ ਇੱਥੇ। ਹਾਂਜੀ, ਉਸ ਖੇਡ ਮੇਲੇ ਦੇ ਵਿੱਚ ਚੋਲਾ ਸਾਹਿਬ ਦਾ ਅਰਸ਼ ਜਿਹੜਾ ਵੈਸਟ ਰਿਹਾ ਤੇ ਅੰਬਾ ਸੁਰ ਸਿੰਘ ਵਾਲਾ ਜਿਹੜਾ ਨੌਜਵਾਨ ਆ, ਬਹੁਤ ਸਿਰੇ ਦਾ ਰੇਡਰ, ਬਹੁਤ ਸਿਰੇ ਦਾ ਨੌਜਵਾਨ ਉਹ ਰੇਡਰ ਆ ਜੀ, ਉਹ ਵੈਸਟ ਧਾਵੀ ਰਹੇ ਆ। ਤੇ ਜੰਗ ਦੀ ਟੀਮ ਜਿਹੜੀ ਇਸ ਖੇਡ ਮੇਲੇ ਨੂੰ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਨੈਸ਼ਨਲ ਕਬੱਡੀ ਐਸੋਸੀਏਸ਼ਨ ਦਾ ਇਹ ਪਹਿਲਾ ਮੇਲਾ BC ਦੇ ਵਿੱਚ ਸੀਗਾ ਜੀ। ਸੋ ਅਗਲੇ ਟੂਰਨਾਮੈਂਟ ਜਿਹੜੇ ਨੇ ਇਕਬਾਲ ਕਿਹੜੇ ਨੇ ਜੀ? ਵੱਖ-ਵੱਖ ਫੈਡਰੇਸ਼ਨਾਂ ਦੇ ਵੱਖ-ਵੱਖ ਟੂਰਨਾਮੈਂਟ ਹੋ ਰਿਹਾ ਜੀ। 3 ਤਰੀਕ ਜਿਹੜੀ ਮੀਂਹ ਪੈਣ ਕਾਰਨ ਕੈਲਗਰੀ ਦਾ ਕਬੱਡੀ ਕੱਪ ਜਿਹੜਾ ਕੈਂਸਲ ਹੋ ਗਿਆ ਸੀ, ਉਹ 3 ਤਰੀਕ ਜਿਹੜੀ BC ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਜਿਹੜੇ ਮੈਚ ਹੋਣੇ ਆ ਉਹ ਕੈਲਗਰੀ ਦੇ ਵਿੱਚ ਹੋਣੇ ਆ। ਤੇ ਨੈਸ਼ਨਲ ਕਬੱਡੀ ਐਸੋਸੀਏਸ਼ਨ ਦੇ ਮੈਚ ਜਿਹੜੇ ਉਹ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਦੇ ਵਿੱਚ ਅਲਬਰਟਾ ਪੰਜਾਬੀ ਸਪੋਰਟਸ ਕਬੱਡੀ ਕਲੱਬ ਹੋਸਟ ਕਰੇਗੀ। 4 ਤਰੀਕ ਜਿਹੜਾ 4 ਤਰੀਕ ਸਿੱਖ ਯੂਥ ਫੈਸਟੀਵਲ ਜਿਹੜਾ ਸਿੱਖ ਸਪੋਰਟਸ ਫੈਸਟੀਵਲ ਹੋ ਰਿਹਾ ਸਰੀ ਦੇ ਗੁਰੂ ਘਰ ਦੇ ਵਿੱਚ 3 ਤੇ 4 ਤਰੀਕ ਜਿਹੜੀ ਇਸ ਖੇਡ ਮੇਲੇ ਦੀ ਹੋਣੀ ਹੈ, ਜਿੱਥੇ ਵੇਟ ਲਿਫਟਿੰਗ, ਕੁਸ਼ਤੀ, ਕਬੱਡੀ ਹਰ ਇੱਕ ਖੇਡ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੇਗੀ। ਤੇ ਇਸ ਖੇਡ ਮੇਲੇ ਦੇ ਵਿੱਚ ਵੀ 4 ਤਰੀਕ ਜਿਹੜੇ ਕਬੱਡੀ ਦੇ ਜੋਹਰ ਆਪਾਂ ਨੂੰ ਦੇਖਣ ਨੂੰ ਮਿਲਣਗੇ। ਸੋ 4 ਨੂੰ ਹੀ ਫਿਰ ਸਾਰੇ ਕਬੱਡੀ ਦੇ ਟੂਰਨਾਮੈਂਟ ਹੋਣੇ, ਕਿਉਂਕਿ 3 ਨੂੰ ਤਾਂ ਅਲਬਰਟਾ 'ਚ ਨੇ ਦੋਨੇ ਫੈਡਰੇਸ਼ਨਾਂ। ਹਾਂਜੀ ਹਾਂਜੀ, 4 ਨੂੰ ਕਬੱਡੀ ਦੇ ਮੈਚ ਹੋਣਗੇ ਜੀ। ਧੰਨਵਾਦ ਇਕਬਾਲ, ਧੰਨਵਾਦ, ਬਹੁਤ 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 ਧੰਨਵਾਦ ਗਿੱਲ ਸਾਹਿਬ, ਤੁਸੀਂ ਸਮਾਂ ਦਿੱਤਾ। ਤੇ ਇਸੇ ਤਰ੍ਹਾਂ ਸਮੇਂ-ਸਮੇਂ ਤੇ ਆਪਾਂ ਤੁਹਾਡੇ ਸ਼ੋਅ ਦੇ ਵਿੱਚ ਸਮੇਂ-ਸਮੇਂ ਤੇ ਖੇਡ ਕਬੱਡੀ ਦੀ ਜਾਣਕਾਰੀ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਬਾਲ ਸਿੰਘ ਗਿੱਲ ਗਾਲਬ ਮੁੰਡਾ ਸਾਡਾ ਪੂਰਾ ਕਾਇਮ ਆ ਤੇ ਬਹੁਤ ਵਧੀਆ ਕਮੈਂਟਰੀ ਕਰਦਾ। ਹੁਣ 3 ਨੂੰ ਦੋਨੇ ਫੈਡਰੇਸ਼ਨਾਂ ਅਲਬਰਟਾ ਦੇ ਵਿੱਚ ਨੇ। ਵਧੀਆ ਹੁੰਦਾ ਵੀ ਇੱਕ ਫੈਡਰੇਸ਼ਨ 3 ਨੂੰ ਸਰੀ ਗੁਰਦੁਆਰਾ ਸਾਹਿਬ ਦੀ ਜਿਹੜੀ ਸਿੱਖ ਯੂਥ ਦੇ ਵਿੱਚ 3 ਨੂੰ ਖੇਡ ਲੈਂਦੀ ਤੇ ਦੂਜੀ 4 ਨੂੰ। ਫਿਰ ਉਸ ਦਿਨ ਜਾਂ ਸਵੇਰੇ ਸ਼ੁਰੂ ਕਰਨੇ ਪੈਣੇ, ਸਵੇਰੇ ਕਿੱਥੇ 3 ਨੂੰ ਆਥਣੇ ਉੱਥੇ ਖੇਲ ਕੇ ਸਵੇਰੇ ਕਿੰਨਾ ਕੁ ਜਾਂ 3 ਰਾਤ ਨੂੰ ਚੜ੍ਹ ਕੇ ਆਉਣ। 4 ਨੂੰ ਫਿਰ ਸਾਰਾ ਦਿਨ ਇਹ ਜਿਹੜੇ ਨੇ ਮੈਚ ਹੋਣਗੇ, ਸੰਦੇਹਾਂ ਜੇ ਸ਼ੁਰੂ ਹੋਣ ਤਾਂ ਨਿਭਣਗੇ। ਪਰ ਫਿਰ ਵੀ 3 ਤੇ 4 ਦਾ ਟੂਰਨਾਮੈਂਟ ਬਹੁਤ ਤਕੜਾ ਜਿਹੜਾ ਸਿੱਖ ਯੂਥ ਵੱਲੋਂ ਹੋ ਰਿਹਾ ਸਰੀ 'ਚ ਗੁਰੂ ਨਾਨਕ ਸਿੰਘ ਗੁਰਦੁਆਰਾ ਸਾਹਿਬ ਸਰੀ ਡੈਲਟਾ ਦੀਆਂ ਗਰਾਊਂਡਾਂ ਦੇ ਵਿੱਚ। ਨਾਸਾ 50 ਵਰ੍ਹਿਆਂ ਬਾਅਦ 1972 ਤੋਂ ਬਾਅਦ ਚੰਦ ਵੱਲ ਨੂੰ ਫੇਰ ਜਿਹੜਾ ਉਹ ਮੂੰਹ ਕਰੀ ਬੈਠਾ। ਐਟਮਸ 1 ਇੱਕ ਲਾਂਚ ਕਰਨਾ ਸੀ ਰਾਕਟ, ਉਹਦੇ ਨਾਲ ਅਪੋਲੋ ਤੋਂ ਬਾਅਦ ਇਹ 322 ਫੁੱਟ ਦਾ 2 ਸਟੇਜ ਵਾਲਾ ਸਪੇਸ ਲਾਂਚ ਸਿਸਟਮ ਹੈ। ਅਤੇ ਇਹ ਰਾਕਟ ਦੇ ਉੱਪਰ ਓਰੀਅਨ ਕ੍ਰਿਊ ਕੈਪਸੂਲ ਜਿਹੜਾ ਹੈ ਉਹਦੇ 'ਚ ਹਲੇ ਕਿਸੇ ਨੇ ਵਿਗਿਆਨੀ ਨੇ ਨਹੀਂ ਜਾਣਾ। ਜਿਵੇਂ ਡਰੈਗਨ ਕ੍ਰਿਊ ਜਿਹੜਾ ਕੈਪਸੂਲ ਸੀ SpaceX ਦਾ, ਪਹਿਲਾਂ ਇਕੱਲਾ ਹੀ ਜਾਏਗਾ, ਪਰ ਉਸ ਨੂੰ ਆਖਰੀ ਸਮੇਂ ਜਿਹੜਾ ਉਹ ਰੋਕ ਦਿੱਤਾ ਗਿਆ ਜਦ ਉਹਨੂੰ ਫਿਊਲਿੰਗ ਕਰਨ ਲੱਗੇ ਸੀ। ਤਾਂ ਇਹ ਜਿਹੜਾ ਹੁਣ ਇਸ ਨੂੰ ਸ਼ੁੱਕਰਵਾਰ ਨੂੰ ਭੇਜਿਆ ਜਾਏਗਾ ਅਤੇ ਮੁੜ ਕੇ ਆ ਕੇ ਇਸ ਨੇ ਦੁਬਾਰਾ ਸਪਲੈਸ਼ ਆਊਟ ਹੋਣਾ ਹੈ। ਇਸ ਨੂੰ ਪੈਸੀਫਿਕ ਓਸ਼ਨ 'ਚ ਉਹਨਾਂ ਨੇ ਸੁੱਟਣਾ। ਇਸ ਨੇ ਚੰਦਰਮਾ ਦੇ ਗੇੜੇ ਕੱਢਣੇ ਆ ਅਤੇ ਉਸ ਤੋਂ ਬਾਅਦ ਫਿਰ 2024 ਜਾਂ 25 ਦੇ ਵਿੱਚ ਇਹਦੇ ਵਿੱਚ ਵਿਗਿਆਨੀ ਜਾਣਗੇ।
ਸੋ ਇਸ ਬ੍ਰਹਿਮੰਡ ਨੂੰ ਦੀ ਸਾਡੇ ਬ੍ਰਹਿਮੰਡ ਦੀ ਗੱਲ, ਇਸ ਬ੍ਰਹਿਮੰਡ ਨੂੰ ਜਾਣਨ ਦੀ ਗੱਲ ਪਿਛਲੇ ਹਫ਼ਤੇ ਸ਼ੁਰੂ ਕੀਤੀ ਸੀ ਡਾਕਟਰ ਸਤਵੀਰ ਸਿੰਘ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਲੈਕਟ੍ਰੋਨਿਕਸ ਦੇ ਪ੍ਰੋਫੈਸਰ ਨੇ। ਵਾਇਰਲ ਫੀਵਰ ਹੈ, ਥੋੜ੍ਹਾ ਜਿਹਾ ਢਿੱਲੇ ਸਨ, ਆਵਾਜ਼ ਕਲੀਅਰ ਨਹੀਂ ਸੀ। ਮੈਂ ਕਿਹਾ ਰਹਿਣ ਦਿਓ ਤੁਸੀਂ, ਅਗਲੇ ਹਫ਼ਤੇ ਸਹੀ, ਅਗਲੇ ਟਿਊਜ਼ਡੇ ਉਹਨਾਂ ਨਾਲ ਦੁਬਾਰਾ ਸ਼ਾਮਲ ਕਰਾਂਗੇ। ਹੁਣ ਇਸ ਪਸਾਰੇ ਨੂੰ ਲੱਭਣ ਦੇ ਲਈ ਬਹੁਤ ਕੁਝ ਚੱਲ ਰਿਹਾ, ਦਿਨ ਰਾਤ। ਟੈਨਿਸ ਦੇ ਗਰਾਊਂਡ ਜਿੱਡੀਆਂ ਟੈਲੀਸਕੋਪਸ ਜਿਹੜੀਆਂ ਨੇ ਮੂੰਹ ਉੱਪਰ ਨੂੰ ਕਰਕੇ ਰਾਤਾਂ ਨੂੰ ਉਹਨੂੰ ਵੇਖਦੇ ਰਹਿੰਦੇ ਨੇ, ਕੀ ਹੋ ਰਿਹਾ ਕਿੱਥੇ। ਅਤੇ ਹੁਣ ਜਦ ਦੀ ਜੇਮਸ ਵੈਬ ਇਹ ਦੂਰਬੀਨ ਭੇਜੀ ਹੈ, ਇਹ ਬਹੁਤ ਸ਼ਕਤੀਸ਼ਾਲੀ ਹੈ ਅਤੇ ਰੁਪਈਆਂ 'ਚ 75,000 ਕਰੋੜ ਰੁਪਈਆ ਅਤੇ 25 ਸਾਲ ਲੱਗੇ ਨੇ। ਹਬਲ ਪਹਿਲਾਂ ਹੈ, ਇਹ ਸਿਰਫ ਅਤੇ ਸਿਰਫ ਇਹ ਕੀ ਨੇ, ਇਹ ਸਿਰਫ ਯੂਨੀਵਰਸ ਨੂੰ ਵੇਖਣ ਦੇ ਲਈ ਕਿ ਹੈ ਕੀ ਉੱਥੇ, ਬ੍ਰਹਿਮੰਡ ਦੀ ਉਮਰ, ਫੈਲਣ ਦੀ ਗਤੀ, ਇਹਦੇ ਵਿੱਚ ਆਕਾਸ਼ ਗੰਗਾ ਜਿਹੜੀਆਂ ਗਲੈਕਸੀਆਂ ਨੇ, ਇਹ ਤਾਰਿਆਂ ਦੀ ਗੱਲ, ਬਲੈਕ ਹੋਲ ਕੀ ਨੇ ਜਿਹਦੇ 'ਚ ਗਰਕ ਰਿਹਾ ਸਾਰਾ ਕੁਛ, ਅਤੇ ਹੋਰ ਧਰਤੀਆਂ। ਇਹਦੇ ਬਾਰੇ ਗੱਲ ਜਿਹੜੀ ਇਸ ਨੂੰ ਲੱਭਣ ਦਾ ਯਤਨ ਹੋ ਰਿਹਾ। ਹਬਲ ਨਾਲੋਂ ਜੇਮਸ ਵੈਬ ਜਿਹੜੀ ਹੈ 100 ਗੁਣਾ ਵੱਧ ਸ਼ਕਤੀਸ਼ਾਲੀ ਹੈ। ਇਹ ਹਬਲ ਜਿਹੜੀ ਹੈ ਸਿਰਫ ਦਿਖਣਯੋਗ ਰੋਸ਼ਨੀ ਸੀ, ਜਿਹੜੀ ਅਲਟਰਾਵਾਇਲਟ ਰੋਸ਼ਨੀ ਨੂੰ ਵੀ ਪਛਾਣਦੀ ਸੀ। ਜੇਮਸ ਵੈਬ ਆ ਇਨਫਰਾਰੈਡ ਨੂੰ ਵੀ ਪਛਾਣਦੀ ਹੈ। ਇਹਦੀ ਵੱਡੀ ਖਾਸੀਅਤ ਇਹ ਹੈ, ਇਹੀ ਰੇਂਜ ਦਾ ਭੇਦ ਹੈ ਇਹਦਾ। ਇਹ ਕਾਲਸ ਦੇ ਵਿੱਚ ਜਿੱਥੇ ਰੋਸ਼ਨੀ ਨਹੀਂ, ਅਤੇ ਉੱਥੋਂ ਵੀ ਇਹ ਰੇਜ਼ ਦੇ ਨਾਲ, ਅਤੇ ਇਸ ਦੇ ਅਲੱਗ-ਅਲੱਗ ਜਿਹੜੀਆਂ ਬ੍ਰਹਿਮੰਡ 'ਚੋਂ ਨਿਕਲਦੀਆਂ ਰੋਸ਼ਨੀਆਂ, ਇਹਦੇ ਨੂੰ ਫਿਰ ਉਸ ਨੂੰ ਉਹ ਰੋਸ਼ਨੀਆਂ ਦੇ ਆਧਾਰ 'ਤੇ ਉਹ ਫੋਟੋਆਂ ਜਿਹੜੀਆਂ ਕੈਚ ਕਰਦੀ ਆ। ਇਸ ਨੂੰ ਭੇਜਣ ਦਾ ਤੁਹਾਨੂੰ ਪਤਾ, ਪਿਛਲੇ ਦਸੰਬਰ ਦੇ ਵਿੱਚ ਇਸ ਨੂੰ ਭੇਜਿਆ। ਹੁਣ ਇਹ ਆਪਣੀ ਜਗ੍ਹਾ 'ਤੇ ਆ, 15 ਲੱਖ ਧਰਤੀ ਤੋਂ ਦੂਰ ਕਿਲੋਮੀਟਰ ਉਸ ਪੁਆਇੰਟ 'ਤੇ ਆ। ਅਤੇ ਇਹਨੇ ਧਰਤੀ ਤੋਂ ਚੰਦ ਦੇ ਫਾਸਲੇ ਨਾਲੋਂ 4 ਗੁਣਾ, ਇਹ ਜਿਹੜਾ 4.25 ਲੱਖ ਹੈ ਧਰਤੀ ਤੋਂ ਚੰਦ, ਅਤੇ ਹਬਲ ਸਿਰਫ 540 ਕਿਲੋਮੀਟਰ ਉੱਪਰ ਹੈ, 3 ਗੁਣਾ ਉੱਪਰ ਹੈ। ਅਤੇ ਇਸ ਨੇ ਧਰਤੀ ਦੇ ਨਾਲ ਹੀ ਸੂਰਜ ਦੇ ਆਲੇ ਦੁਆਲੇ ਘੁੰਮਣਾ, ਅਤੇ ਇਹ ਧਰਤੀ ਦੇ ਆਲੇ ਦੁਆਲੇ ਨਹੀਂ ਘੁੰਮਣਾ, ਇਹਨੇ ਧਰਤੀ ਦੇ ਅਲੋਂਗ ਹੀ ਘੁੰਮਣਾ ਹੈ ਸੂਰਜ ਦੇ ਆਲੇ ਦੁਆਲੇ। ਅਤੇ ਫਿਰ ਇਸ ਨੇ ਜਿਵੇਂ ਜੁਲਾਈ ਦੇ ਵਿੱਚ ਪਹਿਲੀਆਂ ਪਿਕਚਰਾਂ ਜਿਹੜੀਆਂ ਭੇਜੀਆਂ ਸੀ, ਉਸ 'ਤੇ ਹੈਰਾਨੀ ਦੀ ਕਹਾਣੀ ਇਹ ਆ ਕਿ ਜਿਹੜੀਆਂ ਉਹ ਫੋਟੋਆਂ ਭੇਜੀਆਂ ਨੇ ਇਸ ਨੇ, ਉਹ ਬਹੁਤ ਕੁਝ ਦਿਖਾ ਰਹੀਆਂ ਨੇ, ਅਨੰਤ ਹੈ। ਕੱਲ੍ਹ ਜਦ ਮੈਂ ਇੱਥੇ ਇਹਦੇ ਬਾਰੇ ਕੁਛ ਕੋਸ਼ਿਸ਼ ਕਰ ਰਿਹਾ ਸਾਂ, ਕੀ ਕਰਨੀ ਹੈ ਕੋਸ਼ਿਸ਼, ਇਹ ਤਾਂ ਤੁਹਾਡੇ ਦਿਮਾਗ 'ਚ ਕੋਈ ਗੱਲ ਆ ਗਈ। ਯੂਨੀਵਰਸ ਨੂੰ ਵੀ, ਇਸ ਬ੍ਰਹਿਮੰਡ ਨੂੰ ਵੀ ਅਨੰਤ, ਆਪਾਂ ਤਾਂ ਇਸੇ ਬ੍ਰਹਿਮੰਡ ਦੇ ਵਿੱਚ ਜਿਹੜੇ ਖਰਬਾਂ ਪ੍ਰਕਾਸ਼ ਵਰ੍ਹੇ ਦੂਰ, ਜਿਹੜੀ 14.25 ਬਿਲੀਅਨ ਸਾਲ ਪਹਿਲਾਂ ਇਸ ਦੀ ਹੋਂਦ, ਬਿਗ ਬੈਂਗ, ਅਤੇ ਉੱਥੋਂ ਦੀ ਰੋਸ਼ਨੀ ਚੱਲੀ ਹੋਈ, ਜਿਹੜੀ ਹੁਣ ਇਹ ਵੀ ਗੱਲ ਚੱਲ ਰਹੀ ਆ ਵੀ ਮਲਟੀਪਲ ਯੂਨੀਵਰਸ ਨੇ ਉਸੇ ਤਰ੍ਹਾਂ ਹੀ ਸ਼ੇਪ ਦੇ ਵਿੱਚ, ਜਿਵੇਂ ਆਪਣਾ ਸੂਰਜ ਦੇ ਆਲੇ ਦੁਆਲੇ ਸਾਡੇ ਗ੍ਰਹਿ, ਸਾਡਾ ਸੌਰ ਮੰਡਲ, ਸੂਰਜ, ਫਿਰ ਗਲੈਕਸੀ ਦੇ ਵਿੱਚ ਸਾਡੀ ਆਕਾਸ਼ ਗੰਗਾ 'ਚ ਸਾਰੀ ਗਲੈਕਸੀ ਘੁੰਮ ਰਹੀ ਹੈ। ਸੌਰ ਮੰਡਲ ਦੇ ਰਾਹੀਂ ਅਸੀਂ ਆਪਣੇ ਸੂਰਜ ਦੇ ਆਲੇ ਦੁਆਲੇ ਪਰਿਕਰਮਾ ਕਰਦੇ, ਆਪਣੇ ਧੁਰੇ 'ਤੇ ਵੀ ਸਾਡੇ ਗ੍ਰਹਿ ਘੁੰਮ ਰਹੇ ਨੇ, ਬਾਕੀ ਸੂਰਜ ਦੇ ਦੁਆਲੇ ਵੀ ਘੁੰਮ ਰਹੇ ਨੇ। ਸੂਰਜ ਗਲੈਕਸੀ ਦੇ ਵਿੱਚ ਉਸ ਬਲੈਕ ਹੋਲ ਦੇ ਆਲੇ ਦੁਆਲੇ ਘੁੰਮ ਰਿਹਾ ਹੈ। ਅਰਬਾਂ ਹੀ ਤਾਰੇ ਗਲੈਕਸੀ 'ਚ, ਅਤੇ ਅਰਬਾਂ ਹੀ ਗਲੈਕਸੀਆਂ। ਇਸ ਗੱਲ 'ਤੇ ਜਿਹੜੇ ਖਗੋਲ ਵਿਗਿਆਨੀ ਦਿਨ ਰਾਤ ਜਿਹੜਾ ਇਸ 'ਤੇ ਲੱਗੇ ਹੋਏ ਨੇ,
ਇਹ ਖਾਸ ਜਗ੍ਹਾ 'ਤੇ ਇਸ ਨੂੰ ਤਾਂ ਰੱਖਿਆ, ਸੂਰਜ ਦੀ ਨਾ ਧਰਤੀ ਦੀ ਨਾ ਚੰਦ ਦੀ ਗਰਮੀ ਨਹੀਂ ਇਹਦੇ 'ਤੇ ਪੈਂਦੀ। ਇਸ ਨੂੰ ਗਰਮੈਸ਼ ਤੋਂ ਬਚਾਉਣ ਲਈ ਇਸ ਨੂੰ ਉਸ ਜਗ੍ਹਾ 'ਤੇ ਰੱਖਿਆ ਗਿਆ। ਬ੍ਰਹਿਮੰਡ ਦੀਆਂ ਸਭ ਤੋਂ ਦੂਰ ਉਹਨਾਂ ਆਕਾਸ਼ ਤੇ ਜਿਸ ਦੇ ਬਾਰੇ ਹਲੇ ਤੱਕ ਅਸੀਂ ਤਾਂ ਆਪਣੇ ਸੌਰ ਮੰਡਲ ਕੀ ਅਸੀਂ ਤਾਂ ਆਪਣੇ ਗ੍ਰਹਿ ਤੋਂ ਬਿਨਾਂ ਚੰਦ 'ਤੇ ਹੀ ਜਾ ਕੇ ਆਏ ਹਾਂ। ਹੁਣ ਮੰਗਲ ਵੱਲ ਨੂੰ ਤਿਆਰੀਆਂ ਨੇ, ਆਉਣ ਵਾਲੇ 20-25 ਸਾਲਾਂ 'ਚ ਮੰਗਲ 'ਤੇ ਕਲੋਨੀਆਂ ਦੀ ਗੱਲ ਚੱਲ ਰਹੀ ਹੈ। ਹੁਣ ਜਿਹੜੀ ਗੱਲ ਵੱਡੀ ਜਾਣ ਵੇਲੇ ਡੈਥ ਤੋਂ ਪਹਿਲਾਂ ਸਟੀਫਨ ਹਾਕਿੰਗ ਕਹਿ ਗਏ, ਉਹ ਕਹਿੰਦੇ ਬਈ ਇਸ ਧਰਤੀ ਤੋਂ ਜਿੱਥੇ ਆਪਾਂ ਰਹਿ ਰਹੇ ਹਾਂ, ਤੁਹਾਨੂੰ ਪਤਾ ਹੈ ਕਿ ਇੰਗਲੈਂਡ ਦੇ ਇਹ ਖਗੋਲ ਵਿਗਿਆਨੀ, ਬਹੁਤ ਕੁਝ ਭੌਤਿਕ ਵਿਗਿਆਨ ਦੇ ਸੰਸਾਰ ਪ੍ਰਸਿੱਧ ਵਿਗਿਆਨੀ ਸੀ, 76 ਸਾਲ ਦੀ ਉਮਰ 'ਚ ਉਹ ਅਲਵਿਦਾ ਕਹਿ ਗਏ। ਪੂਰੇ ਡਿਸੇਬਲ, ਚੇਅਰ 'ਤੇ ਕੁਰਸੀ 'ਤੇ ਖਾਸ ਬਹਿੰਦੇ, ਪਤਾ ਨਹੀਂ ਉਹ ਸਿਸਟਮ ਜਿਹੜਾ ਉਹ ਸੋਚਦੇ, ਕੰਪਿਊਟਰ 'ਤੇ ਛਪਦਾ, ਕੰਪਿਊਟਰ 'ਤੇ ਲੋਕ ਵੇਖਦੇ। ਉਹ ਕਹਿੰਦੇ ਇਹ ਪਲੈਨਟ ਹੈ ਜਿਹੜੀ ਧਰਤੀ ਹੈ, ਇਹਦੇ ਤੋਂ 100 ਸਾਲਾਂ ਦੇ ਵਿੱਚ ਆਉਣ ਵਾਲਿਆਂ 'ਚ ਹੋਂਦ ਬਚਾਉਣ ਲਈ ਹਿਊਮਨ ਬੀਇੰਗ ਨੂੰ ਕੋਈ ਦੂਜੇ ਗ੍ਰਹਿ ਦੀ ਤਿਆਰੀ ਕਰਨੀ ਪੈਣੀ ਹੈ। ਇਹ ਇਨਵੇਡ ਹੋ ਜਾਣਾ। ਉਹਨਾਂ ਦਾ ਇਹ ਸੀ ਕਿ ਏਲੀਅਨਸ ਸਾਡੀ ਧਰਤੀ ਤੋਂ ਦੂਜੇ ਗ੍ਰਹਿ 'ਚ ਰਹਿਣ ਵਾਲੇ ਲੋਕ ਇਹਨੂੰ ਇਨਵੇਡ ਕਰਨਗੇ ਇੱਕ ਦਿਨ। ਹੁਣ ਜਿਹੜਾ ਕੋਈ ਸੁਣ ਰਿਹਾ, ਮਤਲਬ 20 ਕੁ ਵਰ੍ਹਿਆਂ ਦਾ, ਜੇ ਕੋਈ ਘੱਟ ਤੋਂ ਘੱਟ ਵੀ ਹੋਵੇ, ਉਹਨੇ ਤਾਂ ਇਹ ਵੇਖਣਾ ਨਹੀਂ, ਸਾਡਾ ਤਾਂ ਮਤਲਬ ਹੀ ਨਹੀਂ। ਸਾਡੇ ਤੋਂ ਪਹਿਲਾਂ ਬਜ਼ੁਰਗ ਬੈਠੇ ਨੇ ਅਤੇ ਬਹੁਤ ਕੁਝ ਉਹ ਕਹਿ ਕੇ ਗਏ ਨੇ। ਸੋ ਬ੍ਰਹਿਮੰਡ ਦੀ ਇਸ ਪਸਾਰੇ ਨੂੰ ਵੇਖਣ ਵਾਲੀ ਜਿਹੜੀ ਅੱਖ ਹੈ ਇਸ ਜੇਮਸ ਵੈਬ ਦੇ ਆਲੇ ਦੁਆਲੇ, ਇਹ ਹੁਣ ਕਹਾਣੀ ਕੀ ਹੈ? ਇਹਨੂੰ ਰੋਕਿਆ, ਇਹਨੂੰ ਰੋਜ਼ਮਰਾ ਦੀਆਂ ਗਿਣਤੀਆਂ ਮਿਣਤੀਆਂ ਜਿਹੜੀਆਂ ਨੇ, ਹੁਣ ਇਹਦਾ ਪੈਮਾਨਾ ਜਿਵੇਂ ਪਿਛਲੀ ਵਾਰ ਦੱਸਿਆ ਰੋਸ਼ਨੀ ਦੀ ਸਪੀਡ ਹੈ, ਉਹ ਸਪੀਡ 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਜਾਂਦੀ ਹੈ। ਲਾਈਟ ਦੀ ਇੰਨੀ ਸਪੀਡ ਹੋਣ ਦੇ ਬਾਵਜੂਦ ਵੀ ਪੁਲਾੜ ਦੀਆਂ ਜਿਹੜੀਆਂ ਦੂਰੀਆਂ ਨਾਪਣ ਵਾਸਤੇ ਇੰਨਾ ਕਾਫੀ ਨਹੀਂ ਹੈ। ਇਹਦਾ ਬੜਾ ਇੱਕ ਗਜ ਬਣਾ, ਜਿਹਨੂੰ ਰੋਸ਼ਨੀ ਸਾਲ ਕਹਿੰਦੇ ਨੇ, ਲਾਈਟ ਈਅਰ ਕਹਿੰਦੇ ਨੇ। ਇੱਕ ਸਾਲ 'ਚ 3 ਲੱਖ ਕਿਲੋਮੀਟਰ ਇੱਕ ਸੈਕਿੰਡ ਦੇ ਵਿੱਚ ਤੈਅ ਕਰਨ ਵਾਲੀ ਇਹ ਰੋਸ਼ਨੀ ਦੀ ਸਪੀਡ ਇੱਕ ਸਾਲ 'ਚ ਕਿੰਨਾ ਕਰ ਸਕਦੀ ਹੈ, ਉਹਨੂੰ ਲਾਈਟ ਈਅਰ ਕਹਿੰਦੇ ਨੇ। ਸੋ ਇਹ ਰੋਸ਼ਨੀ ਇੱਕ ਸਾਲ 'ਚ ਜੇ ਉਹਦੀ ਕੁਛ ਬਣਾਉਣੀ ਹੋਵੇ ਤਾਂ 9.5 ਲੱਖ ਕਰੋੜ ਕਿਲੋਮੀਟਰ ਹੈ। ਉਦਾਹਰਨ ਵਜੋਂ ਸੂਰਜ ਸਾਡੀ ਧਰਤੀ ਤੋਂ 15 ਕਰੋੜ ਕਿਲੋਮੀਟਰ ਦੂਰ ਹੈ, ਤਾਂ ਉਹ 8 ਮਿੰਟ 'ਚ ਉਹਦੀ ਰੋਸ਼ਨੀ ਸਾਡੇ ਤੱਕ ਪਹੁੰਚਦੀ ਹੈ। ਇੰਨੇ ਵੱਡੇ ਗਜ਼ ਨੂੰ ਦੇ ਨਾਲ ਫਿਰ ਬ੍ਰਹਿਮੰਡ ਦੀ ਅਨੰਤਤਾ ਜਿਹੜੀ ਹੈ, ਉਹਦੀ ਨਜ਼ਰਸਾਨੀ ਦੀ ਲੋੜ ਆ। ਹੁਣ ਜਿਹੜਾ ਪੁਲਾੜ ਵਿਗਿਆਨੀ ਇੱਕ ਬਹੁਤ ਵੱਡਾ ਹੋਇਆ, ਨੀਲ ਡੀ ਗ੍ਰੇਸ ਟਾਈਸਨ, ਉਹ ਕਹਿੰਦਾ ਵੀ ਸਾਡੇ ਸੂਰਜ ਦੇ ਸਭ ਤੋਂ ਨੇੜੇ ਦਾ ਇੱਕ ਹੋਰ ਸੂਰਜ ਆ ਜਿਹੜਾ, ਉਹ 4.25 ਰੋਸ਼ਨੀ ਸਾਲ ਦੂਰ ਹੈ ਸਾਤੋਂ। ਸਾਡੀ ਆਕਾਸ਼ ਗੰਗਾ 'ਚ 10,000 ਕਰੋੜ ਕਹਿੰਦਾ ਸੂਰਜ ਨੇ। ਸਾਡੇ ਬ੍ਰਹਿਮੰਡ 'ਚ ਅੱਗੇ 10,000 ਕਰੋੜ ਗਲੈਕਸੀਆਂ ਨੇ। ਅਨੇਕਾਂ ਬ੍ਰਹਿਮੰਡ ਵੀ ਗੱਲ ਕਹਿ ਰਹੀ ਹੈ, ਇਹ ਜਿਹੇ ਯੂਨੀਵਰਸ ਵਰਗੇ ਹੋਰ ਵੀ ਯੂਨੀਵਰਸ ਨੇ। ਗੁਰਬਾਣੀ 'ਚ ਗੱਲ ਕੋਟ ਬ੍ਰਹਿਮੰਡ ਕੋ ਠਾਕਰ ਸੁਆਮੀ, ਇਹ ਵੀ ਗੱਲ ਕੀਤੀ ਗਈ ਹੈ। ਹੁਣ ਬ੍ਰਹਿਮੰਡ ਦੀ ਰਚਨਾ ਦੀ ਉਹ ਗੱਲ ਚੱਲਣੀ ਹੈ ਸਾਰੀ। 1380 ਕਰੋੜ ਸਾਲ ਪਹਿਲਾਂ ਜਿਹੜੀ ਬਿਗ ਬੈਂਗ 13.8 ਬਿਲੀਅਨ ਰਚਨਾ ਸ਼ੁਰੂ ਹੋਈ। 1370 ਕਰੋੜ ਸਾਲ ਪਹਿਲਾਂ ਸ਼ੁਰੂ ਦੇ ਤਾਰੇ ਬਣੇ। 1270 ਕਰੋੜ ਸਾਲ ਪਹਿਲਾਂ ਸ਼ੁਰੂ ਦੀਆਂ ਗਲੈਕਸੀਆਂ ਬਣੀਆਂ। 1000 ਕਰੋੜ ਸਾਲ ਪਹਿਲਾਂ ਆਧੁਨਿਕ ਹੁਣ ਗਲੈਕਸੀਆਂ ਨੇ ਜਿਹੜੀਆਂ ਇਹ ਬਣੀਆਂ। 460 ਕਰੋੜ ਸਾਲ ਪਹਿਲਾਂ ਸਾਡਾ ਸੂਰਜੀ ਸਿਸਟਮ ਬਣਿਆ, ਸੂਰਜ ਇੱਕ ਤਾਰਾ ਇੱਕ ਜਿਹੜਾ। 455 ਕਰੋੜ ਸਾਲ ਪਹਿਲਾਂ ਧਰਤੀ ਬਣੀ ਹੈ।
ਨਾ ਜੈ ਬਰਮਾ ਨੂੰ ਦੇ ਲੇਖ ਜਾਣਗੇ, ਨਾਲੇ ਘੁੰਮ ਜਾਂਦਾ ਬਸ। ਉਹਦੇ ਬਾਅਦ ਕਹਾਣੀ ਜਿਹੜੀ ਹੈ ਉਹ ਨਿਕਬੜ ਜਾਂਦੀ ਹੈ। ਹੁਣ ਇਹ ਜਿਹੜੀ ਹੈ ਇਹ ਬਿਗ ਬੈਂਗ ਜਦ ਬੜਾ ਤੰਦੂਕਾਰੇ ਦੇ ਵਿੱਚ ਜਦ ਵੱਡਾ ਜਿਹੜਾ ਧਮਾਕਾ ਹੋਇਆ, ਉਸ ਤੋਂ 20 ਕਰੋੜ ਸਾਲ ਬਾਅਦ ਜਿਹੋ ਜਿਹਾ ਸਮਾਂ ਕੁਛ ਉਸ ਨੂੰ ਇਹ ਵੇਖਣ ਦੀ ਹੱਬਲ ਕੋਸ਼ਿਸ਼ ਕਰੇਗੀ ਬ੍ਰਹਿਮੰਡੀ ਪਸਾਰੇ। ਅੱਛਾ, ਭਵਿੱਖ ਵਰਤਮਾਨ ਤਾਂ ਦੇਖ ਰਹੇ ਹਾਂ, ਭੂਤਕਾਲ ਉਸ ਦੀ ਵੀ ਗੱਲ ਪਿਛਲੀ ਵਾਰ ਡਾਕਟਰ ਸਤਵੀਰ ਸਿੰਘ ਕਹਿ ਗਏ ਨੇ ਵੀ ਉਹ ਸਮਾਂ ਆ ਜਾਏਗਾ, ਭਵਿੱਖ ਜਿਹੜਾ ਕਿਹੋ ਜਿਹਾ ਹੋਣਾ ਇਨਸਾਨ ਉਸ ਨੂੰ ਵੇਖ ਸਕੇਗਾ। ਇਹੀ ਤਾਂ ਗੱਲ ਹੈ। ਫਿਰ ਰੱਬ ਦੀ ਹੋਂਦ ਦਾ ਰੌਲਾ ਪੈ ਜਾਂਦਾ ਹੈ। ਵਿਗਿਆਨੀ ਜਿਹੜੇ ਰੱਬ ਤੋਂ, ਜਾਂ ਨਾਸਤਿਕ ਲੋਕ ਜਿਹੜੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹ ਕਿਰਿਆ ਦੀ ਗੱਲ ਕਰਦੇ ਨੇ। ਉਹ ਕਹਿੰਦੇ ਜਾਂ ਕਿਰਿਆ ਪੂਰੀ ਗਰਮ ਹੋ ਜਾਂਦੀ ਹੈ, ਕਿਰਿਆ ਨੂੰ ਲਾਗੂ ਕਰਨ ਵਾਲਾ ਜਿਹੜਾ ਉਹ ਇਨਸਾਨ ਹੈ, ਸੁਪਰਮੈਨ ਦੀ ਗੱਲ ਕਰਨ ਲੱਗ ਜਾਂਦੇ ਨੇ। ਉਹ ਹੋਰ ਨਹੀਂ ਹੈ ਗੱਲ। ਮੈਂ ਉੱਧਰ ਨੂੰ ਨਾ ਜਾਵਾਂ, ਜਿਹੜੇ ਪਿੰਡ ਨਹੀਂ ਜਾਣਾ ਉਹਦਾ ਕੀ ਰਾਹ ਵੇਖਣਾ। ਸੋ ਇਹ ਬ੍ਰਹਿਮੰਡੀ ਪਸਾਰੇ ਦੀਆਂ ਗੱਲਾਂ ਜਿਹੜੀਆਂ ਇਸ ਤਰ੍ਹਾਂ ਚੱਲ ਰਹੀਆਂ ਨੇ। ਇਹ ਇਸ ਨੂੰ ਹੁਣ ਇਹਨੂੰ ਕਿਵੇਂ ਵੇਖੋਗੇ ਅਤੇ ਇਸ ਨੂੰ ਕਿਸ ਤਰ੍ਹਾਂ ਆਪਾਂ ਸਮਝਾਂਗੇ, ਇਹ ਜਿਹੜਾ ਖਾਸਾ ਕੰਮ ਹੈ, ਛੋਟਾ ਨਹੀਂ ਹੈ ਇਹ। ਅਤੇ ਸਾਡਾ ਜਿਹੜਾ ਬ੍ਰਹਿਮੰਡ, ਸਾਡਾ ਜਿਹੜਾ ਸੋਲਰ ਸਿਸਟਮ ਹੈ, ਉਹਦੇ ਵਿੱਚ ਗ੍ਰਹਿ ਜਿਹੜੇ ਨੇ ਉਹਨਾਂ 'ਚ ਕਿਹੋ ਜਿਹਾ, ਉੱਥੇ ਕਿਹੋ ਜਿਹੀ ਜਗ੍ਹਾ, ਕਿਹੋ ਜਿਹੀ ਉਹਦੀ ਧਰਾਤਲ ਆ, ਕਿਹੋ ਜਿਹੀਆਂ ਉੱਥੇ ਗੈਸਾਂ ਨੇ। ਹੁਣ ਉੱਧਰ ਨੂੰ ਗੱਲ ਜਿਹੜੀ ਸ਼ੁਰੂ ਹੋਈ ਹੈ। ਮੰਗਲ ਵੱਲ ਨੂੰ ਤਾਂ ਤੁਰੇ ਹੋਏ ਨੇ। ਮੰਗਲ ਦੀ ਕੋਸ਼ਿਸ਼ ਬਹੁਤ ਚੱਲ ਰਹੀ ਹੈ। ਅਤੇ ਮੰਗਲ 'ਤੇ ਕਿਹੋ ਜਿਹੀਆਂ ਕਲੋਨੀਆਂ ਬਣਾਉਣੀਆਂ ਨੇ, ਕਿਹੋ ਜਿਹੇ ਘਰ ਬਣਨੇ ਨੇ, ਕਿਹੋ ਜਿਹਾ ਉੱਥੇ ਵਸੋਂ ਹੋਏਗੀ, ਉਹਦੇ ਜਿਹੜੇ ਨੇ ਪ੍ਰੀਖਣ ਚੱਲ ਰਹੇ ਨੇ ਡੈਜ਼ਰਟ ਦੇ ਵਿੱਚ, ਪਹਾੜੀ ਇਲਾਕਿਆਂ, ਜਿਹੋ ਜਿਹੀ ਮੰਗਲ ਦੀ ਧਰਾਤਲ ਹੈ। ਸੋ ਬ੍ਰਹਿਮੰਡ ਦੇ ਬਾਰੇ, ਇਹਦੇ ਰਹੱਸ ਦੇ ਬਾਰੇ, ਇਹਦੇ 'ਚ ਕੀ ਹੈ, ਇਹਦੇ ਸੂਰਜੀ ਸਿਸਟਮ ਕੀ ਨੇ, ਤਾਰੇ ਅਤੇ ਗ੍ਰਹਿ ਕੀ ਹੈ, ਇਹ ਬਹੁਤ ਵੱਡੀ ਕਹਾਣੀ ਹੈ। ਹਲੇ ਤਾਂ ਆਪਾਂ ਇਹਦੀਆਂ ਬਹੁਤ ਪਰੰਪਰਾਵਾਂ ਨੇ, ਕਈ ਮਿਥਿਹਾਸ ਵੀ ਨੇ। ਜਿਵੇਂ ਅਕਸਰ ਗੱਲ ਚੱਲਦੀ ਹੈ ਵੀ ਕੋਈ ਚੀਜ਼ਾਂ ਧਰਤੀ 'ਤੇ ਵਾਪਰੀਆਂ, ਧਰਤੀਆਂ 'ਤੇ ਵਾਪਰਨ ਵਾਲੀਆਂ ਚੀਜ਼ਾਂ ਨੂੰ ਕਿਸੇ ਸ਼ਕਤੀ ਨਾਲ ਲਾਤਾ, ਸ਼ਕਤੀ ਦੇ ਨਾਲ ਉਹ ਦੇਵਤਿਆਂ ਦਾ ਲਾਤਾ, ਨਾਲ ਦੇਵਤਿਆਂ ਦਾ ਸਰਦਾਰ ਆ ਜਿਹੜਾ ਉਹਨੂੰ ਰੱਬ ਬਣਾਤਾ। ਇਹ ਨਾਸਤਿਕ ਕਹਿੰਦੇ ਨੇ, ਜਿਹੜੇ ਵਿਗਿਆਨ ਨੂੰ ਨੇੜੇ ਮੰਨਦੇ ਨੇ। ਯੂਨਾਨੀ ਮਿਥਿਹਾਸ ਦੇ ਵਿੱਚ ਉਹ ਜਿਹੜੇ ਨੇ ਕਹਿ ਰਹੇ ਨੇ ਹੈਲੀਓਸ ਜਿਹੜਾ ਸੂਰਜ ਦਾ ਦੇਵਤਾ, ਅਤੇ ਫੈਟਨ ਉਹਦਾ ਗ੍ਰਹਿ ਦਾ ਨਾਮ ਦਿੱਤਾ ਜਿਹੜਾ ਮੰਗਲ ਅਤੇ ਜੁਪੀਟਰ ਦੇ ਵਿੱਚ, ਬ੍ਰਹਸਪਤੀ ਦੇ ਵਿੱਚ ਹੈ। ਸੋ ਉਹਨਾਂ ਨੇ ਜਿਹੜੀ ਯੂਨਾਨੀ ਜਿਹੜੀ ਉਹਨਾਂ ਦਾ ਮਿਥਿਹਾਸ ਹੈ ਜਾਂ ਉਹਨਾਂ ਦੀਆਂ ਕਹਾਣੀਆਂ, ਉਹ ਬਹੁਤ ਅਲੱਗ ਨੇ। ਉਹ ਬਹੁਤ ਕੁਝ ਇਹਦੇ ਬਾਰੇ ਕਹਿੰਦੇ ਨੇ। ਉਹ ਅਲੱਗ ਕਿਸਮ ਦੀ ਉਹਨਾਂ ਦੀ ਸੰਸਕ੍ਰਿਤੀ ਹੈ। ਸੌਰ ਮੰਡਲ ਵੱਲ ਜਾਣ ਤੋਂ ਪਹਿਲਾਂ, ਸੈਮ ਜੀ ਤੋਂ ਪਹਿਲਾਂ, ਪ੍ਰਭਜੋਤਪਾਲ ਸਿੰਘ ਜੀ, ਲਾਈਨ ਨੰਬਰ 1, ਤੁਸੀਂ ਏਅਰ 'ਤੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਭਾਈ ਸਾਹਿਬ, ਜਦੋਂ ਤੁਸੀਂ ਗੱਲਬਾਤ ਸ਼ੁਰੂ ਕੀਤੀ ਤਾਂ ਤੁਸੀਂ ਆਹ ਜਿਹੜਾ ਨਾਸਾ ਵਾਲੇ ਜਿਹੜਾ ਪ੍ਰੋਬ ਲੱਗੇ ਹੈਗੇ ਛੱਡਣ, ਜਿਹਨੇ ਚੰਦਰਮਾ ਦਾ ਜਾ ਕੇ ਆਲੇ ਦੁਆਲੇ ਘੁੰਮਣਾ, ਤਾਂ ਉਹਦੀ ਗੱਲ ਸ਼ੁਰੂ ਕੀਤੀ ਸੀ। ਉੱਥੋਂ ਮੇਰੇ ਮਨ 'ਚ ਸਵਾਲ ਆਇਆ ਵੀ ਤੁਸੀਂ ਪ੍ਰੋਫੈਸਰ ਸਾਹਿਬ ਨਾਲ ਗੱਲ ਕਰਦੀ ਆ ਅਤੇ ਜਾਣਕਾਰੀ ਉਹਨਾਂ ਨੂੰ ਬਹੁਤ ਹੈਗੀ ਆ, ਉਹਦੇ ਬਾਰੇ ਮੈਂ ਜਾਣਨਾ ਚਾਹੁੰਦਾ। ਜਿਹੜੀ ਗੱਲ ਇੱਥੇ ਤੱਕ ਸਮਝ ਆਉਂਦੀ ਆ, ਜਿੱਦਾਂ ਹੁਣ ਜਦੋਂ ਇਹ ਪ੍ਰੋਬ ਛੱਡਣਾ, ਇਹਨੇ ਚੰਦ ਦੀ ਗੁਰੂਤਵ ਸ਼ਕਤੀ ਦੇ ਨਾਲ ਉਹਦੇ ਦੁਆਲੇ ਘੁੰਮਣਾ, ਤਾਂ ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਜਿਹੜੇ ਲਾਏ ਹੈਗੇ ਆ ਜੈਟ ਵਗੈਰਾ, ਜੋ ਵੀ ਆ ਇੰਜਣ, ਉਹਨੀ ਇਹਨੂੰ ਮੁੜ ਕੇ ਉਹਦੀ ਗੁਰੂਤਵ ਸ਼ਕਤੀ 'ਚੋਂ ਕੱਢ ਕੇ ਤੇ ਮੁੜ ਕੇ ਧਰਤੀ ਵੱਲ ਨੂੰ ਲੈ ਕੇ ਆਉਣਾ, ਧਰਤੀ 'ਤੇ ਮੁੜ ਕੇ ਲਿਆ ਕੇ ਨਹੀਂ
ਸਮੁੰਦਰ 'ਚ ਸਿੱਟਣਾ ਹੈਗਾ ਆ, ਉਹਦੀ ਪੋਸੀਬਿਲਿਟੀ ਸਮਝ ਆਉਂਦੀ ਹੈਗੀ ਆ। ਤੇ ਬਾਕੀ ਜਿੱਦਾਂ ਵੀ ਜਿਹੜਾ ਇੱਕ ਉੱਥੇ ਜਾ ਕੇ ਉਤਰਿਆ ਸੀ ਚੰਦ ਦੇ ਉੱਤੇ, ਉਹ ਕਿਸ ਤਰ੍ਹਾਂ ਪੋਸੀਬਲ ਹੋਇਆ ਸੀ? ਕਿਉਂ ਅੱਜ ਵੀ ਜਦੋਂ ਇਹ ਛੱਡਣ ਲੱਗੇ ਆ ਤੇ 4.5 ਘੰਟੇ ਤਾਂ ਇਹਨਾਂ ਨੂੰ ਪਹਿਲਾਂ ਵੈਦਰ ਨੂੰ ਉਡੀਕਦੇ ਰਹੇ ਹੈਗੇ ਆ, ਨਹੀਂ ਹਾਲਾਤ ਇਹੋ ਜਿਹੇ ਸੁਖਾਵੇਂ ਸੀ ਜਿਹਦੇ ਕਰਕੇ ਉਹ ਦੁਬਾਰਾ ਉਹਨੂੰ ਚੜ੍ਹਾ ਨਹੀਂ ਸੀ ਸਕਦੇ। ਉਸ ਤੋਂ ਬਾਅਦ ਜਿਹੜਾ ਇੰਨੇ ਕੰਟਰੋਲਡ ਇਨਵਾਇਰਮੈਂਟ 'ਚ ਜਿਹੜੀ ਆ ਉਹ 'ਚ ਜਿਹੜਾ ਫਿਊਲ ਲੀਕ ਜਿਹੜੀ ਆ ਡਿਟੈਕਟ ਕੀਤੀ ਗਈ ਆ, ਜਿਹਦੇ ਕਰਕੇ ਇਹਨੂੰ ਮੁੜ ਕੇ ਰੋਕਣਾ ਪੈ ਗਿਆ। ਜਿੱਥੇ ਇੰਨਾ ਹਮਲਾ ਫੈਲਾ ਆ, ਸਭ ਕੁਛ ਕੰਟਰੋਲਡ ਆ, ਹਰ ਇੱਕ ਗੱਲ ਚੈੱਕ ਕੀਤੀ ਜਾਂਦੀ ਆ ਸ਼ੁਰੂ ਕਰਨ ਤੋਂ ਪਹਿਲਾਂ, ਕੱਲੀ ਗੱਲ ਨੂੰ ਜਿਹੜਾ ਨਿਰਖਿਆ ਪਰਖਿਆ ਜਾਂਦਾ। ਪਰ ਜਦੋਂ ਚੰਦ ਤੋਂ ਦੁਬਾਰਾ ਜਿਹੜਾ ਇਹੋ ਚੜ੍ਹਿਆ, ਉਹਦੀ ਕਿੱਦਾਂ ਪੋਸੀਬਿਲਿਟੀ ਬਣੀ, ਉਹਦੇ ਬਾਰੇ ਮਨ 'ਚ ਸਵਾਲ ਆਇਆ ਸੀ, ਜਿਹਦੇ ਕਰਕੇ ਮੈਂ ਚਾਹੁੰਦਾ ਸੀ ਪ੍ਰੋਫੈਸਰ ਸਾਹਿਬ ਤੋਂ ਤੁਸੀਂ ਪੁੱਛੋ। ਤੇ ਬਾਕੀ ਜਿਹੜਾ ਜਦ ਲੈਂਡ ਹੋ ਕੇ ਅਪੋਲੋ ਨਹੀਂ ਦੁਬਾਰਾ ਚੜ੍ਹੇ, ਉਹਦੇ ਕੋਲ ਉਨੀ ਉਹ ਸ਼ਕਤੀ ਦੇ ਨਾਲ ਉਸਦੀ ਦੇ ਵਿੱਚੋਂ ਬਾਹਰ ਨਿਕਲੇ ਹੋ ਜਦ ਵਾਪਸ ਆਏ ਸੀ। ਇਹਦੇ ਤੇ ਆਪਾਂ ਕੰਪਲੀਟ ਇੱਕ ਸ਼ੋਅ ਕਰਾਂਗੇ ਪੂਰਾ। ਨਹੀਂ ਬਿਲਕੁਲ, ਮੈਂ ਉਹੀ ਜਿੱਦਾਂ ਇਹਨੂੰ ਤਫਸੀਲ 'ਚ ਸਮਝਣਾ ਚਾਹੁੰਦਾ ਵੀ ਉਹ ਕਿੱਦਾਂ ਉੱਥੋਂ ਪੋਸੀਬਲ ਹੋਇਆ। ਪਰ ਜਿਹੜੀ ਤੁਸੀਂ ਹੁਣ ਗੱਲ ਕਰ ਰਹੇ ਸੀ ਵੀ ਜਿਹੜਾ ਬਾਕੀ ਜਿਹੜੇ ਹੈਗੇ ਆ ਆਪਣੇ ਖਗੋਲ ਵਿਗਿਆਨ ਦੇ ਵਿੱਚ ਇਹੋ ਦੂਜੇ ਜਿਹੜੇ ਹੈਗੇ ਆ ਗਾਹਾਂ ਅੱਗੇ ਤੋਂ ਅੱਗੇ ਜਾਣਨ ਦੀ ਕੋਸ਼ਿਸ਼ ਕਰ ਰਹੇ, ਉਹ ਜ਼ਰੂਰੀ ਹੈਗੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹ ਤੇ ਰਿਸਰਚ ਹੋਣੀ ਚਾਹੀਦੀ ਆ ਕਿ ਜੇ ਬੰਦਾ ਜਿਹੜਾ ਚੰਗੇ ਪਾਸੇ ਨੂੰ ਤੁਰ ਰਿਹਾ ਹੈਗਾ, ਜੇ ਉਹਨੂੰ ਨਹੀਂ ਇਹਦੇ ਬਾਰੇ ਪਤਾ ਹੋਊਗਾ ਤਾਂ ਜਿਹੜਾ ਸ਼ੈਤਾਨ ਆ ਉਹ ਅੱਗੇ ਨਿਕਲ ਜਾਊਗਾ। ਸੋ ਇਹ ਇੱਕ ਜਿੱਦਾਂ ਵੀ ਜਿਹੜਾ ਇਨਸਾਨੀਅਤ ਦੀ ਰਾਖੀ ਲਈ ਇਹ ਜ਼ਰੂਰੀ ਵੀ ਹੈਗਾ ਆ, ਮੈਂ ਇਸ ਗੱਲ ਨੂੰ ਸਮਝਦਾ ਹਾਂ। ਤੇ ਜਿੱਦਾਂ ਵੀ ਜਿਹੜਾ ਮੇਨ ਸਵਾਲ ਮੇਰਾ ਇਹੋ ਸੀ ਵੀ ਉਹ ਜਿੱਦਾਂ ਚੰਦ ਤੋਂ ਦੁਬਾਰਾ ਜਿਹੜਾ ਲਾਂਚ ਚੜਾ ਦਿਆਂਗੇ ਸਿੰਘ ਸਾਹਿਬ, ਚੜਾ ਦਿਆਂਗੇ ਚੰਦ ਤੇ ਲਾ ਕੇ ਇੱਕ ਦਿਨ ਸੁਣਾਉਂਗਾ ਮੈਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੈਮ ਜੀ ਭਾਈ ਸਾਹਿਬ, ਲਾਈਨ ਨੰਬਰ 2। ਹਾਂਜੀ ਗਿੱਲ ਸਾਹਿਬ, ਇੱਕ ਤਾਂ ਮੈਨੂੰ ਲੱਗਦਾ ਚੰਦ ਤੇ ਇਹ ਇਸ਼ੂ ਹੁੰਦਾ ਵੀ ਉੱਥੇ ਐਟਮੋਸਫੀਅਰ ਹੈ ਨਹੀਂ ਤੇ ਤੁਹਾਨੂੰ ਥਰਸਟ ਨਾਲ ਹੀ ਲਾਉਣਾ ਪੈਂਦਾ, ਉਹ ਥੋੜਾ ਜਿਹਾ ਹਾਰਡ ਹੋ ਜਾਂਦਾ। ਅਗਰ ਉੱਥੇ ਐਟਮੋਸਫੀਅਰ ਹੋਵੇ ਤੇ ਮੇਰੇ ਖਿਆਲ ਬਲੂਨ ਵਗੈਰਾ ਵੀ ਸੱਟ ਸਕਦੇ, ਜਾਂ ਜਿਵੇਂ ਕਿ ਇੱਥੇ ਆਪਣੇ ਲੈਂਡ ਕਰ ਸਕਦੇ ਆ। ਸੋ ਇਹ ਵੀ ਇੱਕ ਇਸ਼ੂ ਬਹੁਤ ਵੱਡਾ ਆ ਜਾਂਦਾ ਚੰਦ ਦੇ ਉੱਪਰ। ਅੱਛਾ, ਮੈਂ ਵੈਸੇ ਗੱਲ ਤੁਸੀਂ ਕਾਫੀ ਗੱਲਾਂ ਕੰਪਲੀਟ ਕਰ ਦਿੱਤੀਆਂ, ਮੈਂ ਵਿੱਚੋਂ ਗੱਲਾਂ ਚੋਂ ਗੱਲ ਕੱਢ ਰਿਹਾ ਸੀ। ਮੈਂ ਕਿਹਾ ਵੀ ਇੰਪੋਸੀਬਲ ਆ ਸਾਨੂੰ ਬ੍ਰਹਿਮੰਡ ਨੂੰ ਦੇਖਣਾ, ਜਾਣਾ ਉੱਥੇ, ਪਰ ਦੇਖ ਸਕਦੇ ਹਾਂ ਕਿਉਂਕਿ ਜੇਮਸ ਵੈਬ ਨੇ ਕਾਫੀ ਤੁਸੀਂ ਦੇਖੋ ਨਵੀਆਂ ਚੀਜ਼ਾਂ ਜਿਹੜੀਆਂ ਕਿ ਹਬਲ ਤੋਂ ਨਹੀਂ ਦਿਸੀਆਂ ਤੇ ਇਹਦਾ ਆਪਾਂ ਦੇਖ ਸਕਦੇ ਹਾਂ। ਮੈਨੂੰ ਲੱਗਦਾ ਸਾਇੰਸਦਾਨ ਹੁਣ ਧਿਆਨ ਇੱਧਰ ਨੂੰ ਲਿਆ ਰਹੇ ਆ ਵੀ ਜੇ ਹੁਣ ਇੱਕ ਗਲੈਕਸੀ ਤੋਂ ਦੂਜੀ ਗਲੈਕਸੀ ਨੂੰ ਕਰੋੜਾਂ ਹੀ ਸਾਲ ਲੱਗ ਜਾਂਦੇ ਲਾਈਟ ਨੂੰ ਜਾਣ ਨੂੰ, ਤੇ ਸਾਡਾ ਤਾਂ ਬਹੁਤ ਇੰਪੋਸੀਬਲ ਆ। ਸੋ ਇਸ ਲਈ ਇਹ ਮੋਰ ਹੁਣ ਵਰਕ ਕਰ ਰਿਹਾ ਵੀ ਬਿਗਰ ਟੈਲੀਸਕੋਪ, ਮੇਰੇ ਖਿਆਲ ਜੇ 1,00,000 ਗੁਣਾ ਵੱਡੀ ਹੋ ਜਾਵੇ ਜੇਮਸ ਵੈਬ ਨੂੰ, ਤੇ ਆਪਣੀ ਗਲੈਕਸੀ ਦੇ ਵਿੱਚ ਵੀ ਕੋਈ ਨਾ ਕੋਈ ਅਜਿਹੀ ਤਾਰੇ ਹੋਣੇ ਆ ਜਿਹਦੇ ਤੇ ਲਾਈਫ, ਕਿਉਂਕਿ ਲਾਈਫ ਤਾਂ ਜੇ ਅਨੁਕੂਲ ਵੈਦਰ ਮਿਲਦਾ ਉੱਥੇ ਐਗਜ਼ਿਸਟ ਕਰਦੀ ਹੈ। ਬਾਕੀ ਛੋਟੀ ਜਿਹੀ ਚੀਜ਼ ਮੈਂ ਗਿੱਲ ਸਾਹਿਬ ਇਹ ਦੇਖੀ ਵੀ ਉਹ ਇਹ ਆ ਵੀ ਜੇ ਤੁਸੀਂ ਸਮੁੰਦਰ ਦੇਖਣਾ ਆ ਤਾਂ ਦੇਖ ਸਕਦੇ ਆ, ਪਰ ਜੇ ਉਹਨੂੰ ਜਾਣਨਾ ਤੇ ਇੱਕ ਬੂੰਦ ਹੱਥ ਤੇ ਰੱਖ ਲਓ ਤੇ ਪਤਾ ਲੱਗ ਜਾਣਾ। ਸੋ ਇੱਥੋਂ ਇੱਕ ਚੀਜ਼ ਆ ਵੀ ਅਗਰ ਤੁਸੀਂ ਦੇਖਣਾ ਵੀ ਬ੍ਰਹਿਮੰਡ ਕੀ ਆ, ਤੇ ਇੱਕ ਇਲੈਕਟ੍ਰੋਨ ਆ, ਇੱਕ ਐਟਮ ਆ, ਉਹਦੇ ਆਲੇ ਦੁਆਲੇ ਇੱਕ ਇਲੈਕਟ੍ਰੋਨ ਆ, ਤੇ ਇੱਕ ਸਾਈਡ ਨੂੰ ਖਿੱਚਦਾ ਆ ਤੇ ਇੱਕ ਸਾਈਡ ਨੂੰ ਧੱਕਦਾ। ਬਸ ਆਹ ਹੀ ਜ਼ਿੰਦਗੀ ਆ, ਇਹਦੇ ਵਿੱਚ ਹੀ ਸਭ ਕੁਛ ਹੀ ਬਣਿਆ ਆ, ਇਹਦੇ ਵਿੱਚ ਹੀ ਚੰਦ, ਤਾਰੇ, ਸੂਰਜ, ਬੰਦੇ, ਫੁੱਲ, ਫੜਾ, ਜਿੰਨਾ ਵੀ ਕੁਛ ਆ, ਇਹੀ ਚੀਜ਼ ਕੀ ਆ ਇਹਦਾ ਨਹੀਂ ਹਜੇ ਤੱਕ ਪਤਾ ਲੱਗਾ। ਔਰ ਵੈਰੀ ਇੰਟੈਲੀਜੈਂਟ ਆ। ਜਦੋਂ ਤੁਸੀਂ ਸਾਇੰਸ ਵੱਲ ਨੂੰ ਜਾਂਦੇ ਆ ਦੇਖਦੇ ਆ ਵੀ ਕਮਾਲ ਦੀ ਗੱਲ ਆ, 2 ਐਟਮ ਇਕੱਠੇ ਹੋ ਗਏ ਤੇ 2 ਇਲੈਕਟ੍ਰੋਨ ਆ, ਜੇ ਤੀਜਾ ਇਲੈਕਟ੍ਰੋਨ ਵਿੱਚ ਐਟਮ ਇਕੱਠਾ ਹੋ ਗਿਆ ਤਾਂ ਉਹਦੀ ਜਿਹੜੀ ਇਲੈਕਟ੍ਰੋਨ ਦੀ ਜਿਹੜੀ ਘੇਰਾ ਆ ਉਹ ਵੱਧ ਜਾਂਦਾ, ਉਹ ਵੱਖਰੇ ਘੇਰੇ ਚ ਘੁੰਮਣ ਲੱਗ ਪੈਂਦਾ। ਅਮੇਜ਼ਿੰਗ ਹੈ। ਤੁਸੀਂ ਅਗਰ ਸਾਇੰਸ ਨੂੰ ਜਦੋਂ ਲੱਭਣ ਲੱਗ ਪੈਂਦੇ ਆ, ਇਟਸ ਵੈਰੀ ਗੁੱਡ ਪ੍ਰੋਗਰਾਮ, ਸੁਣੀ ਜਾਣਾ ਵੀਰ ਜੀ। ਥੈਂਕ ਯੂ ਵੀਰ ਜੀ, ਥੈਂਕ ਯੂ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ, ਆਪਾਂ ਜਿੰਨੇ ਵੀ ਬੈਠੇ ਗੱਲ ਕਰ ਰਹੇ ਹਾਂ ਸੁਣਨ ਵਾਲੇ, ਕਿਹੜੇ ਸਕੂਲਾਂ 'ਚ ਸਾਡੀ ਸ਼ੁਰੂਆਤ ਹੋਈ ਤੇ ਕਿੱਥੇ ਬੈਠ ਕੇ ਅਸੀਂ ਕਿਹੜੇ ਪ੍ਰੋਗਰਾਮ ਕਰ ਰਹੇ ਹਾਂ। ਪਹਿਲਾਂ ਤਾਂ ਆਪਣੀ ਹੱਥ ਘੁਮਾ ਕੇ ਆਪਣੇ ਡੋਲੇ ਨੂੰ ਮਾੜਾ ਜਿਹਾ ਥਾਪੜੋ ਵੀ ਕਿੱਥੇ ਹੋ ਤੇ ਕਿੱਥੇ ਅਸੀਂ ਬੈਠੇ ਹਾਂ ਤੇ ਕਿਹੜੀ ਗੱਲ ਕਰ ਰਹੇ ਹਾਂ ਤੇ ਕਿਹੜੀ ਗੱਲ ਬੁੱਝਣ ਦੇ ਲਈ ਸਾਡਾ ਮਨ ਹੈ। ਇੱਕ ਹੋਰ ਕਾਲਰ ਲੈ ਲਈਏ। ਸਰਦਾਰਨੀ ਕੋਮਲਪ੍ਰੀਤ ਕੌਰ ਸੰਧੂ ਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ,
ਹੁਣ ਮੂਨ ਦੀ ਗੱਲ ਸ਼ੁਰੂ ਹੋਈ ਸੀ ਅੱਜ ਉਹਦੇ ਲਾਂਚ ਬਾਰੇ, ਤੇ ਮੈਂ ਦੂਜੇ ਕਾਲਰ ਨੂੰ ਸੁਣ ਕੇ ਮੇਰਾ ਵੀ ਮੂਨ ਦੀ ਲਾਂਚਿੰਗ ਤੇ ਗੱਲ ਕਰਨ ਨੂੰ ਮਨ ਕਰ ਆਇਆ। ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਜਿਵੇਂ ਫਲੋਰੀਡਾ ਜਿਹੜਾ ਆ ਉਹ ਕਿਉਂ ਚੂਜ਼ ਕੀਤਾ ਗਿਆ? ਉਹ ਇਸ ਲਈ ਚੂਜ਼ ਕੀਤਾ ਗਿਆ ਕਿ ਉਹ ਬੜੀ ਕੂਲ ਵਕੇਸ਼ਨ ਡੈਸਟੀਨੇਸ਼ਨ ਆ, ਕਿ ਉੱਥੇ ਬਹੁਤ ਅਮੀਰ ਲੋਕ ਰਹਿੰਦੇ ਆ। ਹਾਂਜੀ, ਹੋਰ ਜਾਣਗੇ ਲੋਕ। ਹਾਂਜੀ, ਨਹੀਂ, ਉਹ ਇਸ ਲਈ ਚੂਜ਼ ਕੀਤਾ ਗਿਆ ਕਿ ਜਿਹੜੀ ਉਹਦੀ ਉੱਥੇ ਆਰਬਿਟ ਆ ਨਾ, ਜਿਹੜਾ ਐਕਸਿਸ ਆ ਜਿਹਦੇ ਦੁਆਲੇ ਧਰਤੀ ਘੁੰਮਦੀ ਆ, ਉਹ ਉਸ ਆਰਬਿਟਲ ਪੁਆਇੰਟ ਤੇ ਆ। ਉਹਦੀ ਲੋਕੇਸ਼ਨ ਇਵੇਂ ਦੀ ਆ, ਉਹਦੀ ਜਿਓਗ੍ਰਾਫਿਕਲ ਕੰਡੀਸ਼ਨਸ ਫੇਵਰੇਬਲ ਆ ਕਿ ਜਿੱਥੋਂ ਉਹ ਲਾਂਚ ਆਪਾਂ ਕਰ ਸਕਦੇ ਆ, ਤਾਂ ਕਰਕੇ ਉਹ ਚੂਜ਼ ਕੀਤੀ ਗਈ ਆ ਉਹ ਥਾਂ। ਉਹ ਐਕਸਿਸ ਦੇ ਬਹੁਤ ਨੇੜੇ ਆ ਤੇ ਉੱਥੋਂ ਬਹੁਤ ਫੇਵਰੇਬਲ ਆ। ਤੇ ਇਹ ਇੱਕ ਮੈਂ ਦੱਸਣਾ ਚਾਹੁੰਦੀ ਸੀ। ਤੇ ਇੱਕ ਮੈਂ ਕਹਿਣਾ ਚਾਹੁੰਦੀ ਸੀ ਕਿ ਜਿਹੜਾ ਹੈਗਾ ਆ, ਉਹਨੇ ਆਰਬਿਟ ਜਿਹੜਾ ਅੱਜ ਲਾਂਚ ਹੋਣਾ ਸੀਗਾ, ਉਹਨੇ ਆਰਬਿਟ ਦੇ ਦੁਆਲੇ ਨਹੀਂ ਸੀ ਘੁੰਮਣਾ, ਉਹਨੇ ਸਾਊਥ ਪੋਲ ਆਫ ਮੂਨ ਤੇ ਜਾ ਕੇ ਕੁਛ ਆਪਣੀ ਰਿਸਰਚ ਕਰਨੀ ਸੀ, ਤੇ ਉਹਨੇ ਯੀਸਟ ਵੀ ਨਾਲ ਲੈ ਕੇ ਜਾਣੀ ਸੀ। ਯੀਸਟ ਜਿਹੜੀ ਖਮੀਰ ਆ, ਉਹ ਇਸ ਲਈ ਕਿ ਆਪਣਾ ਜਿਹੜਾ ਹੈਗਾ DNA ਹਿਊਮਨ ਬੀਇੰਗਸ ਦਾ ਤੇ ਜਿਹੜਾ ਯੀਸਟ ਦਾ DNA ਇਟਸ ਵੈਰੀ ਸਿਮਿਲਰ। ਤੇ ਫਿਰ ਕੈਨੇਡੀਅਨ ਜਿਹੜੇ ਰਿਸਰਚ ਆ, ਜਿਹੜੇ ਇੱਥੋਂ ਦੇ ਸਾਇੰਟਿਸਟ, ਇਹਨਾਂ ਦਾ ਹੀ ਯੋਗਦਾਨ ਸੀ ਕਿ ਇਹਨਾਂ ਨੇ ਜਦੋਂ ਯੀਸਟ ਵਾਪਸ ਆਉਣੀ ਸੀ 3 ਸਾਲ ਬਾਅਦ, ਉਹਦੇ ਉੱਤੇ ਰਿਸਰਚ ਕਰਨੀ ਸੀ ਕਿ ਇਹ ਜੇ ਅਸੀਂ ਉੱਥੇ ਮੂਨ ਤੇ ਜਾਂਦੇ ਹਾਂ ਤੇ ਯੀਸਟ ਨੇ ਨੂੰ ਕਿਵੇਂ ਪ੍ਰਭਾਵਿਤ ਹੋਇਆ ਤੇ ਫਿਰ ਇਹ ਹਿਊਮਨਸ ਨੂੰ ਕਿਵੇਂ ਪ੍ਰਭਾਵਿਤ ਹੋਊਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਸਾਰਾ ਕੁਛ ਇਕੱਠਾ ਕਰਕੇ ਦੇਖਣਾ ਸੀ ਵੀ ਉੱਥੇ ਹਿਊਮਨਸ ਜਾ ਸਕਦੇ ਆ, ਜੇ ਜਾ ਸਕਦੇ ਆ ਤੇ ਫਿਰ ਕੀ ਸਾਨੂੰ ਚੇਂਜਿਸ ਕਰਨੀਆਂ ਪੈਣਗੀਆਂ, ਕਿਹੋ ਜਿਹੇ ਕੱਪੜੇ ਪਾਉਣੇ ਪੈਣਗੇ and all other things. So and also this is very interesting. ਤੇ ਜਦੋਂ ਮੈਂ ਸਟਾਰ ਵਾਰਜ਼ ਆਪਣੇ ਬੱਚਿਆਂ ਨਾਲ ਦੇਖਦੀ ਆ ਨਾ, ਤੇ ਸਟਾਰ ਵਾਰਜ਼ ਮੂਵੀ, ਤੇ ਉਹਦੇ ਵਿੱਚ ਜਿਹੜਾ ਬੈਡ ਕਰੈਕਟਰ ਆ, ਜਿਹੜਾ ਉਹਦਾ ਨਾਮ ਡਾਰਥ ਵੈਡਰ, ਹਨਾ, ਤੇ ਮੈਂ ਕਹਿੰਦੀ ਵੀ ਇਹ ਕੀ ਕਰਦਾ ਰਹਿੰਦਾ? ਮੈਂ ਉਹਨੂੰ ਵੈਸੇ ਕੁਐਸਚਨ ਪੁੱਛਦੀ, ਉਹ ਕਹਿੰਦੇ ਮੈਡੀਟੇਸ਼ਨ ਕਰਦਾ ਆ ਸਾਰਾ ਦਿਨ, ਠੀਕ ਹੈ, ਸਾਰੀ ਯੂਨੀਵਰਸ ਨੂੰ ਮਾਰਨਾ ਮੰਗਦਾ ਆ ਤੇ ਫਿਰ ਮੈਡੀਟੇਸ਼ਨ ਕਰਦਾ ਆ, ਤੇ ਕਹਿੰਦੇ ਇਹਨੂੰ ਪਾਵਰਸ ਮਿਲਦੀਆਂ ਮੈਡੀਟੇਸ਼ਨ ਤੋਂ। ਮਤਲਬ ਮੇਰੇ ਕਹਿਣ ਦਾ ਕਿ ਜਦੋਂ ਮੂਵੀਜ਼ ਦੇ ਵਿੱਚ ਵੀ ਆਪਾਂ ਇੱਕ ਯੂਨੀਵਰਸ ਤੋਂ ਦੂਜੇ, ਇੱਕ ਗਲੈਕਸੀ ਤੋਂ ਦੂਜੀ ਉਹ ਲੜਦੇ ਆ, ਟੇਕ ਓਵਰ ਕਰਦੇ ਆ, at the end of the day they believe in meditation. ਬਿਲਕੁਲ ਠੀਕ, ਬਿਲਕੁਲ। ਸਾਰਾ ਕੁਛ ਲੱਭ ਲੁੱਭ ਕੇ ਫਿਰ ਆਪਾਂ ਉਸੇ ਤੇ ਆ ਜਾਂਦੇ ਆ, ਇੱਕ ਤੋਂ ਜਿੱਥੋਂ ਤੁਸੀਂ ਆਦੇ ਸ਼ਬਦ ਸ਼ੁਰੂ ਕੀਤਾ ਸੀ। ਬਿਲਕੁਲ ਜੀ, ਇੱਕ ਤੇ ਵਾਪਸੀ ਆ, ਇੱਕ ਤੋਂ ਸ਼ੁਰੂ ਆ, everything is in between it. ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ। ਜਦ ਫਿਲ ਇਨ ਕਰਦੇ ਆ ਜੀ ਰਾਕਟਸ ਨੂੰ, ਉਹਨੂੰ ਸਮਾਂ ਲੱਗਦਾ। ਜਦ ਇੱਕ ਵਾਰ ਫਿਲ ਇਨ ਸ਼ੁਰੂ ਹੋ ਜਾਵੇ, ਉਹਨੂੰ ਉਹਦੇ ਟੈਂਕ ਜਿਹੜੇ ਫਿਊਲ ਟੈਂਕ ਭਰਨ ਲੱਗ ਜਾਣ, ਤਾਂ ਫਿਰ ਉਸ ਨੂੰ ਰੋਕਿਆ ਨਹੀਂ ਜਾਂਦਾ, ਪਹਿਲਾਂ ਹੀ ਰੋਕਿਆ ਜਾਂਦਾ ਹੈ। 27,78,492 ਲੀਟਰ ਜਿਹੜਾ 41 ਸਵਿਮਿੰਗ ਪੂਲ ਜਿੰਨਾ ਪਾਣੀ ਹੈ, ਉਹ ਲਿਕੁਇਡ ਆਕਸੀਜਨ ਅਤੇ ਲਿਕੁਇਡ ਹਾਈਡਰੋਜਨ ਉਹਦੇ ਵਿੱਚ ਭਰਦੇ ਆ। ਅਤੇ ਇਹ ਸੁਪਰ ਕੂਲ ਲਿਕੁਇਡ ਆਕਸੀਜਨ ਅਤੇ ਹਾਈਡਰੋਜਨ ਜਿਹੜੀ ਇਹਦੇ 'ਚ ਭਰਨ ਤੋਂ ਬਾਅਦ ਫਿਰ ਲਿਫਟ ਆਫ ਹੁੰਦਾ ਹੈ। ਅਤੇ ਕਾਰਨਵਾਲ ਨੂੰ, ਕੇਪ ਕਾਰਨਵਾਲ ਨੂੰ ਕਿਉਂ ਜਿਹੜਾ ਉਹ ਜਿਹੜਾ ਚੂਜ਼ ਕੀਤਾ ਗਿਆ, ਉਹ ਦੱਸ ਕੇ ਗਏ ਨੇ ਕੋਮਲਪ੍ਰੀਤ ਜੀ। ਅਤੇ ਲਾਂਚ ਤੋਂ ਐਟਮਸ 1 ਜਿਹੜਾ ਇਹਨੇ ਦੂਸਰੇ ਪਾਸੇ ਜਿਹੜਾ ਇੱਕ ਅਲੱਗ ਪੋਲ 'ਤੇ ਜਿਹੜਾ ਉਹ ਜਾਣਾ ਸੀ। ਜਿਵੇਂ ਤੁਸੀਂ ਪੁੱਛ ਕੇ ਸੁਣ ਕੇ ਹਟੇ ਹੋ, ਮੈਂ ਆਪਣੀ ਗੱਲ ਨੂੰ ਪੂਰੀ ਕਰ ਜਾਵਾਂ ਸੂਰਜ ਮੰਡਲ ਦੇ ਬਾਰੇ। ਇਹ ਜਿਹੜਾ ਸਾਡਾ ਸੂਰਜ ਹੈ, ਉਹਦੇ 8 ਗ੍ਰਹਿ ਨੇ, ਅਤੇ ਉਹਦੇ ਵਿੱਚ 166 ਉਪਗ੍ਰਹਿ ਨੇ। ਉਪਗ੍ਰਹਿ ਸੈਟੇਲਾਈਟਸ ਨੂੰ, ਮੈਨਮੇਡ ਨੂੰ ਵੀ ਕਿਹਾ ਜਾਂਦਾ, ਵੱਡੇ ਗ੍ਰਹਿ ਦੇ ਆਲੇ ਦੁਆਲੇ ਘੁੰਮਣ ਵਾਲੇ ਨੂੰ ਵੀ ਉਪਗ੍ਰਹਿ ਕਿਹਾ ਜਾਂਦਾ, ਸੈਟੇਲਾਈਟਸ ਨੂੰ ਵੀ ਉਪਗ੍ਰਹਿ ਕਹਿੰਦੇ ਨੇ। 5 ਬੌਣੇ ਗ੍ਰਹਿ ਨੇ ਅਤੇ ਅਰਬਾਂ ਨਿੱਕੇ ਪਿੰਡ ਨੇ, ਜਿਹਦੇ 'ਚ ਛੋਟੇ ਪਿੰਡਾਂ ਦੇ ਵਿੱਚ
ਕਾਈਪਰ ਬੈਲਟ ਆ ਜਿਹੜੀ ਬਰਫੀਲੀ ਕਾਈਪਰ ਘੇਰੇ ਦੇ ਪਿੰਡ ਨੇ, ਧੂਮ ਕੇਤੂ ਹੈ, ਉਲਕਾ ਪਿੰਡ ਨੇ, ਅਤੇ ਗ੍ਰਹਿਆਂ ਦੇ ਵਿੱਚ ਧੂੜ ਹੈ। 4 ਜਿਹੜੇ ਨੇੜੇ ਦੇ ਅਤੇ ਦੂਰ ਦੇ ਗ੍ਰਹਿਆਂ ਨੂੰ ਜਿਹੜਾ ਕਿਹਾ ਜਾਂਦਾ, ਸੂਰਜ ਜਿਹੜੇ ਨੇ, ਸੂਰਜ ਦੇ ਨੇੜੇ ਜਿਹੜਾ ਬੁੱਧ ਹੈ, ਸ਼ੁੱਕਰ ਹੈ, ਫਿਰ ਧਰਤੀ ਹੈ, ਮੰਗਲ ਹੈ, ਬ੍ਰਹਸਪਤ ਹੈ, ਸ਼ਨੀ ਹੈ, ਯੂਰੇਨਸ ਹੈ ਅਤੇ ਵਰਣ ਹੈ। 5 ਛੋਟੇ ਪਿੰਡਾਂ ਨੂੰ ਬੌਣੇ ਗ੍ਰਹਿ ਦੇ ਰੂਪ ਦੇ ਵਿੱਚ ਜਿਹੜਾ ਉਹ ਕਿਹਾ ਗਿਆ। ਵਰਣ ਤੋਂ ਗਾਹਾਂ ਵੀ 4 ਸੂਰਜ ਕਕਸ਼ਾਵਾਂ ਜਿਹੜੀਆਂ ਨੇ, ਜਮਰਾਜ ਜਿਹਨੂੰ ਨਵੇਂ ਗ੍ਰਹਿ ਦੀ ਵੀ ਮਾਨਤਾ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ, ਹੋਮੇਆ, ਮਾਕੇ ਅਤੇ ਏਰਿਸ। ਅਤੇ ਜਿਹੜਾ ਸੂਰਜ ਮੰਡਲ ਦੀ ਸਿਰਜਣਾ ਬਾਰੇ ਜਿਹੜੀ ਪਹਿਲੀ ਕਲਪਨਾ ਸੀ, ਜਰਮਨ ਫਿਲਾਸਫਰ ਇਮਾਨੂਅਲ ਕਾਂਟ ਨੇ 1755 'ਚ ਕੀਤੀ। ਉਹਨੇ ਇਹ ਦੱਸਿਆ ਵੀ ਸੂਰਜ ਮੰਡਲ ਦਾ ਜਿਹੜਾ ਸਰੋਤ ਹੈ ਉਹ ਧੁੰਦ ਗਵਾਰ ਦਾ ਕੋਈ ਅਜਿਹਾ ਬੱਦਲ ਹੈ ਜਿਹੜਾ ਕਿਸੇ ਨੇ ਦੈਵੀ ਸ਼ਕਤੀ ਨੇ ਪਲਾਟ 'ਚ ਲੈ ਕੇ ਆਉਂਦਾ। ਅਤੇ ਹਾਲਾਂਕਿ ਉਸ ਸਮੇਂ ਤੱਕ ਨਿਊਟਨ ਆਪਣੀ ਗੁਰੂਤਾ ਦਾ ਸਿਧਾਂਤ ਲੈ ਆਇਆ ਸੀ। ਫਿਰ ਕਾਂਟ ਨੇ ਇਹ ਕਲਪਨਾ ਕੀਤੀ ਕਿ ਵੀ ਧੁੰਦ ਗਵਾਰ ਦੇ ਅੰਦਰਲੇ ਜਿਹੜੇ ਅਣੂ ਸੀ ਉਹ ਗੁਰੂਤਾ ਕਰਕੇ ਟਕਰਾਉਂਦੇ ਰਹੇ, ਟਕਰਾਉਣ ਕਰਕੇ ਤਾਪਮਾਨ ਵੱਧਦਾ ਰਿਹਾ। ਇਹ ਬੱਦਲ ਪਹਿਲਾਂ ਠੰਡਾ ਅਤੇ ਸਥਿਰ ਸੀ, ਅਤੇ ਫਿਰ ਚੱਕਰੀ ਵਰਗਾ ਆਪ ਮੁਹਾਰਾ ਘੁਮਾਓ ਪੈਦਾ ਹੋ ਗਿਆ। ਫਿਰ ਇਹ ਗਰਮ ਨੈਬੂਲੇ ਦੀ ਇਹਨੇ ਸ਼ਕਲ ਅਖਤਿਆਰ ਕਰ ਲਈ, ਅਤੇ ਫਿਰ ਇਹਦੇ ਆਲੇ ਦੁਆਲੇ ਰਿੰਗ ਹਟਦੇ ਗਏ, ਠੰਡੇ ਹੋ ਗਏ ਗ੍ਰਹਿ ਅਤੇ ਉਪਗ੍ਰਹਿ ਬਣ ਗਏ। ਬਸ ਹੁਣ ਆਪਣੀ ਤਾਂ ਸੋਚਣੀ ਇਹ ਆ ਵੀ ਆਪਾਂ ਤਾਂ ਅਸਮਾਨ ਨੂੰ ਵੇਖ ਕੇ ਉਹ ਮੈਂ ਦੇਖ ਰਿਹਾ ਸਟੂਡੀਓ ਤੋਂ, ਅਤੇ ਜਹਾਜ਼ ਜਾ ਰਿਹਾ ਏਅਰ ਕੈਨੇਡਾ ਦਾ, ਅਤੇ ਆਪਾਂ ਤਾਂ ਇਹਨੂੰ ਹੀ ਕਹੀ ਜਾਂਦੇ ਹਾਂ ਉੱਪਰ ਜਿੱਥੇ ਤੱਕ ਆ ਬੱਦਲ ਦਿਖਦੇ ਨੇ ਵੀ ਆ ਬੱਲਾ ਬੱਲਾ ਆਹੀ ਰੱਬ ਹੈ। ਸੂਰਜ ਸਾਡਾ ਇੱਕ ਸੌਰ ਮੰਡਲ ਦਾ ਤਾਰਾ, ਅਤੇ ਇਹ ਧਰਤੀ ਦੀ ਊਰਜਾ ਦਾ ਮੁੱਖ ਸਰੋਤ ਹੈ। ਕੁੱਲ ਵਿਆਸ ਉਹਦਾ 13,914 ਲੱਖ ਕਿਲੋਮੀਟਰ ਹੈ, ਜਿਹੜਾ ਧਰਤੀ ਤੋਂ 3,30,000 ਗੁਣਾ ਵੱਡਾ ਹੈ। ਹਾਈਡਰੋਜਨ ਅਤੇ ਹੀਲੀਅਮ ਗੈਸਾਂ ਦਾ ਭੰਡਾਰ ਹੈ, ਅਤੇ ਥੋੜ੍ਹੀ ਮਾਤਰਾ 'ਚ ਆਕਸੀਜਨ, ਕਾਰਬਨ, ਨਿਓਨ ਅਤੇ ਲੋਹਾ ਵੀ ਹੈ। ਅਗਲੇ ਗ੍ਰਹਿ ਜਿਹੜੇ ਨੇ ਬੁੱਧ, ਸ਼ੁੱਕਰ, ਧਰਤੀ, ਮੰਗਲ, ਬ੍ਰਹਸਪਤ ਕਿੰਨੀ ਕੁ ਦੂਰ ਨੇ ਇਹ, ਅਤੇ ਇਹਨਾਂ ਗ੍ਰਹਿਆਂ ਦੇ ਵਿੱਚ ਕੀ ਹੈ, ਇਸ ਨੂੰ ਹੁਣ ਫਿਰ ਅਗਲੀ ਸੈਗਮੈਂਟ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ। ਪੰਜਾਬੀਆਂ ਦੇ ਨੇੜੇ ਰਾਜਨੀਤੀ ਬਹੁਤ ਹੈ, ਸਾਡੇ ਖੂਨ ਦੇ ਵਿੱਚ ਹੈ। ਰਾਜਨੀਤੀ ਦੇ ਬਾਰੇ ਅਸੀਂ ਚਾਹੁੰਦੇ ਹਾਂ ਐਕਟਿਵਲੀ ਰਾਜਨੀਤੀ ਦੇ ਵਿੱਚ ਹਰ ਵਕਤ ਰਹਿਣਾ, ਸੈਂਟਰ ਸਟੇਜ 'ਤੇ ਹੋਈਏ, ਪਿੱਛੇ ਹੋਈਏ, ਰਾਜਨੀਤੀ ਸਾਡੀਆਂ ਰਗਾਂ ਦੇ ਵਿੱਚ ਹੈ। ਕੰਜ਼ਰਵੇਟਿਵ ਪਾਰਟੀ ਕੈਨੇਡਾ ਦੀ ਲੀਡਰਸ਼ਿਪ ਚੋਣ ਉਸ ਦੀ ਚੱਲ ਰਹੀ ਹੈ, ਜਿਹਦੇ ਵਿੱਚ ਮਿਸਟਰ ਪੀਅਰ ਐਪੋਲੀਐਵ ਨੇ ਬਹੁਤ ਰੈਕਡ ਮੈਂਬਰਸ਼ਿਪ ਜਿਹੜੀ ਬਣਾਈ ਆ, 3 ਲੱਖ ਤੋਂ ਵੱਧ। ਅਤੇ ਸੈਪਟੰਬਰ ਦੇ ਵਿੱਚ ਲੀਡਰਸ਼ਿਪ ਦੀ ਚੋਣ ਹੋ ਰਹੀ ਹੈ। ਜਿਹੜੇ ਬੈਲਟਸ ਨੇ ਉਹ ਮੇਲ ਇਨ ਕਰ ਦਿੱਤੇ ਗਏ ਨੇ, ਸਤੰਬਰ ਦੇ ਫਸਟ ਵੀਕ ਤੱਕ ਉਹ ਜਾਣਗੇ। ਮਿਸਟਰ ਪੋਲੀਐਵ ਅੱਜ BC ਦੇ ਦੌਰੇ 'ਤੇ ਨੇ। ਕੱਲ੍ਹ ਆਈਲੈਂਡ, ਨੈਮੋ ਅਤੇ ਡੰਕਨ ਦੇ ਏਰੀਏ 'ਚ ਵਿਕਟੋਰੀਆ ਦੇ ਵਿੱਚ ਸੀ। ਅੱਜ ਉਹ ਸਾਡੀ ਸਟੂਡੀਓ ਦੇ ਵਿੱਚ ਨੇ। ਪਹਿਲਾਂ ਵੀ ਤੁਸੀਂ ਉਹਨਾਂ ਨੂੰ ਸੁਣਿਆ, ਸੋ ਅੱਜ ਮਿਸਟਰ ਪੋਲੀਐਵ ਨਾਲ ਗੱਲਬਾਤ ਕਰ ਸਕਦੇ ਹਾਂ। ਮਿਸਟਰ ਪੋਲੀਐਵ, welcome to show. Thank you. Thank you very much for having me, Harjit. Great to be with you. Thank you. It's very good to sit Absolutely. face to face. Absolutely. Thank goodness not by phone this time, but in person. Thank you. So how is campaign going on? Amazing. We just had
2 massive rallies on Vancouver Island, one in Sydney, the other in Nanaimo. And what I'm hearing is that people want to take back control of their lives, their economic lives. Here in British Columbia, house price inflation has made housing out of reach for our working class, our immigrants, and our youth. In fact, Vancouver is the third worst housing bubble in the world. Canada overall is the second worst. This has happened as house prices have doubled under Justin Trudeau. And now people are getting hit with the uppercut of higher interest rates on their mortgages, something that the Trudeau government promised would never happen anytime soon. And so what do we have to do? Well, we have to stop printing money and start building houses. And what I proposed is that the federal government should link the number of dollars that big cities get for infrastructure to the number of houses they allow to get built, so that we can remove the government gatekeepers and allow fast, affordable building permits to get millions of new homes built. I'm going to require every single transit station that's funded by the federal government have approval for apartment buildings around it so young people can live next to buses and trains. And I'm going to sell off 15% of the 37,000 federal buildings that are underutilized today so we can convert them into housing and use the proceeds of the sale to pay down our deficit. How feasible it is? It is very simple for a statement. What policies you will shape it up? Well, it should be simple. We have the land. We have the second biggest land mass of any nation on earth. We have the most land of any G7 country, even though we have the fewest houses. Why do we have the fewest houses per capita in the G7? And the most land per capita in the G7. Well, government gatekeepers are standing in the way. There are other things we need to do, though. We need to speed up immigration for construction workers. We don't have enough construction workers, so we should allow fast sponsorship of first temporary foreign workers who can become permanent and then citizens if they have a construction skill and a job offer. Then we should lower income taxes so that our people have bigger paychecks that they can keep to pay their monthly mortgage bill. All of this will make it possible for our young people, our working class, and our immigrants to own a home, which is a key to building up home equity, building up collateral, starting a family. Let's start one by one. Your slogan, freest country in the world. Yes. So, from where you got this slogan? What did you find out that we are not freest? Well, let's start with economic freedom. When young people cannot afford fuel and food, when single mothers have to put water in their children's milk just to pay the grocery bill, when inflation is at a 40-year high and running 3 times wage growth, people don't have economic freedom. Yesterday I met a woman. She had to shut down her Nanaimo bar business in Nanaimo because the cost. Nanaimo. Yeah, right in Nanaimo. Okay. She was making Nanaimo bars, selling them on the street during COVID. But then the price of eggs, sugar, and chocolate and other ingredients went so high that she could no longer afford to make Nanaimo bars. When you can't afford to make Nanaimo bars in Nanaimo, you know that inflation is out of control. I call it just inflation. Just inflation is inflation caused by Justin Trudeau's policies. He has run $500 billion of deficits in 2 years, doubled our national debt, added more debt than all other prime ministers combined. More money, chasing fewer goods means higher prices. Plus, all of his taxes are driving up the cost for businesses to produce our goods. The more he spends, the more things cost. It's just inflation. I'm going to reverse that by capping government spending to balance the budget, lowering the taxes so our businesses can produce more for our consumers, and our paychecks are bigger. That is how we're going to counter this just inflation and let people take back control of their economic freedom. About this inflation, most of the politicians in the world, wherever you look at the political arena, they all dump the weight on COVID. How it is? The COVID, we can give blame to COVID? No. Look, our economy has been largely open now from lockdowns for a year and a half.
we can't blame it any longer on COVID. Furthermore, COVID should have brought down prices because it brought down demand. But what has happened is that the federal government under Trudeau has printed so much money. A lot of the deficit spending is paid for with printed cash. They've added $400 billion to our money supply. More. If you have an economy with 10 loaves of bread and $10, it's $1 for each loaf. Yes. If you double the dollars to 20, you still have 10 loaves of bread. Well, now it's $2. So more money chasing the same number of goods always equals higher prices. Countries like Switzerland have very low inflation. Why? Because they didn't print money. They protected the purchasing power of their franc. And they kept their budget close to balance. Here in Canada, with Trudeau's taxes and inflationary deficits, we're paying more. We have to reverse his policies to make life affordable again. Another freest country, lately, you might have heard or read the Twitter whistleblowers. There is security lapses. One of the security officer in Twitter. Sorry, what's this? In the Twitter. Twitter. Yeah, there's a whistleblower inside. He said that the publics, all who are tweeting, their security, their personal information is shared. Oh, okay. There's another thing in the freest country. If a person is free, then you live in a freest country. What do you think about these foreign government influence, specifically China, Huawei? So much is going on. What do you have thought on that? Yeah, look, I don't think a foreign government should interfere in our domestic politics. They only do it for one reason, and that is to advance their interests at the expense of ours. So we should work hard to protect Canadians against any infiltration from any foreign government, and we should protect the digital security of Canadians from large tech companies and the Trojan type technology that gets them into our personal data. People should never, the rule is very simple. You should never have your data shared without your permission. Bill C-21, we discussed this many times, and a religious person, the freest country is that in his eyes when he is free to do his religious beliefs and religious practice. Yes. So what do you think about that Bill C-21? Can that wind blow to another provinces in some time, or you are very firm? If you are very firm, what will be the policy you are going to introduce, being a PM? So I am against Bill 21. Yes. I have said so in English and in French, in Quebec and in the rest of Canada. Bill 21 bans government workers from wearing what the government calls religious symbols. I believe that while the state should be secular, that doesn't mean that every single person who works for the state has to be secular, right? Every single person is a human being in and of themselves with their own freedom to express their religious faith or non-religious faith. So I believe that you should be free to wear any religious symbol you want, and that the government should not tell you what to wear. So that is my approach. I would never allow Bill 21 to become a federal law in the national government, and I would continue to speak out against it at a provincial level as well. Specifically, just like any premier, whatever happened in Quebec, if someone, any person got that idea and he wants to introduce it, is there any tool do you have or will you have any policy in place? Well, the federal government does not have control over provincial laws. Okay. Only the provinces do. I have not seen any interest by any of the other provinces in replicating or copying that law, nor do I think that would happen anywhere else in Canada. There's also a lot of people in Quebec who don't like the law. So many of them speak out, and we'll see what happens. Maybe at some point it will be reversed. Most of the politicians, they got quiet. When they go to Quebec, they don't say it. Well, I said it. I said it in French in Montreal. I think I might even have shared the video with you. Yes. Yeah, I was asked on the stage in Montreal, and I said I was against the bill very clearly, and I said it in French.
Another thing we discussed in our last interview about compassionate conservatism. You introduced last time to get the religious places in your government policy, just like George W. Bush have that type of office in his White House. What do you think about that? Well, one area I was very proud of when I was in government was to fund security for temples, mosques, synagogues, churches, so that they can protect themselves against hate-based crimes. That includes security cameras, fencing, security guard personnel to protect against attacks. And I would support increasing that and covering more of those expenses so that people can worship in freedom and peace. I think we also, the problem with big government is that it crowds out community. The bigger the government gets, the less room that is left for community life. And so it kind of shrinks the role of churches, temples, etc., to do some of the important work of caring for the poor, feeding the homeless, providing for the less fortunate. And what we need to do is empower the charitable sector to do more, because often it can be more responsive to the needs of people than just having a massive government trying to do everything. Government that tries to do everything ends up doing everything poorly. Another thing, when I moved 25 years ago, there was a slogan out for the healthcare. There's another pillar of freest country is healthcare. I did about 10 shows about shortage of doctors, shortage of hospital beds. If we compare to Europe, they have 5 doctors, 5 beds per 1,000 people. We have 2.5 beds, 2.5 doctors per 1,000. Okay. So we are in very bad shape. People are waiting for months and months for their scanning, for knee replacement for 2 years. Obviously, if there's life-saving surgeries, they do it when they need it. But how you will fix this healthcare with big backlog and so much? It's a mess now. It is a total mess. And, Trudeau promised he was going to fix healthcare. He's done nothing, and the problem has only worsened. Look at one of the simplest and lowest cost ways we can have more doctors is to recognize internationally trained medical graduates. So we have thousands and thousands of international medical graduates. I was speaking to a doctor in Calgary 2 days ago who said that Alberta alone has 2,000 international medical graduates that can't practice because they can't get a license from their provincial licensing body. So what I'm proposing is, because immigration is a shared federal provincial responsibility, I'm going to try to sign a deal with the provinces to bring in a 60-day guarantee. Within 60 days of a foreign-trained doctor applying to work in a Canadian province, they should get a yes or a no based on their tested abilities, not based on where they come from. We should create a common standard of testing across the country for the professions, like we have with the Red Seal for the trades, so that it's clear in every Canadian, whether you're born here or born in another part of the world, you've passed the same examination process. I'm going to allow immigrants to begin licensing before they even come here. So if you're a forthcoming immigration doctor, you're in the doctor or a nurse, you can begin working on your license before you even get into Canada. And then finally, I'm going to back up 30,000 small study loans for those immigrants who are not quite yet at the Canadian standard, but just need to, they just need to get 2 months off work. Small study loan, study up, get licensed, get a huge pay raise, going from being a barista to being a doctor. Now they've gone from $30,000 to $300,000 a year, easily pay the loan back. And guess what? That same money can then be lent out to another. And that's one way you can recycle the same dollar over and over again to springboard more people into the doctor's office and get Canadians the care they need. So it will be for all the professions, because there's a streamline for specific for the immigrants, for the professionals. Once they landed here, they get their degree certified by the concerned organizations, associations. Once they come here,
landing here, they will ask to go for 20 or 25 plus courses that will take 4 years. So it will be for all professions? That's my goal. Yes. Look, the regulation of the professional occupations is at a provincial level. However, we do sign immigration deals with the provinces. They have certain demands on how to improve the system. My demand will be fast recognition of credentials. And I like this idea of a 60-day turnaround. Yes, no, because sometimes it's years of maybe and fill out this form and we'll get back to you. Also, I want a merit-based system. So you can't line up the education systems all around the world. They're all different. But what you can do is have a common testing and evaluation standard to prove ability. I'll give you the craziest example. So Yes. we had the Aviation Association testify in Parliament. Okay. Tells the story of an aviation mechanic working for Air Canada in Munich, in Germany, Germany. fixing up Canadian planes while he's in Munich. Yes. No problem. 15 years, never did any of his planes fall out of the sky. Same guy comes to Canada. He says, well, I'll just keep my job with Air Canada, right? Yeah. He can't get a license to practice, cannot do the same mechanical work in Canada on the same planes for the same company that he was doing in Germany. Gatekeepers. Gatekeepers. I call it the gatekeeper economy. So this guy then can't be a mechanic, and now we have a shortage of mechanics in aviation. And so, a pilot as well. And pilots as well. So when you've proven you've got the ability, it shouldn't matter where you come from. There should be a common test to prove you're able and a license to go with it. You are in leadership race now. You are coast to coast. You are going to all different core of neighborhood. You've been to our families, our gatherings. We are all family-based community, unite family. We live together for 3 generations. And now there's a backlog in immigration system. 1.5 million applications are waiting. And to get a passport, you have to be in line and wait for 3 or 4 days. There's advertisements on marketplace and Facebook to hold a spot $500. So that's what the Canada now looks like. So how will you remove this backlog? Yeah, this is Justin Trudeau's Canada. You have to wait, sometimes 24 hours sitting on a chair or camping out in a tent in a government parking lot to get a passport. You have to the chaos at our airports. The ArriveCan app, which is a disaster at our borders. This is Justin Trudeau's fault. He is responsible at a federal level for airports, passports, and borders, and none of them are working. By the way, immigration isn't processing either. So everything he's supposed to be doing, he's doing badly. We have an incompetent government, and we need to process fast passports, get rid of the ArriveCan app, get the airports functioning again, get rid of the remaining vaccine mandates, COVID vaccine mandates, so that people can quickly and seamlessly get across the border and visit with relatives, and get our government doing its basic responsibilities. This is the problem. The government is trying to do too many things. They want to take over your pharmacy, your child care. They want to take over what you see and say on the internet. Why don't they focus on doing their core responsibility? Passports, airports, borders. Back to basics, please. About economy, about GDP. Yes. Fossil fuels. Yes. Car manufacturing, motorcycle manufacturing. For the fossil fuels, world is going to cleaner energy. California lately said that in 2035 there were no conventional vehicle they are allowed to sail. So how will you use this transition? Because you have very deep base in Alberta. The money is flowing from there. Then BC government make so many promises, but for the liquefied natural gas, our pipes are coming to our coast here, the pipelines. And that oil, the crude oil, whatever form, is going south
across the border in Bellingham and refine there. The jet fuel coming back from there, the same we are sending logs and 2x4 are coming from states and we are selling it here. Right. So about the GDP, about the fossil fuel, about the manufacturing units, what do you think? Well, according to the International Energy Agency, for the next 20 years, the world will continue to consume between 60 and 100 million barrels of oil every day. That 60 million is the lowest project. That's even if the most aggressive government policies are implemented in every country in the world, we'll still, as a world, be using 60 million barrels a day. So the question is, where does it come from? Should it come from dirty dictatorships with poor environmental standards, or should it come from Western Canada? Western Canadian energy sector is burying carbon back in the ground where it came from. They have the potential to shift from coal and natural gas-powered electricity for the oil sands to zero-emission nuclear. And that would allow us to be the cleanest and lowest-emitting upstream energy, oil sector in the world, and it would keep the money here rather than it going to foreign dictatorships abroad. I believe we should end imports of overseas oil. We could do that by approving Newfoundland's plan to increase its production. That would end the tankers coming over across the Atlantic. And then on natural gas, we have 1,300 trillion cubic feet of natural gas, but we do not export a single cubic foot of it overseas. It goes to the States, which is a discount for us. Look what's happening in Europe right now. Yes. Putin is funding his war machine by using his control of the natural gas market in Europe. Germany is sending money to Moscow for gas. We've helped Putin maintain his pipeline. Today we learned that Hungary is now signing a big deal with Gazprom, Russia's natural gas company, to buy more gas from Putin. Why don't we sell that gas? We can liquefy it, the cleanest in the world. Why? We have hydroelectricity, which is zero emitting in BC, Quebec, Newfoundland. 2, liquefying gas to get it on a ship involves cooling it down. What do we have here? Cold weather. So it's 25% cheaper and less energy intensive to cool gas into liquid than it is in the southern United States. So we could be the cleanest, lowest emitting source of natural gas for the entire world. And by the way, that would allow Asia to break its dependence on coal. You can replace coal-fired stations with natural gas stations. You reduce the emissions by 50% just like that. So let's ship our natural gas to China, to India, to other places. And by the way, let's ship our civilian-grade uranium to India. The Indian government has said now it wants to go towards nuclear to shut down coal. We have the biggest supply of uranium on Earth in Saskatchewan. We can ship it in civilian grade, so it's not used for warfare or nuclear weapons, and then nuclearize. There's no way that we can reduce global emissions without nuclear energy. There's just no base load other than hydroelectricity. There is no zero emitting base load electricity supply that is better than nuclear. And we have the uranium and the expertise to do it. Let's export it to the world. That's how you fight climate change. About the infrastructure, shipping terminals, Western Canada is not feasible for Europe. And from here to pipeline to Atlantic is not feasible either. We don't have any pipeline. What do you think about that? I support east-west pipelines. I've said that in Quebec, by the way. And I'm willing to defend that in Quebec. In fact, many Quebecers support the idea of a pipeline for natural gas because that would allow a liquefaction facility in Quebec powered by hydroelectricity that we would ship gas over to Europe to break European dependence on Putin. The Trudeau government killed the major Quebec-based natural gas liquefaction project, a $14 billion project. It did major damage to British Columbia and Alberta because the gas was going to come from the West. Quebecers do not agree with Trudeau on that. They want the jobs. They want the jobs, the paychecks to go to Jean-Marie Tremblay in Saguenay, the welder, not to Putin's war machine. And I agree with Quebecers on that.
How about law enforcement? How you enforce our all police agencies and our armored forces? What do you think? Well, look, we're seeing the crime wave right across the country. Trudeau's spending $1 billion going after hunters and sport shooters and buying back sporting rifles and pellet guns, when we know that's not the problem. The guns that are shooting up our neighborhoods are smuggled illegally in from the United States and used by repeated offenders. So my approach would be to put the money into bolstering our border to keep the smugglers out, and 2, toughening the justice system to jail the repeat violent offenders. Look, we should have rehabilitation for a young person who makes a single mistake when they're in their early 20s or something. But we're talking about violent gun criminals that shoot up our streets, that sell guns to gangsters. They get caught, they get sentenced, and then they get released. And then they do the same thing again and again and again. And those are the ones who are shooting up the streets in Montreal, Calgary, Vancouver, Toronto. Let's put the repeat violent criminals in prison and keep our streets safe. How about the drug trafficking? Overdose drugs, overdose deaths, 6 or 7 average. This is not in third world country. This is Canada. What do you have in mind? You know where it's getting better, though? Alberta, because they have invested in recovery. Here in BC, the policy is safe supply. Keep giving more drugs to drug addicts. The solution is to give every addict the chance for recovery. And so my approach would be to put the money into inpatient recovery treatments. You bring the addict off the street, give them detox to get the poisons out of their system, and give them a 60 to 90 day recovery program that breaks their addiction, deals with the underlying causes of what is bringing them back to drugs again and again, sets up a plan for them to restart their lives drug-free and with a job. And in Alberta, they've been doing this now for about a year. Overdoses are plummeting. They're going way down, 50, 60%, enormous success. It's the only place in Canada where they're succeeding at reducing opioid overdoses. We have to replicate the Alberta model of recovery, not, unfortunately, the BC model, which is just to give people more drugs and allow drug dealers to traffic it. That is not working. How about money laundering? Millions dollars are getting in. If you come with 200, 300,000 cash landing at Vancouver Airport, you have to tell CBSE, they tell FinTrack, and you are allowed to go, whether you are on visit visa or PR. And that money is getting in our real estate, and hardworking Canadians can't afford that house. And your housing policies, there should be some bar for the bar. Now there should be some tools to stop that money laundering, illegal money laundering. You know, Canada has become a hub for money laundering under Justin Trudeau. He's done nothing to interrupt the flow of illegal money that has inflated housing prices and allowed criminals to operate with impunity here in Canada. We need law enforcement to have the ability to track this money, to arrest the perpetrators, and to prevent it from happening so that our homes are for Canadians to live in, not for international criminals to launder with. These are very good talks, and I did so many interviews with the politicians. But how decisiveness it is, how decisive you are. We need results on how confirm you are, how rock you are in it, how you will do everything you just promised. I believe in what I say, and I'm going to do what I say. It's about time. For too long, we've had politicians who say anything but don't do it. I've been saying the same things, Harjit, for 18 years in Parliament. You look back at my entire career, I've said the same thing the entire time, and I'm going to stand by those things. Let us talk about your now campaign, how it is going, how many membership you already signed, and when your party is going to decide who will be the leader. Well, they're deciding now. People are literally mailing in their ballots
today. The deadline to receive them is September 6th, and the announced result will be September 10th. Yep. And if I win, then I will begin work immediately thereafter. I've signed up 311,959 new members through my website alone. And so we're going to get those people out to vote, win the leadership, and then get on with the job of tackling inflation and putting people back in charge of their paychecks and lives. What do you think, when will be the next federal election? Oh, boy, I'm better at predicting the past than the future. The challenge is we have a minority government, but a coalition of the NDP and the Liberals, and they together are holding power. But I don't know when it will be, but I know it will be about. Do you want to have Justin Trudeau and the NDP continue to drive up the cost of your life, make food, fuel, and housing more and more expensive, or do you want a conservative government that will reduce debt, taxes, interest rates, and inflation? And that's what I offer. From where you got this driving force? You were 24 when you elected as an MP, 18 years of your life. Yes. You put in politics, you have a young family. You started your life from very normal family. And what is the taste like? How you feel it? Well, I believe in a bottom-up politics rather than top-down. I think that's because of where I come from. I'm a Western Canadian, so I understand that the West has been pushed around by Ottawa for too long. Secondly, I was born of a 16-year-old unwed mother who had just lost her mom, so she couldn't raise me, so I was adopted by two Calgary school teachers who raised me, and they taught me to believe that it didn't matter where I came from. It mattered where I was going. It didn't matter who I knew, but what I could do. And that's the kind of country I want. I want everybody who comes here or is born here to believe that it doesn't matter where they come from, whether their name is Singh or Smith, whether the name is Martin or Muhammad. They can work hard and achieve their dreams. And that's the country that we're going to bring back here in Canada. Mr. Poilievre, that's what we have today. And yes. I was waiting for this interview from long, because when you sit one-to-one, then that's the real interview. Absolutely. And I hope and pray that you stick with your words you promised with all my listeners today. And very best wishes for your leadership bid. Thank you very much, my friend. Great to be with you. Thank you. Thanks. ਇਸ ਸਨ ਪੀਅਰ ਪੋਲੀਐਵ ਗੱਲਬਾਤ ਕਰ ਰਹੇ ਸੀ। ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਦੇ ਵਿੱਚ ਸਭ ਤੋਂ ਅੱਗੇ ਨੇ, 3 ਲੱਖ ਪਲੱਸ ਉਹਨਾਂ ਨੇ ਮੈਂਬਰਸ਼ਿਪ ਸਾਈਨ ਕੀਤੀ ਹੈ, ਅਤੇ ਹਰ ਇੱਕ ਪੱਖ ਤੋਂ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਨ੍ਹਾਂ ਨੂੰ ਕੁਛ ਅੰਗਰੇਜ਼ੀ ਦੀ ਤੰਗੀ ਹੈ, ਆਪਾਂ ਸਾਰੇ ਸੈਕੰਡ ਲੈਂਗੁਏਜ ਹੈ, ਇਹਦਾ ਮੈਂ ਤਰਜਮਾ ਕਰਕੇ। ਪੀਅਰ ਪੋਲੀਐਵ ਦੇ ਨਾਲ ਤੁਸੀਂ ਗੱਲਬਾਤ ਸੁਣ ਰਹੇ ਸੀ ਜੀ। ਅਤੇ ਕੱਲ੍ਹ ਦੀ ਗੱਲ ਰਾਤ ਦੀ ਤੁਹਾਨੂੰ ਦੱਸਾਂ ਸ਼ੋਅ ਦੀ, ਬਈ ਕਦੇ ਕਦੇ ਹੱਸਣਾ ਜ਼ਰੂਰ ਚਾਹੀਦਾ। ਮਤਲਬ 2.5 ਘੰਟੇ 8 ਤੋਂ 10:30 ਵਜੇ ਤੱਕ ਬੀਨੂ ਢਿੱਲੋਂ ਦੇ ਨਾਲ ਜਸਵਿੰਦਰ ਭੱਲਾ ਜੀ 1 ਨੰਬਰ 2 ਨੰਬਰ, ਅਤੇ ਬਾਲਮੁਕੰਦ ਸ਼ਰਮਾ ਜੀ, ਅਤੇ ਉਸ ਤੋਂ ਬਾਅਦ ਰਮਿੰਦਰ ਮੰਡ ਅਤੇ ਡਾਕਟਰ ਜੱਗੀ ਧੂਰੀ, ਅਤੇ ਹੋਰ 3-4-9 ਜਣੇ ਸੀ ਟੋਟਲ। ਕਿਉਂਕਿ ਹੁਣ ਇੱਕ ਸ਼ੋਅ ਹਲੇ ਐਬਸਫੋਰਡ ਲਈ ਹੋਣਾ, ਮੈਂ ਦੱਸਣਾ ਨਹੀਂ ਚਾਹੁੰਦਾ ਵੀ ਕੀ ਉੱਥੇ ਹੋਇਆ, ਪਰ ਬਰਾੜ ਭਰਾਵਾਂ ਨੇ, ਸੁਖ ਬਰਾੜ ਅਤੇ ਉਸ ਤੋਂ ਬਾਅਦ ਸੁਖਮਿੰਦਰ ਅਟਵਾਲ ਹੀਰਾ ਟਰੱਕਿੰਗ ਵਾਲਿਆਂ ਨੇ ਇੰਨਾ ਕੁ ਵਧੀਆ ਸ਼ੋਅ ਜਿਹੜਾ ਕਰਾਇਆ, ਅਤੇ ਲੋਕ 10:30 ਵਜੇ ਉੱਥੋਂ ਨਿਕਲੇ ਹੱਸਦੇ। ਹਾਲਾਂਕਿ ਸਰੀ ਤੋਂ ਵੈਨਕੂਵਰ ਜਾਣਾ ਔਖਾ ਹੈ, ਪਰ ਕਿਉਂਕਿ ਥੀਏਟਰ ਉਹ ਹੈ, ਇਹ ਥੀਏਟਰ ਦੇ ਆਰਟਿਸਟ ਨੇ, ਉਹ ਬੱਲੇ ਬੱਲੇ ਹੋਈ ਉੱਥੇ, ਇੰਨਾ ਕੁ ਖੁਸ਼ ਹੋਏ, ਅਤੇ ਕੁਛ ਨਹੀਂ ਛੱਡਿਆ। ਪੰਜਾਬ ਦੇ ਰਾਜਨੀਤਿਕ, ਪੰਜਾਬ ਦੇ ਬਾਬੇ, ਗੱਲ ਕੀ ਹੁਣ ਮੈਂ ਦੱਸਣਾ ਨਹੀਂ ਚਾਹੁੰਦਾ, ਐਬਸਫੋਰਡ ਵਾਲਾ ਸ਼ੋਅ ਹੋ ਜਾਵੇ, ਉਹਦੇ ਬਾਅਦ ਫਿਰ ਇਸ ਨੂੰ ਤੁਹਾਡੇ ਨਾਲ ਖੋਲਾਂਗੇ। ਬਹੁਤ ਵਧੀਆ ਸ਼ੋਅ, ਅਤੇ ਬਹੁਤ ਵਧਾਈਆਂ ਬਰਾੜ ਭਰਾਵਾਂ ਨੂੰ ਅਤੇ ਸੁਖਵਿੰਦਰ ਸਿੰਘ ਅਟਵਾਲ ਨੂੰ, ਹੀਰਾ ਟਰੱਕਿੰਗ ਵਾਲਿਆਂ ਨੂੰ। ਹਾਸਾ ਹੀ ਰਿਹਾ 2.5 ਘੰਟੇ, ਹੱਸਦੇ ਹੀ ਰਹੇ। ਖੜੇ ਪੈਰ ਚੀਜ਼ ਕ੍ਰੀਏਟ ਕਰਨੀ ਬੀਨੂ ਅਤੇ ਭੱਲੇ ਦੀ, ਬੱਲਾ ਉਹਨਾਂ ਦੀ ਜਿਹੜੀ
ਉਹਨਾਂ ਦੀ ਤਾਰ ਮਿਲਦੀ ਹੈ, ਉਹਦੀ ਰੀਸ ਇਹ ਹੈ ਨਹੀਂ। ਅਤੇ ਕੈਰੀ ਔਨ ਜੱਟਾ ਕਹਿੰਦੇ 3 ਨੰਬਰ ਵੀ ਸ਼ੁਰੂ ਕਰ ਰਹੇ ਨੇ। ਇਹ ਸੀ ਜੀ ਅੱਜ ਦਾ ਪ੍ਰੋਗਰਾਮ। ਕੱਲ੍ਹ ਨੂੰ ਸਰਦਾਰ ਹਰਦੀਪ ਸਿੰਘ ਡਿਬਡਬਾ ਦੇ ਨਾਲ 11 ਤੋਂ 12 ਤੱਕ ਸੰਘਰਸ਼ ਦੇ ਪੰਧ ਦੀ ਉਹ ਗੱਲਬਾਤ ਹੋਏਗੀ। ਅਤੇ ਕੱਲ੍ਹ ਨੂੰ ਸਵੇਰੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੁੰਦਾ। ਆਸ ਹੈ ਕਿ ਤੁਸੀਂ ਪ੍ਰੋਗਰਾਮ ਪਸੰਦ ਕੀਤਾ ਹੋਏਗਾ। ਪੀਅਰ ਪੋਲੀਐਵ ਦੇ ਨਾਲ ਕਿਹੜੀਆਂ ਗੱਲਾਂ ਹੋਈਆਂ, ਕੱਲ੍ਹ ਨੂੰ ਇਸ ਨੂੰ ਮੈਂ ਖੋਲ੍ਹ ਕੇ ਹੋਰ ਤੁਹਾਡੇ ਸਨਮੁਖ ਕਰਾਂਗਾ। ਅਤੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਉਹ ਲੜ ਰਹੇ ਨੇ ਅਤੇ 10 ਸਤੰਬਰ ਨੂੰ ਪਤਾ ਲੱਗ ਜਾਏਗਾ ਵੀ ਕੌਣ ਲੀਡਰਸ਼ਿਪ ਰੇਸ 'ਚ ਜਿੱਤਿਆ। ਉਸ ਤੋਂ ਬਾਅਦ ਪਾਰਟੀ ਦਾ ਇੱਥੇ ਲੀਡਰ ਆ ਜਿਹੜਾ ਉਹ ਅਗਲਾ ਪ੍ਰਧਾਨ ਮੰਤਰੀ ਹੁੰਦਾ। ਜੇ ਉਹਨਾਂ ਦੀ ਪਾਰਟੀ ਜਿੱਤਦੀ ਆ, ਅਗਲੇ ਪ੍ਰਧਾਨ ਮੰਤਰੀ ਬਣ ਸਕਦੇ ਨੇ। ਅਤੇ ਜਿਹੜੀ ਇਲੈਕਸ਼ਨ ਹੈ ਉਹ ਕਦ ਹੁੰਦੀ ਹੈ, ਘੱਟ ਗਿਣਤੀ ਦੀ ਸਰਕਾਰ ਹੈ, ਇਹ ਜਗਮੀਤ ਸਿੰਘ ਨੂੰ ਪਤਾ ਹੈ ਬਈ ਕਦ ਉਹ ਇਲੈਕਸ਼ਨ ਨੂੰ ਕਾਲ ਕਰ ਸਕਦੇ ਆ। ਰੱਬ ਰੱਖਾ।